ਸਤਨਾਮ ਸ਼੍ਰੀ ਵਾਹਿਗੁਰੂ ਗੁਰੂ ਗਰੀਬ ਨਿਵਾਸ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਮੈਂ ਮੂਰਖ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਦੀ ਤਰਿਆਰੇ ਗੁਰੂ ਨਾਨਕ ਜਿਨ ਸੁਣਿਆ ਪਿਖਿਆ ਤੇ ਫਿਰ ਗਰਭਾਸ ਨਾ ਭਰਿਆ ਰੇ ਤੋਸੋ ਨਾ ਨਾਥ ਅਨਾਥ ਨਾ ਮੋਸਰ ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ ਮੋਸੋ ਨਾ ਦੀਨ ਦਿਆਲ ਨਾ ਤੋ ਸਰ ਮੋਸੋ ਅਗਿਆਨ ਨਾ ਤੋਸੋ ਵਿਚਾਰੀ ਮੋਸੋ ਨ ਪਤਤ ਪਾਵਨ ਨ ਤੋ ਸਰ ਮੋਸੋ ਵਿਕਾਰੀ ਨ ਤੋਸੋ ਉਪਕਾਰੀ ਮੋਰੇ ਹੈ ਅਵਗੁਣ ਤੋਂ ਗੁਣ ਸਾਗਰ ਜਾਤਰ ਸਤਰ ਓਟ ਤੁਹਾਰੀ ਸਾਨੂੰ ਮੂਰਖਾਂ ਨੂੰ ਕੋਈ ਜੀ ਸਾਨੂੰ ਮੂਰਖਾਂ ਨੂੰ ਕੋਈ ਵੀ ਨ ਜਾਣਦਾ ਸਭ ਵਡਿਆਈਆਂ ਸਾਨੂੰ ਕੋਈ ਵੀ ਨਾ ਜਾਣਦਾ ਸਭ ਵਡਿਆਈਆਂ ਤੇਰੀਆਂ ਸਭ ਵਡਿਆਈਆਂ ਤੇਰੀਆਂ ਦਾਤਾ ਜੀ ਸਭ ਵਡਿਆਈਆਂ ਤੇਰੀਆਂ ਸਭ ਵਡਿਆਈਆਂ ਤੇਰੀਆਂ ਦਾਤਾ ਜੀ ਸਭ ਵਡਿਆਈਆਂ ਤੇਰੀਆਂ ਸਭ ਵਡਿਆਈਆਂ
ਸਾਨੂੰ ਕੋਈ ਵੀ ਨਾ ਜਾਣਦਾ ਜਾਣਦਾ ਜੀ ਕੋਈ ਵੀ ਨਾ ਜਾਣਦਾ ਸਭ ਵਡਿਆਈਆਂ ਤੇਰੀਆਂ ਹੋਰ ਸਾਨੂੰ ਕੋਈ ਵੀ ਨਾ ਜਾਣਦਾ ਸਭ ਵਡਿਆਈਆਂ ਪਿੰਡ ਸਭ ਤੇਰਾ ਕਹ ਨਾਨਕ ਸਭ ਤੇਰੀ ਵਡਿਆਈ ਕਹ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਰੂਪਹੀਨ ਕੁਲਹੀਨ ਗੁਣਹੀਨ ਗਿਆਨਹੀਨ ਸੁਭਾਹੀਨ ਭਾਗਹੀਨ ਤਪਹੀਨ ਬਾਰੀ ਦ੍ਰਿਸ਼ਟ ਦਰਸ਼ਹੀਨ ਸ਼ਬਦ ਸੁਰਤਹੀਨ ਬੁੱਧ ਬਲਹੀਨ ਸੁਦ ਹਸਤ ਨਾ ਪਾਰੀ ਸਾਰਿਆਂ ਗੁਣਾਂ ਤੋਂ ਮੈਂ ਤਾਂ ਹੀਣੀ ਜੀਵ ਰੂਪ ਇਸਤਰੀ ਆਪਣੇ ਪਤੀ ਪਰਮੇਸ਼ਰ ਨੂੰ ਕਹਿੰਦੀ ਹੈ ਗੁਣ ਹੈ ਹੀ ਨਹੀਂ ਕੋਈ ਕਿਵੇਂ ਖੁਸ਼ ਕਰ ਸਕਦੇ ਹਾਂ ਆਪਣੇ ਬਾਲਕ ਨੂੰ ਜਿਹੜਾ ਗੁਰਮੁਖਾਂ ਤੇ ਰੂਪ ਹੁੰਦਾ ਹੈ ਉਹ ਰੂਪ ਹੈ ਨਹੀਂ ਰੂਪ ਹੀ ਭਗਤਾਂ ਵਾਲੀ ਕੁੱਲ ਵਿੱਚੋਂ ਨਹੀਂ ਅਸੀਂ ਬੜੇ ਥੱਲੇ ਆ ਕੁੱਲ ਹੀ ਕੋਈ ਗੁਣ ਨਹੀਂ ਚੰਗਾ ਗਿਆਨਹੀਨ ਸੋਭਾ ਵੀ ਨਹੀਂ ਗੁਰਮੁਖਾਂ ਵਾਲੀ ਸਾਡੀ ਭਾਗ ਵੀ ਨਹੀਂ ਚੰਗੇ ਕਿਵੇਂ ਮਿਲਿਆ ਜਾਏ ਦ੍ਰਿਸ਼ਟੀ ਨਹੀਂ ਚੰਗੀ ਕਿਉਂਕਿ ਦਰਸ਼ਨ ਨਹੀਂ ਕੀਤੇ ਦ੍ਰਿਸ਼ਟ ਦਰਸ਼ਹੀਨ ਸ਼ਬਦ ਸੁਰਤਹੀਨ ਕੰਨ ਵੀ ਹੀਣੇ ਨੇ ਬਾਣੀ ਨਹੀਂ ਸੁਣਦੇ ਗੁਰੂ ਦਾ ਸ਼ਬਦ ਨਹੀਂ ਸੁਣਦੇ ਬੁੱਧੀ ਵੀ ਕੰਮ ਨਹੀਂ ਕਰਦੀ ਮੈਂ ਬਲ ਤੋਂ ਵੀ ਹੀਣਾ ਬੁੱਧ ਬਲਹੀਨ ਸੂਦ ਹਸਤ ਨਾ ਪਾਮਰੀ ਸੇਵਾ ਨਾ ਕਰਨ ਕਰਕੇ ਹੱਥ ਤੇ ਪੈਰ ਇਹ ਵੀ ਸਿੱਧੇ ਨਹੀਂ ਸੁਧ ਹਸਤ ਨਾ ਪਾਮਰੀ ਪੈਰ ਤੇ ਹੱਥ ਇਹ ਵੀ ਸਿੱਧੇ ਨਹੀਂ ਸ਼ੁੱਧ ਨਹੀਂ ਸਾਰੇ ਪਾਸਿਆਂ ਤੋਂ ਹੀਣੇ ਹੀ ਹੀਣੇ ਕੁਛ ਵੀ ਨਹੀਂ ਚੰਗਾ ਕਿਵੇਂ ਮਿਲੀ ਕਿਸ ਵਿਧ ਮਿਲਿਆ ਜਾਏ ਮੈਂ ਤਾਂ ਸਾਰਿਆਂ ਗੁਣਾਂ ਤੋਂ ਹੀਣੀ ਕਿਹੜੀ ਬਿੰਦ ਮਿਲਾਂ ਪਿਆਰੇ ਨੂੰ ਸਾਰਿਆਂ ਗੁਣਾਂ ਤੋਂ ਹੀਣੀ ਕਿਹੜੀ ਬਿੰਦ ਮਿਲਾਂ ਪਿਆਰੇ ਨੂੰ ਮੈਂ ਤਾਂ ਸਾਰਿਆਂ ਮਿਲਾ
ਸਾਰਿਆਂ ਗੁਣਾਂ ਤੋਂ ਹੀਣੀ ਕਿਹੜੀ ਬਿਧ ਮਿਲਾ ਪਿਆਰੇ ਨੂੰ ਮੈਂ ਤਾਂ ਸਾਰਿਆਂ ਗੁਣਾਂ ਤੋਂ ਹੀਣੀ ਕਿਹੜੀ ਬਿਧ ਮਿਲਾ ਪਿਆਰੇ ਨੂੰ ਕਵਨ ਗੁਣ ਪ੍ਰਾਨ ਪਤ मिलो मेरी माई रूपहीन बुत बलहीन मोहे प्रदेशन दूर से आई नाहिन दर्बन जो बन माती मोहे अनाथ की कर हो सुहाई खोजत खोजत कई बैरागन प्रभ दर्शन कहौं फिर तसाई दीन दयाल कृपाल प्रभ नान साध संग मेरी जलन बुझाई खोजत खोजत जी पई बैरागण खोजत खोजत जी पई बैरागण पई बैरागण खोजत जी पई बैरागण पई बैरागण खोजत खोजत जी पई बैरागण पई बैरागण खोजत खोजत जी पई बैरागण पई पई बैरागण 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 खोजत जी पई बैरागण पई बैरागण खोजत खोजत जी पई बैरागण पई बैरागण खोजत खोजत जी पई बैरागण पई सतसंग जी चौकड़े ला के बैठो अखां बंद करके बैठो वेखो गुरमुख होए साधन ने वैसे ते शब्द ते सुरत दा मेल गुरमत शब्द नाल साडी सुरत एकमिक हो जाए
लिवलीनता हो जाए, समाई हो जाए। पर शुरू शुरू विच मन जोड़न लई साधन है कि रब दियां दित्तियां दातां विच्चों दाते नूं वेखीए। बच्चे धियां पुत्तर मकान नौकरियां आ शरीर काया जो भी मिलिया एक बारी सामने रख के आखो वाहिगुरु ये तेरिया ही दातां। फिर वेख्यो मन छेती जुड़ जाएगा, फिर दातां परे हट जाणगियां, कल्ला दाता ही रह जाएगा सामने। जोड़न लई है बस, ध्यान ते शब्द दा ही करना है। धीआं तेरियां पुत्र दित्ते तेरे, सब कुछ तेरा साधन है जोड़न लई बस। वाहिगुरु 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 वाहिगुरु
Wa
सारी संगत कृपा करो जी तेरी वड़े आई है कोई ना।
तेरी वड़ियाई है। मैं मूर्ख की के तुम बात पराजी करे आए नानक ने सुने अपने फिर परवास न करया मेरा मुझ में किस नहीं जो भी तो है सो तेरा तेरा मुझको सांप दे प्याला है मेरा सत्कारयोग सतगुरां दी साजी नवाजी गुरु प्यारी गुरु सवारी गुरु का खास रूप गुरु खालसा साध संग जी रसना पवित्र करो सतगुरु की बख्शिश दोहराओ प्यार नाल फतेह बुलाओ बुलंद आवाज विच आखो जी वाहेगुरु जी का खालसा वाहेगुरु जी की फतेह। सरकारे कुल आलम पातशाह धन गुरु ग्रंथ साहब जी दे पावन चरणा विच जुड़े बैठे हैं मन बिरतियां नूं एकागर करके बैठण दा यतन करिए पहरेदार संगत नूं बिठा रहे ने आउण वाली नूं जिथे जिथे गुरमुखो खलोते हो सज जाओ जे कोई रह गया मत्था नहीं टेक सकिया अगे उहनां नूं दुबारा नमस्कार करन दा मौका दिता जाएगा जिथे जिथे खलोते हो सतगुरु जी दे प्यार विच सज जाओ बैठो एकाग्रता बनाउण दा यतन करिए तां जो सबब नाल इदां दा समा मिलदा है और उहदे तों पूरा पूरा लाभ प्राप्त करना चाहीदा। यही घड़ियां आही समा साडा लेखे विच पैंदा नहीं ते चार गवाया हंडकै चार गवाया सम लेखा रब मगेसिया तुआ हो केरे कम चार पैर सौ के लंघाते ते चार पैर जेड़े ने ओ साडे खांदियां पींदियां हंडाउंदियां लंघ जांदे आ। एक दिन हिसाब किताब उस मालक दी कचहरी विच होएगा कीता की है संसार विच जा भाई रे भगतहीन काहे जग आया पूरे गुर की सेव न कीनी बिरथा जन्म गवाया। जेड़ा वाहिगुरु परमेश्वर की इबादत ना करे भजन ना करे बंदगी ना करे उहदा संसार विच आउणा बिरथा है। जिनी ऐसा हर नाम ना चेते ओ से काहे जग आए राम राजे इहो मानुस जन्म दुलंभ है। नाम बिना बिरथा सब जाए हुण वत्तै हर नाम ना बीजियो अगै भुखा क्या खाए। जे अज नहीं बीजांगे फिर खावांगे की अब कलू आयो रे एक नाम बोब हो अनरुत नाही नाही मत परम भुल हो मन रुत नाम रे। नाम बीजण दी रुत है जिमीदार बैठे हो गुरमुखो वत्त आउंदी है वत्तर आउंदी है ते तां फसल बीजी जांदी है। जिस जिमीदार नूं वत्तर दा ही पता नहीं उह जिमीदार कादा होया। वत्त आउणी लाजमी है ते साध संगत वत्त आएगी ते फसल वधिया हुंदी है। सतगुरु होका दे के कहिंदे आ ना आख्या करो कलजुग आ गया नाम नहीं जपिया जांदा। कलजुग सानू नाम नहीं जपण दिंदा। कलजुग माड़ी गल नहीं सगों कलजुग विच ही ते नाम जपण दा समा आया। रोती होण आई है कहिंदे पहले समयां विच वखरे साधन सन पर अज दे समय दे विच ते कल मह एहो पुन गुण गोविंद गाहे। उस वाहिगुरु परमेश्वर दे गुण गाउणे ध्यान दिओ गुरमुखो एदू वड्डा कोई कलजुग दे विच पुन नहीं। बड़े पुन मन्ने हन बड़े तरह दे साधन हन जीवन नू सफल करन वास्ते मन कुतन दी सफलता वास्ते बहुत सारे साधन सतपुरशां ने दर्शाए हन पर सब नालों श्रेष्ठ साधन जेड़ा है सब नालों उत्तम कर्म है जेड़ा वह वाहिगुरु परमेश्वर दा नाम जपना ही है ते नाम नालों आपां टुटे होए। नाम कोई कोई चौंकड़ा मार के पांच मिनट दस मिनट सवेरे वाहिगुरु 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 जपदा ते मैं अज कल भी कीती सी जेड़ा जपदा है
जदों प्यार दी कोई कथा चले उन्हां दा सिमरन चलन लग पैंदा। एक हुंदा सिमरन करना, एक हुंदा गुरमुखो सिमरन चलना। सिमरन करन वाले संसार विच थोड़े आ, लभ पैणगे जिहड़े सिमरन करदे ने, पर ओ बहुत थोड़े ने जिन्हां दा सिमरन चलदा है। जिन्हां दा सिमरन चलदा है उन्हां नूं सिमरन करना नहीं पैंदा। जे कथा चले ना कोई सतगुरु दे प्यार दी, उन्हां दा सिमरन चल पैंदा। दरबार साहब जदों अंदर वड़नगे ड्यूटी, इको एक स्थान है संसार च। अभ्यासी जदों दरबार साहब दी परिक्रमा विच वड़ेगा ना, ड्यूटी पार करेगा, उसे वेले उहदे शरीर विच चरनाहट छिड़ पेगी, सिमरन चल पेगा। असी ते छेती छेती कहने आ वी मत्था टेको, दस मिनट बह जाओ, वध तो वध देख करा ली, बाजारां विच घुम के मोड़ आए, असी मत्था टेक आए हाँ। पर नहीं, जेडे अभ्यासी ने उन्हां दा उत्थों उठन नूं जी नहीं करदा। अभ्यासी कहिंदे ने रूहानियत दा केंद्र है दरबार साहिब, रूहानियत दी यूनिवर्सिटी है दरबार साहिब। जिन्नी शांति, जिन्ना आनंद दरबार साहिब जाके अभ्यासियां नूं आउंदा है, इन्ना किते नहीं आउंदा। बड़े खुश हुंदे ने सिमरन वाले। उत्थे तरंगा ही इदां दीआं ने, जदों अंदर वड़ना है उसे वेले उन्हां दा अभ्यास चल पैंदा है। पर उन्हां दा चलदा है जिन्हां दा सिमरन चलदा है। सिमरन चलाउणा कोई हैंडल मार दिओ, पीटर इंजन स्टार्ट हो जांदा, वी इदां ही नहीं स्टार्ट हो जांदा। इहदे वास्ते कई कई साल लग जांदे ने। साडे महापुरश दसदे हुंदे सन, कहिंदे अभ्यास है ना जिहड़ा सिमरन करदा करदा, जदों अभ्यासी सिमरन करदा रहिंदा करदा रहिंदा, जदों स्वास रुद्राक्ष विच प्रवेश करदे ने ना, जिहनूं वैदां दी नज़र विच उहनां दे ग्रंथां मुताबक रुद्राक्ष नाड़ी विच स्वास प्रवेश करदे ने, उह इको इक नाड़ी है साडी, साह वाली नाड़ी दे नाल चलदी है, साडी धुन तों लैके ब्रेन तक उहदा संबंध हुंदा है। ਉਹ ਇੱਕੋ ਇੱਕ ਨਾੜੀ ਹੈ ਜਿਹੜੀ ਸਾਨੂੰ ਦੱਸਦੀ ਹੈ ਕਿ ਸਰੀਰ ਵਿੱਚ ਤਕਲੀਫ ਕਿੱਥੇ ਹੈ, ਦਰਦ ਕਿੱਥੇ ਹੈ, ਸਰੀਰ ਨਾਲ ਜੋੜਦੀ ਹੈ। ਉਹ ਇੱਕੋ ਇੱਕ ਨਾੜੀ ਹੈ। ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਪੇਟ ਵਿੱਚ ਦਰਦ ਹੋ ਰਿਹਾ, ਡਾਕਟਰ ਕੀ ਕਰਦੇ ਨੇ, ਉਹ ਸਾਨੂੰ ਇੰਜੈਕਸ਼ਨ ਦੇ ਦਿੰਦੇ ਨੇ, ਜਾਂ ਸਾਨੂੰ ਕੋਈ ਇਹੋ ਜਿਹੀ ਗੋਲੀ ਦਿੰਦੇ ਨੇ ਵੀ ਆਹ ਖਾਓ ਤੇ ਦਰਦ ਬੰਦ ਹੋ ਜਾਏਗਾ। ਅੱਜ ਤੱਕ ਦਰਦ ਬੰਦ ਕਰਨ ਵਾਲੀ ਕੋਈ ਦਵਾਈ ਨਹੀਂ ਬਣੀ, ਕੋਈ ਮੈਡੀਸਨ ਅੱਜ ਤੱਕ ਦਰਦ ਬੰਦ ਕਰਨ ਵਾਲੀ ਨਹੀਂ ਬਣੀ। ਹਾਂ, ਜਿਹੜੀ ਵੀ ਦਵਾਈ ਡਾਕਟਰ ਦੇਣਗੇ ਉਹਦੇ ਨਾਲ ਰੁਦਰਾਕਸ਼ ਨਾੜੀ ਬੰਦ ਹੋ ਜਾਂਦੀ ਹੈ, ਸੰਪਰਕ ਟੁੱਟ ਜਾਂਦਾ ਹੈ, ਦਰਦ ਤੇ ਹੋ ਰਿਹਾ ਹੁੰਦਾ ਹੈ ਪਰ ਪਤਾ ਨਹੀਂ ਲੱਗਦਾ ਵੀ ਹੋ ਰਿਹਾ, ਦਰਦ ਚੱਲਦਾ ਰਹਿੰਦਾ, ਦਰਦ ਨਹੀਂ ਬੰਦ ਹੁੰਦਾ। ਜਿਵੇਂ ਹੁਣ ਆਪਰੇਸ਼ਨ ਹੁੰਦਾ ਹੈ, ਲੱਤ ਦਾ ਆਪਰੇਸ਼ਨ ਹੁੰਦਾ, ਕਈਆਂ ਨੇ ਅੱਖਾਂ ਖੋਲ੍ਹ ਕੇ ਵੇਖਿਆ ਹੁੰਦਾ, ਡਾਕਟਰ ਕੱਟ ਵੱਢ ਰਹੇ ਨੇ ਪਰ ਦਰਦ ਹੋ ਨਹੀਂ ਰਿਹਾ। ਡਾਕਟਰ ਕੱਟ ਰਹੇ ਹੁੰਦੇ ਨੇ, ਪੈਰ ਨੂੰ ਕੱਟ ਰਹੇ ਨੇ, ਕਈਆਂ ਨੂੰ ਆਪਰੇਸ਼ਨ ਵੇਲੇ ਅੱਖਾਂ ਖੁੱਲ ਜਾਂਦੀਆਂ ਨੇ ਕਈਆਂ ਦੀਆਂ। ਉਹਦਾ ਕਾਰਨ ਹੈ, ਉਹਦਾ ਕਾਰਨ ਇਹ ਹੈ ਵੀ ਉਹ ਜਿਹੜੀ ਨਾੜੀ ਤੇਰੇ ਦਿਮਾਗ ਨੂੰ ਦੱਸਦੀ ਸੀ ਉਹਨੂੰ ਬੰਦ ਕਰ ਦਿੱਤਾ। ਇਸੇ ਕਰਕੇ ਡਾਕਟਰ ਤੇ ਬੰਦ ਕਰਦੇ ਨੇ ਮੈਡੀਸਨ ਨਾਲ, ਕਿਸੇ ਦਵਾਈ ਨਾਲ, ਪਰ ਅਭਿਆਸੀ ਉਸ ਨਾੜੀ ਨੂੰ ਸਵਾਸ ਨਾਲ ਸਿਮਰਨ ਕਰਦਿਆਂ ਕਰਦਿਆਂ ਹਵਾ ਨਾਲ ਬੰਦ ਕਰ ਦਿੰਦੇ। ਸਾਹ ਉਹਦੇ ਵਿੱਚ ਜਦੋਂ ਜਾਂਦਾ ਹੈ, ਅਸੀਂ ਉਹਨੂੰ ਕਹਿੰਦੇ ਹਾਂ ਸਵਾਸ ਦਸਵੇਂ ਦੁਆਰ ਵਿੱਚ ਪ੍ਰਵੇਸ਼ ਹੋ ਗਿਆ, ਦਸਵੇਂ ਦੁਆਰ ਵਿੱਚ ਰੁਦਰਾਕਸ਼ ਨਾੜੀ ਵਿੱਚ ਪ੍ਰਵੇਸ਼ ਹੋ ਗਿਆ। ਫਿਰ ਭਾਵੇਂ 10 ਘੰਟੇ ਬੈਠੇ ਰਹੋ, ਸਰੀਰ ਦੀ ਸੁੱਧ ਬੁੱਧ ਨਹੀਂ ਰਹਿੰਦੀ, ਫਿਰ ਨਹੀਂ ਪਤਾ ਲੱਗੇਗਾ ਵੀ ਲੱਤਾਂ ਦੁਖਦੀਆਂ ਨੇ, ਮੇਰੀ ਕਮਰ ਦੁਖਦੀ ਹੈ, ਮੇਰੇ ਸਰੀਰ ਵਿੱਚ ਤਕਲੀਫ ਹੈ। ਅਭਿਆਸੀ ਜਦੋਂ ਅਭਿਆਸ ਕਰੇਗਾ ਫਿਰ ਉਹਨੂੰ ਪਤਾ ਨਹੀਂ ਲੱਗੇਗਾ। ਪਰ ਇਹਦੇ ਵਾਸਤੇ ਸਮਾਂ ਬਹੁਤ ਲੱਗਦਾ ਹੈ, ਇਹ 2-4 ਦਿਨ ਦੀ ਖੇਡ ਨਹੀਂ, 16-16 ਸਾਲ ਕਈਆਂ ਨੂੰ ਅਭਿਆਸ ਕਰਦਿਆਂ ਲੱਗ ਜਾਂਦੇ ਆ, ਫਿਰ ਜਾ ਕੇ ਸਵਾਸ ਜਿਹੜੇ ਥੱਲੇ ਨੂੰ ਚੱਲਦੇ ਨੇ ਇਹ ਉੱਪਰ ਨੂੰ ਚੱਲਣੇ ਸ਼ੁਰੂ ਹੁੰਦੇ ਨੇ। ਬਹੁਤ ਅਭਿਆਸ ਦੀ ਲੋੜ ਹੈ। ਕਈ ਵਾਰੀ ਅਸੀਂ ਥੋੜ੍ਹਾ ਕੁ ਦਿਨ ਬਹਿੰਦੇ ਹਾਂ ਫਿਰ ਛੱਡੋ ਜੀ, ਪਰਾਂ ਕੀ ਫਾਇਦਾ, ਨਹੀਂ ਗੁਰਮੁਖੋ, ਜਪਦੇ ਰਹੋ, ਜਪਦੇ ਰਹੋ ਬੋਲ ਬੋਲ ਕੇ। ਜਦੋਂ ਅਸੀਂ ਪ੍ਰਸ਼ਾਦਾ ਛਕਨੇ ਆ ਨਾ, ਜਦੋਂ ਮੁੱਖ ਵਿੱਚ ਗ੍ਰਾਹੀ ਪਾਉਂਦੇ ਹੋ ਤੇ ਚਬਾਉਂਦੇ ਹੋ, ਤੁਸੀਂ ਗ੍ਰਾਹੀ ਮੁੱਖ ਵਿੱਚ ਪਾ ਕੇ ਚਬਾਣੀ ਸ਼ੁਰੂ ਕਰਦੇ ਹੋ,
अंदर फिर डंडे नाल नहीं तो की दी वो आपे चले जाती है। जदों अभ्यासी अभ्यास करता ना वाहेगुरु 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 तू जपी चल वो अंदर तेरे आपे चले आ जाएगा। आखो सतनाम अपने आप साढ़े अंदर प्रवेश हो जाएगा। सिमरन रसना तो ही शुरू होता है, डायरेक्ट नहीं सीधा ही नहीं, पहला रसना तो ही जपिया जाता है, फिर कंठ विच जपीदा है, जीव नहीं बोलती अपने आप कंठ च उतरदा है, फिर सिमरन हौली हौली नाभी च उतरदा है, फिर सिमरन दसवें द्वार च चलिया जाता है, मस्तक विच चलता है, तो एक दिन ऐसा आ जाता है सिमरन रोम रोम विच चलता है। रोम रोम विच सिमरन की चरनाहट छिड़ती है, रोम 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 गुरमुख रोम रोम हर त्यावे, पर शुरुआत बोल के करनी पैंदी वाहेगुरु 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 वाहेगुरु। जिवें आपां हुण संगत च करदे सां पैर रल के इदां शुरुआत करी दी, सवास अंदर जावे वाहे बाहर जावे गुरु, इहनूं सास ग्रास सिमरन कहिंदे। जिवें आपां कर रहे सां इह सास ग्रास नहीं, इह तां इदां ना वी वाहेगुरु वाहेगुरु वाहेगुरु, तुहानूं वाहे भी सुणदा गुरु भी सुणदा। जिहड़ा सास ग्रास सिमरन हुंदा है उहदे विच गुरु सुणदा वाहे नहीं सुणदा, साह अंदर जावे वाहे बाहर जावे गुरु, क्योंकि जदों साह जोर नाल अंदर जाएगा आवाज़ ते बनेगी, पर जे तुसीं बोल के वाहेगुरु कहना ते साह बाहर कढ़ना पैंदा, अंदर नूं साह लैके बोलिया नहीं जांदा, वाहे कहना है पर अंदर नूं साह लैके, पर वेखण वाले नूं सुणन वाले नूं इदां लगेगा भी इकला गुरु गुरु ही जपी जांदा, ते वो इदा अभ्यास सास ग्रास सिमरन है ना जेड़ा, वो स्वास अंदर जावे वाहे बाहर जावे गुरु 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 गुरु। थोड़ा जा करके वेखो, जरा चौंकड़े मार के बैठो, स्वास अंदर जावे वाहे बाहर आवे गुरु, इहदी साह अंदर जाण दी एक आवाज ते बनदी है, पर प्रोपर इदां आवाज नहीं आएगी वाहेगुरु इदां नहीं आएगी, साह अंदर जावे वाहे बाहर जावे गुरु। जो सास ग्रास त्याए मेरा हर हर सो गुर सिख गुरु मन पावे, वो गुरु नूं सिख प्यारा लगता है जिहड़ा सास ग्रास जपदा है, ते जिन्ना सास ग्रास ना विसरहै हर नामा मन मंत धन से नानका पूर्ण सोई संत। कहिंदे पूर्ण संत है जेड़ा सास ग्रास जपदा रहे, ते कई लोग खेड़ा च डाल लेंदे ने असी ते संत नहीं, असी ते गुरु के सिख कहाउने आ, संत नहीं कहाना चाहिदा। गुरमुखा सिख की परिभाषा भी उड़ी हुई वड्डी है, सिख भी कोई छोटी जी गल नहीं, परचा दोवां ते इक्को जिहड़ा ही है, उहनूं कहिंदे ने संत जी, संत तां है जे सास ग्रास जपे, ते कहिंदे गुरसिखा तू गुरसिख तां है, गुरु रामदास साहिब कहिंदे आ जे सास ग्रास जपे, तैनूं इक वी सवास भुले ना रब हर वेले याद रवे, इह ते गुरसिख दी पदवी बड़ी वड्डी है, संत दी पदवी बड़ी वड्डी, साधु दी पदवी बड़ी वड्डी, सेवक दी परिभाषा बड़ी वड्डी है, जन बनना बड़ा औखा है, गुरमुख बनना बड़ा औखा है, ये छे ने गुरमुख गुरसिख साधु संत जन ते सेवक, छे ने ये छेयां दे अखरां च हेर फेर है, डेफिनेशन सारियां दी इको ही है, गुरु ग्रंथ साहब विच वेखोगे परिभाषा इको ही है, संत भी सेवक भी, संत गुरु नूं भी किया, संतन साध संगत नूं भी किया, ते संत एक सिख नूं भी किया, सिख नूं भी संत किया। हुण वेखो ध्यान दिओ, एक विद्यार्थी है, एक बच्चा स्टूडेंट, वो पढ़दा पहली च, एक पढ़दा दसवीं च मैट्रिक कर रहा, एक एम ए च, हुण एम ए वाला जे गल पै जाए भी तू क्यों स्टूडेंट, मैं ते 16 साल 18 लाए आ, मैं ते स्टूडेंट अखवा सकना है, तू क्यों स्टूडेंट, पहली वाला भी स्टूडेंट, पहली वाले नूं भी विद्यार्थी कहोगे, हाँ जेड़ा गुरु दे राह ते तुरिया वह संत है, जेड़ा गुरु दे राह ते तुरिया वह सिख है, गुरसिख है, वह साधु है, साधना करन जेड़ा बह गया है, हाँ ये रब जानदा भी पहली चह के एमए तक कपड़ गया है। आखो सतनाम, ये मालक नूं पता है,
भी है किथे पर है ते स्टूडेंट है गुरसिख हर हर कोई संत है जेड़ा उदे प्यार विच तुरिया कोई संत है पर हां असी ये कहिए महाराज सानू लोग आंदे ने सिख ते सिख ते बड़ा बड़ा हुंदा बना भी लो संत दी पादी बड़ी बड़ी लोग कहिंदे आ भी ये संत ने पहरावा वेख के असी बण भी जाइए लोग साधु कहिंदे ने असी साधु बण भी जाइए ये सारे बड़े बड़े शब्द ने कहणगे भाई है जी भाई फलाना ते भाई खवांदा है भाई दा भाव है जेड़ा गुरु नू पा गया हो हुण असीं कहिंदे जी मैं ते भाई अखवाना मैं संत नहीं अखवांदा भाई दी उपाधि किहड़ा छोटी है जिहड़ा गुरु नूं प्रवान हो जाए जिहड़ा मालक नूं पसंद आ जाए जिहड़ा उहनूं भा जाए उह भाई है भाई कान सिंह नाभा भाई दे अर्थ करदे कहिंदे ने सो इस करके भाई साध संगत जी ये सारे ही बड़े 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 सोहने शब्द ने पर महाराज मेहर करन वस भी जाए अंदर ते अर्ज कर रहा सास ग्रास जपण वाला गुरु नू प्यारा लगता सिख संत ते स्वास ग्रास जेड़ा सास ग्रास सिमरन है ना जेड़ा ते सिमरन है ना वाहिगुरु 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 ये भी चलता है पर सास ग्रास सिमरन जदों अभ्यास ज्यादा पक जाए फिर हर साह नाल आपे चली जांदा ये सौखा है जदों साह चलेगा नाल ही सिमरन चली जाएगा अपने आप चलेगा ये साह दे विच मिल जांदा है सास ग्रास सिमरन है जेड़ा ये बड़ी छेती चलता है थोड़े दिनां च चल पैंदा जे कृपा हो जाए सच्चे पातशाह दी बड़ी छेती चल पैगा साह दे नाल ही चलना शुरू हो जांदा ਸਵਾਸ ਅੰਦਰ ਜਾਵੇ ਵਾਹੇ ਬਾਹਰ ਆਵੇ ਗੁਰੂ ਅੱਖਾਂ ਬੰਦ ਕਰਕੇ ਬੈਠੋ ਜਰਾ ਯਤਨ ਕਰਿਓ ਕਈ ਵਾਰੀ ਜਦੋਂ ਜ਼ੋਰ ਨਾਲ ਸਾਹ ਅੰਦਰ ਖਿੱਚਦੇ ਨਾ ਖੰਘ ਵੀ ਛਿੜਦੀ ਹੈ ਤਕਲੀਫ ਹੁੰਦੀ ਕਈਆਂ ਕਈਆਂ ਨੂੰ ਸਾਹ ਜ਼ੋਰ ਨਾਲ ਅੰਦਰ ਖਿੱਚਣ ਵੇਲੇ ਮੁਸ਼ਕਲ ਲੱਗਦੀ ਹੈ ਪਰ ਅਭਿਆਸ ਕਰਦੇ ਰਹੀਏ ਫਿਰ ਪੱਕ ਜਾਂਦਾ ਗੁਰਮੁਖੋ ਆਪੇ ਸਵਾਸ ਅੰਦਰ ਜਾਵੇ ਵਾਹੇ ਬਾਹਰ ਆਵੇ ਗੁਰੂ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਗੁਰੂ गुरु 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 गुरु
ਗੁਰੂ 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 ਸਾਸ ਗ੍ਰਾਸ ਸਿਮਰਨ ਅਭਿਆਸ ਬਣ ਜਾਏ ਜਦੋਂ ਇਹ ਚੱਲਣ ਲੱਗ ਪਵੇ ਫਿਰ ਸਾਹ ਨਾਲ ਹੀ ਚੱਲਦਾ ਰਹਿੰਦਾ ਇਹਨਾਂ ਸੌ ਸਵਾਸਾਂ ਦੇ ਵਿੱਚ ਰੱਜ ਜਾਂਦਾ ਹੈ ਵੀ ਜਿਵੇਂ ਜਿਵੇਂ ਸਾਹ ਚੱਲੇਗਾ ਸਿਮਰਨ ਚੱਲੀ ਜਾਏਗਾ ਅਖੰਡ ਕੀਰਤਨੀਏ ਨੇ ਨਾ ਜਿਹੜੇ ਗੁਰਮੁਖੋ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਤੋਂ ਜਿਹੜੀ ਸ਼ੁਰੂ ਹੋਈ ਹੈ ਸੰਪਰਦਾ ਜਾਂ ਜਿਹੜੀ ਜਥੇਬੰਦੀ ਉਹਨਾਂ ਨੇ ਸ਼ੁਰੂ ਕੀਤੀ ਹੈ ਅਖੰਡ ਕੀਰਤਨੀਆਂ ਦੇ ਵਿੱਚ ਸਾਸ ਗ੍ਰਾਸ ਸਿਮਰਨ ਕਰਨ ਦਾ ਜ਼ਿਆਦਾ ਸੁਭਾਅ ਹੈ ਸਾਸ ਗ੍ਰਾਸ ਸਿਮਰਨ ਉਹ ਜ਼ਿਆਦਾ ਕਰਦੇ ਨੇ ਇਹਦੇ ਨਾਲ ਮਨ ਬੜਾ ਜੁੜਦਾ ਹੈ ਬਾਕੀ ਧਿਆਨ ਦਿਓ ਪਹਿਲਾਂ ਗੁਰਮੰਤਰ ਜਪਣ ਤੋਂ ਗੁਰਮੰਤਰ ਲੈਣਾ ਜ਼ਰੂਰੀ ਹੈ ਜਿੰਨਾ ਚਿਰ ਅਸੀਂ ਗੁਰਮੰਤਰ ਪੰਜਾਂ ਪਿਆਰਿਆਂ ਕੋਲੋਂ ਲੈਂਦੇ ਨਹੀਂ ਉਹਨਾਂ ਚਿਰ ਇਹਦੇ ਵਿੱਚ ਬਰਕਤ ਨਹੀਂ ਪੈ ਸਕਦੀ ਉਹਨਾਂ ਚਿਰ ਰਸ ਨਹੀਂ ਭਰੇਗਾ ਜਿੰਨਾ ਚਿਰ ਗੁਰੂ ਦੀ ਮੋਹਰ ਨਾ ਲੱਗੇ ਮੋਹਰ ਜ਼ਰੂਰੀ ਹੈ ਜਿਵੇਂ ਪੈਸਾ ਮੋਹਰ ਬਿਨਾਂ ਖੋਟਾ ਹੀ ਹੈ ਸੇਮ ਨੋਟ ਬਣਾ ਲਓ ਪਰ ਜੇ ਅਸਲੀ ਮੋਹਰ ਨਾ ਲੱਗੇਗੀ ਤੇ ਉਹ ਖੋਟਾ ਹੀ ਆ ਕਿਸੇ ਕੰਮ ਨਹੀਂ ਇਸੇ ਤਰ੍ਹਾਂ ਜਿੰਨਾ ਚਿਰ ਗੁਰੂ ਦੀ ਮੋਹਰ ਨਾ ਲੱਗੇ ਉਹਨਾਂ ਚਿਰ ਅਸੀਂ ਵੀ ਖੋਟੇ ਹੀ ਹਾਂ ਗੁਰੂ ਦੀ ਮੋਹਰ ਜ਼ਰੂਰੀ ਹੈ ਪਹਿਲਾਂ ਗੁਰਮੰਤਰ ਜਪਣਾ ਹੈ ਸਾਸ ਗ੍ਰਾਸ ਸਿਮਰਨ ਕਰੋ ਜਿਵੇਂ ਮਰਜ਼ੀ ਕਰੋ ਅਭਿਆਸ ਕਰੋ ਵੇਖੋ ਭਾਈ ਆਪੋ ਆਪਣੇ ਤਰੀਕੇ ਨੇ ਸਿਮਰਨ ਕਈ ਤਰੀਕਿਆਂ ਨਾਲ ਹੁੰਦਾ ਬਹੁਤ ਜੁਗਤੀਆਂ ਨੇ ਅਭਿਆਸ ਕਰਨ ਵਾਸਤੇ ਫਿਰ ਚੱਲਦੇ ਰਹੀਏ ਇੱਕ ਦਿਨ ਆਪਣੀ ਮੰਜ਼ਿਲ ਵੀ ਮਿਲ ਜਾਂਦੀ ਹੈ ਕਬੀਰ ਕੇ ਸੋ ਕੂਕੀਏ ਨਾ ਸੋਈਏ ਆਸਾਰ ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਣੈ ਪੁਕਾਰ ਅੱਕੀ ਨਾ ਥੱਕੀ ਨਾ ਰੁਕੀ ਨਾ ਚੱਲਦਾ ਨਹੀਂ ਆਪੇ ਰਸ ਬਣ ਜਾਂਦਾ ਫਿਰ ਹਉਮੈ ਨਾ ਆਵੇ ਮਨ ਵਿੱਚ ਮਾਨ ਨਾ ਆਵੇ ਮੈਂ ਬੜਾ ਅਭਿਆਸੀ ਬਣ ਗਿਆ ਜਪਦੇ ਰਹੀਏ ਸੱਚੇ ਪਾਤਸ਼ਾਹ ਫਿਰ ਆਪੇ ਕਿਰਪਾ ਕਰਦੇ ਨੇ ਸਾਸ ਸਾਸ ਦੇ ਗੇੜੇ ਸਿਮਰੋ ਵਾਹਿਗੁਰੂ ਸਾਸ ਸਾਸ ਦੇ ਗੇੜੇ ਸਿਮਰੋ ਸਾਸ ਸਾਸ ਦੇ ਗੇੜੇ ਸਿਮਰੋ ਵਾਹਿਗੁਰੂ ਸਾਸ ਸਾਸ ਦੇ ਗੇੜੇ ਸਿਮਰੋ ਵਾਹਿਗੁਰੂ ਸਿਮਰਨ ਕਰਿਆ ਕਰੋ ਸਤਿਗੁਰ ਆਪੇ ਪਾਰ ਲੰਘਾਉਂਦੇ ਸਭ ਸਿਮਰਨ ਕਰਿਆ ਕਰੋ ਸਤਿਗੁਰ ਆਪੇ ਪਾਰ ਲੰਘਾਉਂਦੇ ਰੱਜ ਕੇ ਕਦੀ ਭੇਦ ਨਾ ਦੱਸਦੇ ਜੀ ਜੁਗ ਜੁਗ ਭੇਸ ਵਟਾ ਕੇ ਆਉਂਦੇ ਸਭ ਸਿਮਰਨ ਕਰਿਆ ਕਰੋ ਆਪਣੇ ਆਪੇ ਪਾਰ ਲੰਘਾਉਂਦੇ ਸਭ ਸਿਮਰਨ ਆਪਣੇ
ਰਹੀਏ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਹੇ ਮਿਟਾਵੋ। ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਪੂਰੀ ਦੀ ਪੂਰੀ ਸਿਮਰਨ ਬਾਰੇ ਹੈ। ਗੁਰੂ ਅਰਜਨ ਦੇਵ ਮਹਾਰਾਜ ਨੇ ਸਿਮਰਨ ਦੀ ਮਹਾਨਤਾ ਹੀ ਦੱਸੀ ਸਾਰੀ ਅਸ਼ਟਪਦੀ। ਸੋ ਇਸ ਕਰਕੇ ਬਹੁਤ ਬਰਕਤ ਹੈ ਸਿਮਰਨ ਵਿੱਚ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਵਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਕਰੋੜਾਂ ਹੀ ਵਿਘਨ ਲੈਂਦੇ ਨੇ ਜਦੋਂ ਸਿਮਰਨ ਕਰੀਏ, ਅਭਿਆਸ ਕਰੀਏ। ਸੋ ਇਹ ਆਦਤ ਪਕਾਣੀ ਚਾਹੀਦੀ ਹੈ ਗੁਰਮੁਖੋ। ਜਦੋਂ ਸੁਭਾਅ ਬਣ ਜਾਏ ਫਿਰ ਜਿਵੇਂ ਮੱਛੀ ਪਾਣੀ ਬਿਨ ਨਹੀਂ ਬਚ ਸਕਦੀ, ਗੁਰੂ ਦਾ ਸਿੱਖ ਬਾਣੀ ਬਿਨ ਸਿਮਰਨ ਬਿਨ ਬਚ ਨਹੀਂ ਸਕਦਾ। ਜੇ ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਈਏ, ਜੇ ਜਿਉਂਦੀ ਰਹਿ ਜਾਏ ਤੇ ਉਹ ਮੱਛੀ ਨਹੀਂ ਹੋਣੀ, ਕੁਝ ਹੋਰ ਹੋਏਗਾ। ਤੇ ਜੇ ਸਿੱਖ ਬਾਣੀ ਨਾਲੋਂ ਟੁੱਟ ਗਿਆ ਹੈ, ਸਿਮਰਨ ਨਾਲੋਂ ਟੁੱਟ ਗਿਆ ਹੈ ਤੇ ਜਿਉਂਦਾ ਹੈ, ਸਿੱਖ ਨਹੀਂ ਹੋਣਾ ਕੁਝ ਹੋਰ ਹੋਏਗਾ, ਸਿੱਖ ਨਹੀਂ ਬਚਦੇ। ਜਿਉਂ ਮੱਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੈ, ਬੂੰਦ ਵਿ ਹੋਣਾ ਚਾਤਰ ਕੋ ਕਿਉਂ ਕਰ ਤ੍ਰਿਪਤਾਵੈ, ਨਾਦ ਕੁਰੰਗ ਕਹਿ ਵੇਦਿਆ ਸਨਮੁਖ ਉਠਤਾਵੈ, ਪਵਰ ਲੋਭੀ ਕੁਸੰਬਾਸ ਕਾ ਮਿਲ ਆਪ ਬੰਧਾਵੈ, ਤਿਉਂ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਕਾਵੈ। ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ, ਸੰਤ ਜਨ ਗੁਰਸਿੱਖ ਇਹ ਗੁਰੂ ਨਾਲ ਬੜਾ ਪਿਆਰ ਕਰਦੇ, ਤੜਫਦੇ ਨੇ ਜੇ ਸਤਿਗੁਰੂ ਤੋਂ ਵਿਛੋੜਾ ਪੈ ਜਾਏ, ਤੇ ਇਹਦੇ ਵਿੱਚ ਇੰਨੀ ਬਰਕਤ ਹੈ ਬਿਨਾਂ ਸਿਰ ਤੋਂ ਵੀ ਲੜਿਆ ਜਾ ਸਕਦਾ। ਇਹ ਸਿਮਰਨ ਦੀਆਂ ਬਰਕਤਾਂ ਨੇ। ਇੰਨੀ ਬਰਕਤ ਹੈ ਕਿ ਬੰਦ ਬੰਦ ਕੱਟਿਆ ਜਾਏ ਤਾਂ ਵੀ ਚਿਹਰੇ ਤੇ ਖੇੜਾ ਰਹਿ ਸਕਦਾ। ਇਹ ਕੁਦਰਤੀ ਗੱਲ ਹੈ। ਹੁਣ ਆਪਾਂ ਇਹ ਗੱਲ ਕਿਉਂ ਕਹਿੰਦੇ ਹਾਂ ਵੀ ਬਾਬਾ ਬੰਦੀਪ ਸਿੰਘ ਜੀ ਬਿਨਾਂ ਸਿਰ ਤੋਂ ਲੜ ਹੀ ਨਹੀਂ ਸਕਦੇ, ਇਹ ਐਵੇਂ ਗੱਲਾਂ ਬਣਾਈਆਂ ਨੇ? ਇਹ ਸੱਚ ਹੈ, ਇਹ ਮੰਨਣਗੇ ਉਹ ਜਿਹੜੇ ਅਭਿਆਸ ਕਰਦੇ ਨੇ। ਦੂਜਿਆਂ ਨੇ ਕਹਿਣਾ ਇੰਨੀ ਤਾਕਤ ਇੱਕ ਬੰਦੇ 'ਚ ਆ ਨਹੀਂ ਸਕਦੀ, ਕਿਉਂਕਿ ਉਹਨਾਂ ਨੂੰ ਭਰੋਸਾ ਹੀ ਨਹੀਂ, ਉਹ ਬਹਿੰਦੇ ਹੀ ਨਹੀਂ। ਤੇ ਜਿਹੜਾ ਅਭਿਆਸ ਕਰਨ ਵਾਲਾ ਸਿਮਰਨ ਕਰਨ ਵਾਲਾ ਸਿੱਖ ਹੈ ਉਹ ਕਦੇ ਨਹੀਂ ਕਹਿ ਸਕਦਾ, ਉਹਨੂੰ ਪਤਾ ਸਿਮਰਨ 'ਚ ਬੜੀ ਵੱਡੀ ਤਾਕਤ ਹੁੰਦੀ ਹੈ। ਅਭਿਆਸੀ ਨਹੀਂ ਕਦੇ ਕਹੇਗਾ ਬਾਬਾ ਦੀਪ ਸਿੰਘ ਬਿਨਾਂ ਸਿਰ ਤੋਂ ਲੜ ਨਹੀਂ ਸਕਦੇ, ਉਹ ਨਹੀਂ ਕਹੇਗਾ। ਅਭਿਆਸੀ ਨੂੰ ਪਤਾ ਸਿਮਰਨ 'ਚ ਬਰਕਤ ਹੈ, ਸਿਮਰਨ 'ਚ ਤਾਕਤ ਹੈ। ਪਰ ਜਿਹੜਾ ਸੂਰਜਮੁਖੀ ਸਿੱਖ ਸੂਰਜ ਚੜ੍ਹੇ ਦੀ ਰਜਾਈ 'ਚੋਂ ਮੂੰਹ ਬਾਹਰ ਕੱਢਦਾ ਹੈ ਉਹ ਬਾਬਾ ਦੀਪ ਸਿੰਘ ਨੂੰ ਆਪਣੇ ਵਰਗਾ ਸਮਝੇਗਾ, ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੇ ਵਰਗਾ ਸਮਝੇਗਾ, ਉਹ ਸ਼ਬੇਗ ਸਿੰਘ ਸ਼ਹਿਬਾਜ਼ ਸਿੰਘ ਨੂੰ ਆਪਣੇ ਵਰਗਾ ਸਮਝੇਗਾ। ਪਰ ਜਿਹੜੇ ਅਭਿਆਸੀ ਹਨ ਉਹ ਕਦੀ ਨਹੀਂ ਕਹਿੰਦੇ, ਉਹ ਕਹਿਣਗੇ ਮਹਾਰਾਜ ਜੇ ਬੰਦ ਬੰਦ ਕੱਟਿਆ ਗਿਆ ਤੇ ਧਨ ਕਮਾਈਆਂ ਕੱਟਿਆ ਗਿਆ ਹੋਣਾ, ਬਿਨਾਂ ਸਿਰ ਤੋਂ ਲੜੇ ਲੜੇ ਹੋਣਗੇ। ਉਹਨਾਂ ਨੂੰ ਪਤਾ ਹੈ ਅੰਮ੍ਰਿਤ ਦੀਆਂ ਸ਼ਕਤੀਆਂ ਹੀ ਬੜੀਆਂ ਨੇ। ਅਭਿਆਸ ਦੀ ਅਭਿਆਸੀ ਜਿਹੜੇ ਨੇ ਤੇਰੇ ਖੰਡੇ ਬਾਟੇ ਤੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਖੰਡੇ ਬਾਟੇ ਤੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਤਾਸੀਰ ਨਿਆਰੀ ਹੈ, ਤੇਰੇ ਖੰਡੇ ਵਾਟੇ ਦੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਤੇਰੇ ਖੰਡੇ ਵਾਟੇ ਦੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਖੰਡੇ ਵਾਟੇ ਦੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਤੇਰੇ ਖੰਡੇ ਵਾਟੇ ਦੇ ਖੰਡੇ ਵਾਟੇ ਦੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਤੇਰੇ ਖੰਡੇ ਵਾਟੇ ਦੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਸਿੱਖੀ ਨੂੰ ਖਤਮ ਕਰੇਂਦੀ ਹੋਈ ਸਿੱਖੀ ਨੂੰ ਖਤਮ ਕਰੇਂਦੀ ਹਰ ਪੁੱਤ ਲਹਕੂਮਤ ਹਾਰੀ,
तू खत्म करेंदी हर कुटल हकूमत हारी सिखी तू खत्म करेंदी हर कुटल हकूमत हारी सिखी तू खत्म करेंदी हर कुटल हकूमत हारी अमृत दी हुई ताकत है गुरमुखो सिमरन की बरकत है सारी किनिया कुटल हकूमत आईया कुटल नीतियां सन उन्होंने वो हारे ने कौम नहीं हारी है जी एक कौम मुकाया नहीं मुकदी जबर अजे भी जारी है कौम मुकाया नहीं मुकदी जबर अजे भी जारी है कौम काया नहीं मुकदी जबर अजे भी जारी है कौम मुकाया नहीं मुकदी जबर अजे भी जारी कौम मुकाया नहीं मुकदी जबर अजे भी जारी है कौम काया बाटे दे अमृत दी तासीर न्यारी है बाटे दे अमृत दी तासीर न्यारी है बाटे दे अमृत दी तासीर न्यारी है बाटे दे अमृत दी तासीर तासीर ही वखरी है अमृत पीवो सदा चिर जीवो हर सच्चे तख्त रचाया सत संगत मेला नानक निरभउ निरंकार विच सिद्धां खेला गुर सिमर मनाई काल का खंडे की वेला पीवो हो पहल खंड तार होए जन्म सुहेला गुर संगत कीनी खालसा मन मुखी दुहेला वाहो वाहो गोविंद सिंह आपे गुरु उपर बाटे दे लड़दियां वेख चिड़ियां किसे पुछिया दसो ए खेड की है केंदे अमृत संचार होया बाटे उत्ते चिड़ियां लड़न लग पईयां कुछ कतरे अमृत दे धरती ते डिगे चिड़ियां ने पीते ते बाजां नूं मारन लग पईयां कोई लंघिया जांदा सवाल करदा है उपर बाटे दे लड़दियां वेख चिड़ियां किसे पुछिया दसो ए खेड की है चुंज पानी दी पहुंचे ना संग तीकण मारन बाज दूए दे विच भेद की पानी दी चुंज भरी है बस अजे अंदर ते अपड़ी नहीं संग तीकर ते बाजा नू मारन लग पईयां ने कारण की है अगों फिर जवाब दिता किसी ने मुड़ के भैड़िया पानी ना कहीं इस नू पत्थर किसे दे हीरे नू आखिए ना इको समझिए ना शेरां बिल्लियां नू चरी चंगी तरह जे वेखिए परखिए बेशक सत समुंदर हंगाले ने तू बड़ी खोज कर ली है बेशक सत समुंदर हंगाले ने तू तेनू पता है समुंदर विच खार की है ऐ पर भोलिया तेरे जै आदमी नू इस आबे हयात दी सार की कतरा इस दा पिया जे कलरां ते इहदी शक्ति की है कतरा इस दा पिया जे कलरां ते उथे खेडां बसंत रचाईयां ने छो गया जे डुबदियां पत्थरां नूं उहनां उठ के तारियां लाईयां ने इह अमृत दी शक्ति इहनूं सुंघिया आण जे गिदड़ां ने पैर शेरां दे उहनां थड़का दित्ते धोती वालियां बाणियां चखिया तां खंडे फड के उहनां खड़का दित्ते एदे घुट विच पता नहीं राज की ए जेड़ा पी लैंदा मौत मंगदा ए
एक सीस दी किधरे लोड़ पै जाए सारा खालसा उधरे भजदा है इन्नी इहदे विच ताकत है। ये अमृत दी शक्ति है गुरमुखो हुण अमृत छक लांगे ते इन्नी शक्ति आ जाएगी नहीं जेड़ा अमृत संचार पंजा प्यारियां ने कीता सी बाटा हाथ च खंडा लैके ओ जेड़ा खंडा उन्हां ने खड़काया पंज बाणियां दा जाप कीता पंज प्यारियां ने ओ पंजे बाणियां रोज पढ़ी तेरे अंदर रोज अमृत दा संचार होवेगा रोज ओही पंज बाणियां जेड़ियां बाटे ते पढ़ियां गईयां ने ओ पंज पट्टे नूं पढ़न दा हुक्म है पंजे बाणियां पढ़ उहदा कारण इह है रोज जदों तू बाणी पढ़ेगा अपने मूल नाल जुड़ेगा तेरे अंदर संचार होएगा अमृत दा अमृत दी ऊर्जा तेरे अंदर पैदा होएगी अमृत दी शक्ति तेरे अंदर आएगी कल्ला अमृत छकन नाल गल नहीं बननी अमृतमई बाणी नाल जुड़ना पैणा है अमृत वेले नाल भी जुड़ना पैणा है अभ्यास करना पैणा है फिर अमृत दी बरकत वेखो कल्ला ककार पा के गल नहीं बनेगी कल्ला ककार पा लईए ते असी पार उतारा साडा हो जाएगा एदा नहीं ठीक है जे अमृत धारी गलती कर ले उहनू दुबारा महाराज सिख दे घर च भेज दे आ बार बार भेज दे आ फिर भी सुधर जा गलती हो जाए भुल हो जाए पर जिन्ना चिर अमृत धारी हो के अमृत दे सारे असूलों नू अपने जीवन च लागू नहीं करदा उन्ना चिर कृपा नहीं होनी एक एक गुण धारण करीदा पंज प्यारियां ने जिहड़ियां चार बजर कुरेतां दसियां ने उन्हां तों बच के रही ते पंज ककारां दी रहत रखी फिर चढ़दी कला है फिर को जम जम नहीं आउणगे अंत वेले लैण फिर कबीर साहब कहिंदे कबीर जम का ठेंगा बुरा है ओ नहीं सहया जाए सहया ते नहीं सी जाना मार ते पैणी सी बड़ी भैड़ी पर मेरे ते मेहर हो गई एक जो साधु मोहे मिलियो तिन लिया अंचल लाए ला लिया मैनू चरनी मैनू पल्ला नाम दा फड़ाता बस फिर वो नाम फड़ी रखिया अभ्यास करता रहा भजन करता रहा जुड़िया रहा ते उन्हें बचा लिया नहीं ते जमां दी मार चली नहीं सी जानी है कम औखा ही सी पर गुरु ने कृपा की ते संगत जी गुरु दक्षिणा देनी जरूरी है वेखो भाई सच्चे भी होवो वकील दी फिर भी लोड़ पैंदी है अदालत दुनियावी अदालत विच जे लड़ना है ते भावें तू सच्चा भी है वकील फिर भी तेनू करना पएगा सच्चा भी है तू ते उत्थे जे तू कहे भी मैं पाप नहीं कीता मैं माड़े काम नहीं करदा मैं शराब नहीं पीती मैं मांस नहीं खादा सारी जिंदगी कोई गलती नहीं कीती मैनू गुरु वाला बंदी की लोड़ है ठीक है तू सच्चा है पर तेनू वकील फिर भी चाहिए फिर भी तेनू पंज प्यारियां कोलों खंडे बाटे दा अमृत छकना पैणा है ते साडा इतिहास दसदा है कई लोग आखदे ने कंपेल नहीं करना चाहिए अगले की मर्जी है छके भावे ना छके कई एदां भी कहिंदे पर ध्यान दिओ गुरमुखो कलगीधर जी का जीवन पढ़ के वेखिए सतगुरु आप भी कहिंदे हुंदे सन दयालदास ने आखिया सी महाराज प्रशादा छक लो मैं संगत लई सिंघां लई प्रशादा लैके आया सतगुरु कहिंदे दयालदास तेरे टोभे का पानी साडे घोड़े ने नहीं पीता असी प्रशादा छक लईए कहिंदा महाराज क्यों नहीं पीता सतगुरु कहिंदे घोड़े नूं प्यास सी जिथे पानी आउंदा सी पानी वल खिच करदा सी पर तेरे टोबे कोलों आ के पिछे मुड़ गया तां मुड़ गया तू नगुरा है इहनूं इन्ना ज्ञान है भी जे नगुरे दे टोबे दा पानी पी लिया मेरी सेवा बेअर्थ चली जाएगी तां नहीं साडे घोड़े ने पानी पीता इतिहास साडा दसदा है दयालदास नूं महाराज कहिंदे ने घोड़ा साडा पानी नहीं पींदा तेरा प्रशादा असी किवें छक लईए ਕਹਿੰਦਾ ਮਹਾਰਾਜ ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ ਮਹਾਰਾਜ ਕਹਿੰਦੇ ਕਿਉਂ ਕਹਿੰਦਾ ਬਾਬੇ ਆਦਮ ਦੀ ਕੁੱਲ ਵਿੱਚੋਂ ਆ ਮੈਂ ਤੇ ਬਾਬੇ ਆਦਮ ਦੇ ਘਰ ਭਾਈ ਭਗਤੂ ਦਾ ਜਨਮ ਗੁਰੂ ਰਾਮਦਾਸ ਜੀ ਦੇ ਬਚਨਾਂ ਨਾਲ ਹੋਇਆ ਸੀ ਗੁਰੂ ਰਾਮਦਾਸ ਨੇ ਸਾਡੀ ਕੁੱਲ ਚਲਾਈ ਹੋਵੇ ਤੇ ਸਾਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ ਮਹਾਰਾਜ ਕਹਿੰਦੇ ਕੁੱਲ ਦਾ ਮਾਣ ਨਾ ਕਰ ਓਏ ਜੇ ਮੈਨੂੰ ਅੰਮ੍ਰਿਤ ਛਕਣ ਦੀ ਲੋੜ ਆ ਦਿਆਲਦਾਸ ਮੈਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਦੀ ਸੇਵਾ ਕਰ ਰਿਹਾ
ਅਸੀਂ ਗੱਦੀ ਤੇ ਬੈਠੇ ਆ ਤੇ ਜੇ ਮੈਂ ਖੁਦ ਆਪ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਿਆ ਜੇ ਮੈਨੂੰ ਅੰਮ੍ਰਿਤ ਛਕਣ ਦੀ ਲੋੜ ਆ ਤੇ ਤੈਨੂੰ ਕਿਉਂ ਨਹੀਂ ਤੇ ਦਿਆਲ ਦਾਸ ਉਹੀ ਗੱਲਾਂ ਸਾਡੇ ਵਾਲੀਆਂ ਛਕ ਲਾਂਗੇ ਫਿਰ ਮਹਾਰਾਜ ਵਿਚਾਰ ਕਰਨੇ ਆ ਸੋਚਨੇ ਆ ਫਿਰ ਬਣਾਉਂਦੇ ਆ ਗੱਲ ਸੋਚਨੇ ਆ ਇੱਦਾਂ ਕਰੀ ਗਿਆ ਮਹਾਰਾਜ ਕਹਿੰਦੇ ਚੰਗਾ ਫਿਰ ਤੂੰ ਅੰਮ੍ਰਿਤ ਛਕਣ ਬਾਰੇ ਸੋਚ ਲੈ ਅਸੀਂ ਪ੍ਰਸ਼ਾਦਾ ਛਕਣ ਬਾਰੇ ਵੀ ਸੋਚਾਂਗੇ ਮਹਾਰਾਜ ਚਲੇ ਗਏ ਸੁਣੀ ਨਹੀਂ ਉਹਦੀ ਗੱਲ ਤਰਲੇ ਕਰਦਾ ਰਿਹਾ ਸੱਤ ਦਿਨ ਗੱਡੇ ਭਰ ਕੇ ਪਿੱਛੇ ਪਿੱਛੇ ਫਿਰਦਾ ਰਿਹਾ ਸੀ ਇਤਿਹਾਸ ਪੜ੍ਹ ਕੇ ਵੇਖੋ ਪੁੱਛੋਂ ਤੋਂ ਮਹਾਰਾਜ ਤੁਰੇ ਸੱਤ ਦਿਨ ਪਿੱਛੇ ਪਿੱਛੇ ਮਹਾਰਾਜ ਪ੍ਰਸ਼ਾਦਾ ਛਕ ਲਓ ਜੀ ਮੈਂ ਬੜੇ ਪਿਆਰ ਨਾਲ ਲਿਆਂਦਾ ਗੱਡੇ ਭਰੇ ਨੇ ਵੇਖੋ ਕਿੰਨੀਆਂ ਦਾਲਾਂ ਬਣੀਆਂ ਦੇਗੇ ਬਣੇ ਸਭ ਕੁਝ ਖਰਾਬ ਹੋ ਚੱਲਿਆ ਮਹਾਰਾਜ ਕਹਿੰਦੇ ਨਹੀਂ ਛਕਣਾ ਤੂੰ ਪ੍ਰਸ਼ਾ ਅੰਮ੍ਰਿਤ ਛਕ ਲੈ ਫਿਰ ਛਕਾਂਗੇ ਫਿਰ ਬਹੁਤਾ ਮਹਾਰਾਜ ਨੇ ਕਿਹਾ ਤੇ ਉਹਨੂੰ ਕਿਸੇ ਨੇ ਸਮਝਾਇਆ ਕਹਿੰਦੇ ਓਏ ਦਿਆਲ ਦਾਸਾ ਮੱਤ ਮਾਰੀ ਤੇਰੀ ਤੈਨੂੰ ਸਤਿਗੁਰੂ ਆਪ ਕਹਿੰਦੇ ਅੰਮ੍ਰਿਤ ਛਕ ਲੈ ਜਵਾਬ ਦੇਈ ਜਾਂਦਾ ਛਕਾਂਗੇ ਜੀ ਛਕਾਂਗੇ ਬੜੇ ਨੇ ਅੱਜ ਕੱਲ੍ਹ ਇੱਥੇ ਵੀ ਬਾਬਾ ਜੀ ਛਕਣ ਨੂੰ ਤੇ ਕੋਈ ਗੱਲ ਨਹੀਂ ਓਦਾਂ ਬਸ ਸੁਸਾਇਟੀ ਏਦਾਂ ਦੀ ਆ ਹੁਣ ਜਿਹੜੇ ਬੰਦਿਆਂ 'ਚ ਬਈ ਉੱਠੀ ਦਾ ਉਹ ਖਾਣ ਪੀਣ ਵਾਲੇ ਆ ਫਿਰ ਕਰੀਏ ਕੀ ਇੱਥੇ ਫਿਰ ਤੁਹਾਡੀ ਮਜਬੂਰੀ ਬਣ ਜਾਂਦੀ ਸਾਡੀ ਉਹ ਤੇਰੀ ਮਜਬੂਰੀ ਕੋਈ ਨਹੀਂ ਤੇਰੀ ਦੂਰੀ ਹੈ ਤੇਰੀ ਦੂਰੀ ਨਾ ਹੋਵੇ ਕੋਈ ਮਜਬੂਰੀ ਆੜੇ ਨਹੀਂ ਆ ਸਕਦੀ ਅੰਦਰੋਂ ਨੇੜੇ ਹੋਵੇ ਨਾ ਫਿਰ ਕੋਈ ਮਜਬੂਰੀ ਅੱਗੇ ਨਹੀਂ ਆਉਂਦੀ ਤੇ ਯਾਦ ਰੱਖ ਜਿਨ੍ਹਾਂ ਦੋਸਤਾਂ ਕਰਕੇ ਜਿਨ੍ਹਾਂ ਸੁਸਾਇਟੀਆਂ ਕਰਕੇ ਤੂੰ ਗੁਰੂ ਤੋਂ ਪਰਾਂ ਪਰਾਂ ਤੁਰਿਆ ਫਿਰਨਾ ਹੈ ਇਹ ਨਹੀਂ ਪਤਾ ਤੇਰੇ ਸੰਸਕਾਰ ਵੇਲੇ ਅੱਪੜਨ ਵੀ ਨਾ ਕੋਈ ਪਤਾ ਨਹੀਂ ਉਹ ਵੇਲ ਹੀ ਨਹੀਂ ਮਿਲੀ ਟਾਈਮ ਹੀ ਨਹੀਂ ਲੱਗਾ ਕਿਸੇ ਨੇ ਨਹੀਂ ਆਉਣਾ ਉਹ ਇਹ ਨਹੀਂ ਪਤਾ ਕਹਿ ਦੇਣਾ ਆਪੇ ਸੰਸਕਾਰ ਕਰ ਲਓ ਨਾਲ ਜਾਣ ਵੀ ਨਾ ਉਹ ਪਰਾਂ ਹੀ ਖਲੋਤੇ ਰਹਿਣਗੇ ਕੋਈ ਨਹੀਂ ਤੇਰੀ ਚਿਖਾ 'ਚ ਛਾਲ ਮਾਰਨ ਲੱਗਾ ਜਿੰਨਾ ਪਿੱਛੇ ਤੂੰ ਧਰਮ ਛਿੱਕੇ ਤੇ ਟੰਗ ਦਿੱਤਾ ਜਿੰਨਾ ਪਿੱਛੇ ਜਿੰਨਾ ਯਾਰਾਂ ਪਿੱਛੇ ਧਿਆਨ ਦਿਓ ਜਿੰਨਾ ਯਾਰਾਂ ਬੇਲੀਆਂ ਦੋਸਤਾਂ ਮਿੱਤਰਾਂ ਪਿੱਛੇ ਧਰਮ ਨੂੰ ਤਲਾਂਜਲੀ ਦੇ ਦਿੱਤੀ ਏ ਜਿੰਨਾ ਯਾਰਾਂ ਦੋਸਤਾਂ ਪਿੱਛੇ ਧਰਮ ਨੂੰ ਪਰੇ ਕਰ ਦਿੱਤਾ ਹੈ ਅਸੀਂ ਕਹਿੰਦੇ ਹਾਂ ਮੇਰੇ ਯਾਰ ਮੇਰੇ ਦੋਸਤ ਮੇਰੀ ਸੁਸਾਇਟੀ ਮੇਰੇ ਪਰਿਵਾਰ ਵਾਲੇ ਇਹ ਤੇ ਪਰਾਂ ਹੀ ਖਲੋਤੇ ਰਹਿਣਗੇ ਕੋਈ ਨਹੀਂ ਮਰਦਾ ਵੇਖਿਆ ਹੋਣਾ ਕਿਸੇ ਨਾਲ ਕੋਈ ਕਿਸੇ ਪਿੱਛੇ ਛਾਲ ਨਹੀਂ ਮਾਰਦਾ ਚਿਖਾ ਵਿੱਚ ਸਭ ਖਲੋਤੇ ਰਹਿਣਗੇ ਤੈਨੂੰ ਮਹੀਨਾ ਯਾਦ ਕਰ ਲੈਣਗੇ ਸਾਲ ਯਾਦ ਕਰ ਲੈਣਗੇ ਬਾਅਦ ਵਿੱਚ ਚੇਤਾ ਵੀ ਭੁੱਲ ਜਾਂਦਾ ਵੀ ਕੋਈ ਆਇਆ ਵੀ ਸੀ ਮਰਿਆ ਥੋੜਾ ਚਿਰ ਸਾਲ ਦੋ ਸਾਲ ਚਾਰ ਸਾਲ ਜਿਵੇਂ ਜਿਵੇਂ ਸਮਾਂ ਬੀਤੇਗਾ ਉਵੇਂ ਉਵੇਂ ਤੇਰਾ ਚੇਤਾ ਭੁੱਲ ਜਾਏਗਾ ਤੇਰਾ ਚਿਹਰਾ ਧੁੰਦਲਾ ਹੁੰਦਾ ਜਾਏਗਾ ਫਿਰ ਕਾਹਦਾ ਮਾਨ ਕਰਨੇ ਆ ਉਹਨਾਂ ਲੋਕਾਂ ਨੇ ਨਹੀਂ ਨਾਲ ਤੁਰਨਾ ਦੀਨ ਗਵਾਇਆ ਦੁਨੀ ਸਿਉਂ ਦੁਨੀ ਨਾ ਚਾਲੀ ਸਾਧ ਕਹਿੰਦੇ ਉਹਦੇ ਨਾਲ ਤੁਰੇ ਹੀ ਨਾ ਖਲੋਤੇ ਹੀ ਰਹਿ ਗਏ ਭਾਵੇਂ ਕੁਹਾੜਾ ਮਾਰਿਆ ਗਫਲੇ ਆਪਣੇ ਹੱਥ ਉਹ ਕਹਿੰਦੇ ਭਲਿਆ ਆਪਣਿਆਂ ਹੱਥਾਂ ਨਾਲ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ ਆਖੋ ਸਤਨਾਮ ਗੱਜ ਕੇ ਆਖੋ ਸਤਨਾਮ ਆਪਣਿਆਂ ਹੱਥਾਂ ਨਾਲ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਨਹੀਂ ਮਾਰੀਦਾ ਦੁਨੀਆਂ 'ਚ ਰਹਿਣਾ ਜ਼ਰੂਰ ਹੈ ਪਰ ਦੁਨੀਆਂ 'ਚ ਰਹਿ ਕੇ ਦੀਨ ਨਹੀਂ ਵਸਾਰੀਦਾ ਦੀਨ ਨਹੀਂ ਭੁੱਲੀਦਾ ਉਹ ਧੁਰੈ ਸਾਡਾ ਸਾਡੇ ਸੱਚੇ ਪਾਤਸ਼ਾਹ ਜੋ ਦੱਸ ਕੇ ਗਏ ਨੇ ਪਹਿਲਾਂ ਉਹ ਹੈ ਬਾਕੀ ਗੱਲਾਂ ਸਭ ਬਾਅਦ ਵਿੱਚ ਨੇ ਕਲਗੀ ਧਰ ਜੋ ਸਾਨੂੰ ਦੱਸ ਗਏ ਜਿਹੜਾ ਉਹ ਹੁਕਮ ਕਰ ਗਏ ਉਹ ਮੰਨਣਾ ਹੈ ਕਿਉਂਕਿ ਅੰਤ ਵੇਲੇ ਉਹੀ ਨੇ ਜਿਨ੍ਹਾਂ ਨੇ ਨਾਲ ਉਹ ਨਾਤਾ ਇੱਕ ਜਿਹੜਾ ਨਿਭਣ ਵਾਲਾ ਹੈ ਨਹੀਂ ਤੇ ਕੋਈ ਨਾਤਾ ਨਹੀਂ ਮੈਂ ਸ਼ਾਇਦ ਪਿਛਲਿਆਂ ਦੀਵਾਨਾਂ 'ਚ ਵੀ ਅਰਜ਼ ਕੀਤੀ ਹੋਵੇ ਭਾਈ ਗੁਰਦਾਸ ਜੀ ਇਕੱਲਾ ਇਕੱਲਾ ਰਿਸ਼ਤਾ ਗਿਣ ਕੇ ਦੱਸਦੇ ਨੇ ਕਹਿੰਦੇ ਨੇ ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁੱਤ ਬਾਂਧਵ ਨਾ ਪ੍ਰਾਤਾ ਹੈ ਨਹੀਂ ਨਨਸਾਰ ਮਾਤਾ ਪਰਮਾਤਾ ਬਿਰਧ ਪਰਮਾਤਾ ਮਾਮੂ ਮਾਮੀ ਮਾਸੀ ਓ ਮੌਸਾ ਬਿਬਦ ਬਖਿਆਤਾ ਹੈ ਨਹੀਂ ਸਸੁਰਾਰ ਸਾਸ ਸਾਸਰੋ ਸਾਰੋ ਓ ਸਾਰੀ ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ ਜੈਸਾ ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ ਨਹੀਂ ਦਾਦਕਿਆਂ 'ਚ ਤੇਰਾ ਕੋਈ ਨਾ ਤੇਰਾ ਪਿਓ ਨਾ ਤੇਰਾ ਦਾਦਾ ਨਾ ਤੇਰਾ ਪੜਦਾਦਾ ਪੜਦਾਦੇ ਤੱਕ ਗਿਣਿਆ ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਪੜਦਾਦੇ ਤੱਕ ਸੱਜਣ ਕੁਟੰਬ ਪਰਿਵਾਰ ਤੇਰਾ ਸੁੱਤ ਬਾਂਧਵ ਨਾ ਭਰਾਤਾ ਹੈ ਨਾ ਘਰ ਵਾਲੀ ਨਾ ਭਰਾ ਨਾ ਤੇਰੇ ਬੱਚੇ ਕੋਈ ਨਹੀਂ ਤੇਰਾ ਸਭ ਖਲੋਤੇ ਰਹਿ ਜਾਣਗੇ ਨਾਨਕਿਆਂ 'ਚ ਕੋਈ ਨਹੀਂ ਨਹੀਂ ਅਨੁਸਾਰ ਮਾਤਾ ਪਰਮਾਤਾ ਬਿਰਧ ਪਰਮਾਤਾ ਨਾਨੀ ਤੇਰੀ ਮਾਂ ਨਾਨੀ ਤੇ ਪੜਨਾਨੀ ਤੱਕ ਵੀ ਗਿਣੀਆਂ ਨੇ ਮਾਮੂ ਮਾਮੀ ਮਾਸੀ ਓ ਮੌਸਾ ਬਿਬਦ ਬਖਿਆਤਾ ਹੈ ਫਿਰ ਅੱਗੇ ਸਹੁਰੇ ਵੀ ਗਿਣਦੇ ਨੇ ਜੇ ਵਿਆਹੇ ਹੋ ਇਹ ਤਿੰਨ ਹੀ ਰਿਸ਼ਤੇਦਾਰੀਆਂ ਨੇ ਦਾਦਕੇ ਨਾਨਕੇ ਤੇ ਸਹੁਰੇ ਸਹੁਰਿਆਂ 'ਚ ਵੀ ਕੋਈ ਨਹੀਂ ਨਹੀਂ ਸਸੁਰਾਲ ਸਹੁਰਿਆਂ 'ਚ ਕੋਈ ਨਹੀਂ
सास ससरो सारो और सारी नहीं बिरती सुर जाचक ना दाता है। एक रिश्ता होर भी है मंगते दाते दानी दा। तुसी किसे नू मदद कर दे हो 5000 रुपया वो कहिंदा तेरे वर्गा है ही कोई तू ही है बस। वो अगली बारी फिर आ जाए 6 महीनों बाद भी मेरा काम खराब हो गया 2000 होर दे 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 दियो। फिर आ जाए साल बाद मैनू 5000 होर चाहिए दे दियो। 10 बारी दे दे कुछ ना कुछ 11वीं बारी ना दे जवाब दे दे उत्थे ते चुप करके जाएगा असीस नहीं देगा कोई। 12वीं बारी तू फिर जवाब दे दई 10 वारी दिता है 1 वारी जवाब दे के वेखो उस वेले कहेगा तेरे वर्गे 3600 तुरे फिरते ने बड़े वेखे ने तेरे वर्गे मिनटां च ही रिश्ता टुट गया। पहला उही बंदा कहेगा तू ही है बस तेरे वर्गा ते बंदा ही कोई नहीं। माया मिल गई है ते जी जी कर देने नहीं मिलती ते उन्होंने सत्कार खत्म कर दे। ये कोई रिश्ता नाता नहीं जाचक ते मंगदानी का कोई नाता नहीं हुंदा ये ते एवें बन जाता है। विदेशां च वेखे ने कई मैं उत्ते कहिंदा उन्हां कईआं नूं जदों बाहर जाइए ना अमरीका वल उन्हां नूं कहिंदे चौड़े होके फिरदे वी मैनूं खेड मेले ते सद्दिया मैनूं सर मुख मेहमान इश्तिहार ते वी फोटो लैणगे वी मुख मेहमान। मैं कहिंदा उन्हां पहलां वी उसे पिंड दीआं गलीआं च ही फिरदा सां किहड़ा पुछदा सी तैनूं। पहलां निक्के निक्के नाल लैके बुलांदे सन हुण तूं लख 2 लख टूरनामेंटली भेज दे मुख मेहमान आपे ही बना लैणगे। ये तेरी माया नूं सलामां ने तैनूं नहीं ये तू ना समझ भी मेरा सत्कार करदा कोई ये तेरी माया नू मत्था टेकदा है। माया तेरे 3 नाम परसु परसा परसरा सेठ परसराम नू कोई ओनू फतेह बुलाया करे सत श्री अकाल राम राम वो क्या करे कह देंगे राम राम सेठ जी कह देंगे ये कह दिया करे अगो ओनू किसी ने पूछया कहिंदे ओए तू ते असी तेनू राम राम कहिंदे तू अगो कह देना कह देंगे कहिंदा मैनू कोई नहीं कहिंदा मैं इसे पिंड च फिरदा सा कुछ नहीं सी पल्ले परसू 4 पैसे आ गए परसा ते जदों हुण मैं लोकां दी माड़ी मोटी मदद करन लग पिया हुण मैं ब्याजू भी पैसे देना सेठ परसराम जी वो कहिंदे मेरा कोई नां नहीं है ते माया दे नाम ने माया तेरे 3 नाम परसू परसा परसराम है तेरे ही नाम ने ते कहिंदा मैनू तू भी कोई राम रूम नहीं बुलाउंदा ये मैं जाके तजोरी अगे खलो के कह देना फलाना भी तेनू राम राम कहिंदा सी फलाना भी कहिंदा सी मैनू कौन पुछदा है ये माया नू सलामा ने ते असी की समझने है परिवार मेरा ना रिश्तेदार मेरे बच्चे इत ज्यौंदियां नू तुहानू घरों कढ दिंदे ने। परिवार वालियां दी गल कर लो बेबे किहदे नाल रहिंदी है बेबे मेरे नाल घर बनाया तू मालक तू नी तू रखी बनाया तू छत तू पाई सब कुछ तू बनाया जिदन तेरे बच्चे दा व्याह हो गया उदन ही कहन लग पेगा बापू मेरे नाल रहिंदा बेबे मेरे नाल रहिंदी है। 4 पुत ने बेबे बापू नू मैं रखिया दूजे 3 ने नहीं रखिया लै तेरे ते उत्ते ज्यौंदे तो मलकीयत खो ली ये नहीं कहेगा मैं बेबे बापू नाल रहिंदा वो हुण मालक बन गया ज्यौंदियां ही मालकी ते खो ली पिछे की रह गया सब कुछ खो लिया ज्यौंदियां ज्यौंदियां मलकीयत खो ली गई। इस करके इस तमाम दुनिया के रिश्ते नाते टुटन वाले ने फिके ने खत्म हो जाएंगे। असली नाता सिख दा ते गुरु दा जेड़ा तोड़ निभदा सिमरन अभ्यास करिए बंदगी करिए ते फिर साध संगत अपने आप मन नूं शांति मिलेगी अपने आप मन दी भटकना मुक जांदी है। किन्ना पिछे करदे फिरने आ बहु परपंच कर पर धन लियावै सुत दारा पह आन लुटावै मन मेरे भूले कपत न कीजै अंत नबेरा तेरे जी पह लीजै। कहिंदे ने बड़े पापड़ वेल वेल के परपंच करके प्राया धन इकट्ठा कर करके बच्चियां ते उत्तों घर वाली तों वारना सुतदारा भयान लुटावे पर याद रख कपट करना मना। कबीर साहब कहने मन मेरे भूले ओ भुलिया मना कपट ना कर मन मेरे भूले कपट ना कीजे अंत नवेरा तेरे जी पहली जै साहब तेरे नाल होना है अंत नवेरा तेरे जी पहली जै छिन छिन तन छीजे जरा जनावे तब तेरी योग कोई पानी ना पावे। बड़े रूपी जर लग जानी है शरीर नू बड़ेपा जदों आ गया फिर किसी ने पानी भी नहीं पूछना अंत समय कोई नहीं सहाई हुंदा बड़िया घरां च जाईदा बाबा जी अरदास कर दिओ बुढ़ा मरने पिया बापू पिया साडा मंजी ते साल हो गया
ਇਹ ਨਹੀਂ ਕਹਿੰਦਾ ਕੋਈ ਵੀ ਇੱਧਰ ਹੋ ਜਾ, ਉੱਤੋਂ ਉੱਤੋਂ ਕਹਿਣਾ ਇੱਧਰ ਕਰ ਦਿਓ ਜੀ ਜਾਂ ਉੱਧਰ ਹੋ ਜਾ, ਅਰਦਾਸ ਇਹ ਕਰੋ ਮਾਲਕ ਮਿਹਰ ਕਰੇ ਅੰਦਰੋਂ ਤੇ ਹੀ ਕਹਿੰਦੇ ਨੇ ਉੱਧਰ ਜਾਏ ਤੋਂ ਹੁਣ ਕੀ ਕਰਾਉਣਾ। ਇਹ ਤੁਰਿਆਂ ਫਿਰਦਿਆਂ ਦੇ ਯਾਰ ਨੇ, ਕੰਮ ਕਰੀ ਜੋ ਬਥੇਰੇ ਯਾਰ ਨੇ, ਬਾਪੂ ਕਮਾ ਕੇ ਲਿਆਏਗਾ ਠੀਕ ਹੈ, ਬਾਅਦ 'ਚ ਕਿੰਨੇ ਪੁੱਛਣਾ। ਇਸ ਕਰਕੇ ਭਾਈ ਸੰਗਤ ਜੀ, ਅਸਲੀ ਨਾਤਾ ਸਿੱਖ ਦਾ ਤੇ ਗੁਰੂ ਦਾ ਜਿਹੜਾ ਕਦੇ ਟੁੱਟਦਾ ਨਹੀਂ। ਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਵਸ ਹੈ ਨਾਨਕ ਸ਼ਾਹੀ ਕੈਲੰਡਰ ਮੁਤਾਬਕ। ਮੈਂ ਭਾਵੇਂ ਗੱਲ ਸਾਹਿਬਜ਼ਾਦਿਆਂ ਦੀ ਕਰਨੀ ਚਾਹੁੰਦਾ ਸਾਂ, ਪਰ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਹੈ, ਉਹਨਾਂ ਨੂੰ ਨਮਸਕਾਰ ਕਰਨੀ ਬਣਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹਿੰਦ ਧਰਮ ਦੀ ਰਾਖੀ ਵਾਸਤੇ ਆਪਣੇ ਆਪ ਦਾ ਬਲੀਦਾਨ ਦਿੱਤਾ। ਅਰਜ ਕਰਦੇ ਰਹੀਦਾ ਗੁਰਦੁਆਰਿਆਂ 'ਚ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ, ਚੰਗੀ ਗੱਲ ਹੈ। ਨਾ ਮਨਾਉਣ ਇਹ ਵੱਖਰੀ ਬਾਤ ਹੈ, ਨਾ ਵੀ ਮਨਾਉਣ, ਸਿੱਖ ਮਨਾਉਣ ਨਾ ਮਨਾਉਣ, ਪਰ ਹਿੰਦੂਆਂ ਨੂੰ ਜ਼ਰੂਰ ਮੰਦਰਾਂ 'ਚ ਮਨਾਉਣਾ ਚਾਹੀਦਾ ਹੈ। ਇਹ ਮੰਦਰ ਹੁੰਦੇ ਹੀ ਨਾ ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਨਾ ਪ੍ਰਾਪਤ ਕਰਦੇ। ਮੰਦਰਾਂ ਵਿੱਚ ਟੱਲ ਨਾ ਵੱਜਦੇ, ਇਹ ਸਾਧ ਸੰਗਤ ਮੰਦਰ ਹੋਣੇ ਹੀ ਨਹੀਂ ਸਨ ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਆਪ ਦਾ ਬਲੀਦਾਨ ਨਾ ਦਿੰਦੇ। ਕਲਗੀਧਰ ਜੀ ਕਹਿੰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕੱਲੂ ਮਹਿ ਸਾਕਾ। ਵੱਡਾ ਸਾਕਾ ਹੋਇਆ ਕਲਯੁਗ ਵਿੱਚ, ਇਹ ਵੱਡਾ ਸਾਕਾ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਵੀ ਪਹਿਲਾਂ ਹੋਈ, ਤਵੀਆਂ ਤੇ ਬੈਠੇ ਸੀਸ ਵਿੱਚ ਗਰਮ ਰੇਤਾ ਪਵਾਇਆ। ਆਪਾਂ ਸਾਰੇ ਜੇਠ ਦੇ ਮਹੀਨੇ ਵਿੱਚ ਸਤਿਗੁਰੂ ਦਾ ਸ਼ਹੀਦੀ ਪੁਰਬ ਮਨਾਉਂਦੇ ਆ, ਬੜੀਆਂ ਥਾਵਾਂ ਤੇ ਮਨਾਇਆ ਜਾਂਦਾ ਹੈ ਸਤਿਗੁਰੂ ਜੀ ਦਾ ਸ਼ਹੀਦੀ। ਪਰ ਸੰਗ ਗੁਰੂ ਅਰਜਨ ਸਾਹਿਬ ਜੀ ਦਾ ਉਹ ਇੱਕ ਵੱਖਰਾ ਵਿਸ਼ਾ ਹੈ, ਕਮਾਲ ਦਾ ਉਹ ਸਮਾਂ, ਉਹ ਸ਼ਹੀਦੀ ਗੁਰੂ ਸਾਹਿਬ ਜੀ ਦੀ। ਹੈਰਾਨ ਹੋ ਜਾਈਦਾ ਪੜ੍ਹ ਸੁਣ ਕੇ ਕਿ ਰੇਤਾ ਵੀ ਗਰਮ, ਸੀਸ ਵਿੱਚ ਪੈ ਰਿਹਾ ਰੇਤਾ ਗਰਮ, ਜਿਹਦੇ ਤੇ ਬੈਠੇ ਨੇ ਉਹ ਤਵੀ ਗਰਮ, ਜੇਠ ਦਾ ਮਹੀਨਾ ਗਰਮ, ਚੰਦੂ ਦਾ ਸੁਭਾਅ ਗਰਮ, ਦੇਗ ਗਰਮ, ਹਰ ਪਾਸੇ ਇੰਨੀ ਗਰਮੀ ਕਿ ਸਾਈ ਮੀਆਂ ਮੀਰ ਵਰਗੇ ਫਕੀਰ ਵੀ ਠੰਡੇ ਨਾ ਰਹਿ ਸਕੇ, ਉਹ ਵੀ ਗਰਮ ਹੋ ਗਏ, ਉਹ ਵੀ ਤੱਤੇ ਹੋ ਗਏ, ਇੰਨੀ ਗਰਮੀ ਆਲੇ ਦੁਆਲੇ ਸੀ, ਪਰ ਸਤਿਗੁਰੂ ਤਵੀ ਤੇ ਬੈਠੇ ਵੀ ਠੰਡੇ, ਸਾਡੇ ਲਈ ਪੂਰਨੇ ਪਾ ਕੇ ਗਏ ਕਿ ਮਨ ਠੰਡੇ ਰੱਖਿਆ ਕਰੋ, ਸਿਮਰਨ ਅਭਿਆਸ ਨਾਲ ਸ਼ਾਂਤੀ ਮਨ ਨੂੰ ਆਉਣੀ ਹੈ। ਇੰਨੀ ਗਰਮੀ ਵਿੱਚ ਵੀ ਗਰਮ ਗਰਮ ਨਹੀਂ ਹੋਏ ਤੇ ਮਹਾਰਾਜ ਸਨ ਜਿਹੜੇ ਤਵੀ ਤੇ ਵੀ ਠੰਡੇ। ਆਰਮੀ ਦੇ ਇੱਕ ਸਿੰਘ ਨੇ ਮੈਨੂੰ ਗੱਲ ਸੁਣਾਈ, ਉਹ ਕਹਿੰਦਾ ਜੀ ਮਹਾਰਾਜ ਸਾਹਿਬ ਦਾ ਸ਼ਹੀਦੀ ਪੁਰਬ ਅਸੀਂ ਮਨਾਉਣ ਲੱਗੇ ਸਾਂ ਗੁਰੂ ਅਰਜਨ ਦੇਵ ਸਾਹਿਬ। ਇੱਕ ਵੱਡਾ ਆਫਿਸਰ ਆਇਆ, ਕਾਮਰੇਡ ਮਾਈਂਡਡ ਸੀ, ਉਹ ਨਹੀਂ ਸੀ ਮੰਨਦਾ ਰੱਬ ਨੂੰ, ਨਾਸਤਿਕ ਬਿਰਤੀ ਦਾ। ਉਹ ਆਇਆ ਜਦੋਂ ਤੇ ਉਹ ਆਉਣ ਸਾਰ ਕਹਿੰਦਾ, ਉਹ ਨੌਜਵਾਨੋ ਕੀ ਕਰਦੇ? ਕਹਿੰਦੇ ਦੱਸਿਆ ਜੀ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਮਨਾ ਰਹੇ, ਸਾਰੇ ਸਿੱਖ ਇਕੱਠੇ ਹੋ, ਸ਼ਹੀਦੀ ਲੰਗਰ ਪੱਕ ਰਿਹਾ ਸੀ, ਪ੍ਰਸ਼ਾਦੇ ਪੱਕ ਰਹੇ ਸਨ, ਲੰਗਰ ਲੱਗਾ। ਉਹ ਕਿਵੇਂ ਹੋਈ ਸੀ ਸ਼ਹੀਦੀ? ਦੱਸਿਆ ਵੀ ਏਦਾਂ ਤਵੀ ਦੇ ਉੱਤੇ ਮਰਜ ਨੂੰ ਭਾਇਆ ਗਿਆ, ਅੱਜ ਵਾਲੇ ਦਿਨ ਗੁਰੂ ਅਰਜਨ ਦੇਵ ਸਾਡੇ ਬਹਿ ਗਏ, ਇਹ ਨਹੀਂ ਹੋ ਸਕਦਾ। ਕਹਿੰਦੇ ਐਵੇਂ ਲੋਕਾਂ ਨੇ ਗੱਲਾਂ ਬਣਾਈਆਂ, ਪੜ੍ਹੇ ਲਿਖੇ ਉਹ ਸਾਰੇ ਆਰਮੀ ਵਾਲੇ ਫੌਜ ਵਾਲੇ, ਤੁਸੀਂ ਇਹਨਾਂ ਗੱਲਾਂ ਤੇ ਵਿਸ਼ਵਾਸ ਕਰਦੇ? ਉਹ ਕਹਿਣ ਲੱਗਾ, ਮੇਰਾ ਪਰਸਨਲ ਤਜਰਬਾ ਹੈ ਵੀ ਕੋਈ ਰੱਬ ਨਹੀਂ ਐਵੇਂ ਗੱਲਾਂ ਬਣਾਈਆਂ, ਛੱਡੋ। ਉਹ ਕਹਿੰਦੇ ਨਹੀਂ ਜੀ, ਸਾਡੇ ਸਤਿਗੁਰੂ ਤੇ ਬੈਠੇ ਸੀ ਤਵੀ ਤੇ, ਐਵੇਂ ਨਹੀਂ ਅਸੀਂ ਮੰਨਦੇ, ਅਸੀਂ ਸਿਧਾਂਤ ਦੇ ਪੁਜਾਰੀ ਆ, ਐਵੇਂ ਨਹੀਂ, ਸਿਧਾਂਤ ਨੂੰ ਮੰਨਣੇ ਆ, ਲਕੀਰ ਦੇ ਫਕੀਰ ਨਹੀਂ। ਭੇਡਾਂ ਵਾਂਗੂ ਇੱਕ ਭੇਡ ਜਿੱਧਰ ਤੁਰ ਪਈ ਬਾਕੀ ਉਹਦੇ ਮਗਰ ਨਹੀਂ ਤੁਰਦੀਆਂ, ਵੇਖ ਕੇ ਹੀ ਅਸੀਂ ਪਿੱਛੇ ਤੁਰਦੇ। ਉਹ ਕਹਿੰਦਾ ਨਹੀਂ, ਐਵੇਂ ਤੁਸੀਂ ਗੱਲਾਂ ਬਣਾਈਆਂ, ਐਵੇਂ ਕਿਵੇਂ ਸ਼ਹੀਦੀ ਹੋ ਜਾਏਗੀ, ਐਵੇਂ ਤਵੀ ਤੇ ਕਿਵੇਂ ਬਹਿ ਜਾਏਗਾ? ਸਿੰਘ ਕਹਿੰਦੇ ਜੀ ਬੈਠੇ ਸੀ ਮਹਾਰਾਜ, ਇੱਦਾਂ ਕਿੱਦਾਂ ਬਹਿ ਜਾਣਗੇ? ਇੱਕ ਥੋੜਾ ਜਿਹਾ ਬਹੁਤਾ ਪਿਆਰ ਵਾਲਾ ਸੀ, ਪੇੜੇ ਪਿਆ ਕਰਦਾ ਸੀ, ਬੈਠੇ ਸਨ ਮਹਾਰਾਜ, ਇੱਦਾਂ ਕਿਵੇਂ ਬਹਿ ਜਾਣਗੇ? ਉਹ ਸਾਡੇ ਸਤਿਗੁਰੂ ਬੈਠੇ ਸਨ, ਇੱਦਾਂ ਕਿਵੇਂ ਬਹਿ ਜਾਣਗੇ? ਛਾਲ ਮਾਰ ਕੇ ਪੇੜੇ ਕਰਦਾ ਕਰਦਾ ਤਵੀ ਤੇ ਬਹਿ ਗਿਆ, ਕਹਿੰਦਾ ਇੱਦਾਂ ਬੈਠੇ ਸਨ। ਏਦਾਂ ਬਹਿ ਗਏ ਤਵੀ ਤੇ, ਚੌਂਕੜਾ ਮਾਰ ਕੇ ਬਹਿ ਗਿਆ। ਉਹ ਜਦੋਂ ਛਾਲ ਮਾਰ ਕੇ ਬੈਠਾ, ਇੰਨਾ ਝਟਕਾ ਪਿਆ ਉਹ ਆਫਿਸਰ ਨੂੰ,
ਉਹਨੂੰ ਤੇ ਲਾ ਲਿਆ, ਨਾਲਦਿਆਂ ਨੇ ਲੱਤਾਂ ਦਾ ਮਾਸ ਸੜ ਗਿਆ, ਪਰ ਆਫੀਸਰ ਦਾ ਮੁੜ ਕੇ ਦਿਮਾਗ ਸੈੱਟ ਨਹੀਂ ਹੋਇਆ, ਹੁਣ ਵੀ ਹੈ। ਆਰਮੀ ਦੇ ਸਿੰਘ ਨੇ ਮੈਨੂੰ ਦੱਸਿਆ ਸੀ, ਕਹਿੰਦੇ ਜੀ ਹੁਣ ਵੀ ਉਹ ਪਾਗਲ ਖਾਨੇ ਵਿੱਚ ਹੈ, ਪਾਗਲ ਹੋ ਗਿਆ, ਮੁੜ ਕੇ ਨਹੀਂ ਸੈੱਟ ਆਇਆ ਦਿਮਾਗ ਉਹਦਾ। ਇੰਨਾ ਉਹਦੇ ਉੱਤੇ ਮਨ ਉੱਤੇ ਅਸਰ ਹੋਇਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਵੀ ਹੋਈ ਸੀ, ਪਰ ਕਲਗੀਧਰ ਕਹਿੰਦੇ ਨੇ ਕਲਯੁੱਗ ਦੇ ਵਿੱਚ ਵੱਡਾ ਸਾਕਾ ਹੋਇਆ। ਵੱਡਾ ਤਾਂ ਆਪਣੇ ਧਰਮ ਦੀ ਰਾਖੀ ਲਈ ਤੇ ਸਾਰੇ ਹੀ ਜਾਨਾਂ ਵਾਰਦੇ ਨੇ, ਇਹ ਹਿੰਦੂਆਂ ਦੀ ਰਾਖੀ ਲਈ ਮਹਾਰਾਜ ਨੇ ਆਪਣੇ ਆਪ ਦਾ ਬਲੀਦਾਨ ਦਿੱਤਾ ਸੀ। ਉਸ ਵੇਲੇ ਆਖਿਆ ਸੀ ਹਿੰਦੂਆਂ ਨੇ ਜਾ ਕੇ ਕਸ਼ਮੀਰੀ ਪੰਡਿਤ ਤੁਰੇ, ਸਾਰੇ ਹਿੰਦੁਸਤਾਨ ਦੇ ਲੋਕ ਨਾਲ ਲਏ। ਆਕਾਸ਼ਵਾਣੀ ਹੋਈ ਵੀ, ਇਤਿਹਾਸਕਾਰਾਂ ਨੇ ਚਿੱਠੀ ਵੀ ਦੱਸਿਆ ਮਿਲੀ, ਭਜੇ ਪੂਜਾ ਕਰਦੇ ਰਹੇ ਮੰਦਿਰ ਵਿੱਚ ਜਾ ਕੇ, ਤੇ ਲਿਖਿਆ ਕਹਿੰਦੇ ਤੁਹਾਡੀ ਰਾਖੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਰ ਸਕਦੇ ਨੇ, ਉੱਥੇ ਚਲੇ ਜਾਓ। ਫਿਰ ਸਾਰੇ ਹਿੰਦੁਸਤਾਨ ਦੇ ਲੋਕ ਸਨ, ਇਕੱਲੇ ਕਸ਼ਮੀਰ ਦੇ ਪੰਡਿਤ ਨਹੀਂ ਸਨ, ਅੱਗੇ ਉਹਨਾਂ ਨੂੰ ਲਾਇਆ ਸੀ, ਜਿਵੇਂ ਹੁਣ ਸਿੱਖ ਕੌਮ ਦੀ ਅਗਵਾਈ ਅਕਾਲ ਤਖ਼ਤ ਕਰਦਾ ਹੈ, ਪਰ ਹੈ ਤੇ ਸਾਰੇ ਸਿੱਖਾਂ ਦੇ। ਕੋਈ ਕੱਲ ਨੂੰ ਮਸਲਾ ਖੜਾ ਹੁੰਦਾ ਸਾਰੇ ਸਿੱਖਾਂ ਦਾ, ਸਾਰੇ ਹਿੰਦੂ ਸਨ ਵਿੱਚੋਂ ਚੁਣਵੇਂ। ਫਿਰ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਤੇ ਫਰਿਆਦੀ ਹੋਏ ਆਨੰਦਪੁਰ ਸਾਹਿਬ, ਲਾਈਨ ਲੱਗ ਗਈ, ਮੱਥਾ ਟੇਕਣ ਵਾਲੀ ਸੰਗਤ ਬੜੀ, ਅੱਜ ਧੋਤੀਆਂ ਬੋਦੀਆਂ ਵਾਲੇ ਕੌਣ ਆ ਗਏ? ਮਹਾਰਾਜ ਕਹਿੰਦੇ ਨੇ ਇਹਨਾਂ ਨੇ ਜਾ ਕੇ ਮੱਥਾ ਟੇਕਿਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਦੱਸੋ ਕੀ ਦੁੱਖ ਹੈ? ਹੱਥ ਜੋੜ ਕੇ ਖਲੋ ਗਏ, ਕਹਿੰਦੇ ਸਾਡਾ ਡੁੱਬਦਾ ਬੇੜਾ ਪਾਰ ਕਰੋ, ਕੋਈ ਨਹੀਂ ਤੁਹਾਡੇ ਬਿਨਾਂ ਰਾਖਾ ਸਾਡਾ। ਮਹਾਰਾਜ ਕਹਿੰਦੇ ਗੱਲ ਦੱਸੋ ਕੀ ਹੈ? ਕਹਿੰਦੇ ਮਹਾਰਾਜ ਸਵਾ ਮਣ ਜਨੇਊ ਲਾ ਕੇ ਫਿਰ ਔਰੰਗਜ਼ੇਬ ਰੋਟੀ ਖਾਂਦਾ ਹੈ, ਸਵਾ ਮਣ ਜਨੇਊ ਲਾ ਕੇ। ਬੜਾ ਧੱਕਾ ਜਨੇਊ ਲਾਉਣ ਵਿੱਚ ਕੀਤਾ ਜਾ ਰਿਹਾ ਹੈ, ਜਿਹੜਾ ਨਹੀਂ ਲਾਂਦਾ ਉਹਨੂੰ ਮਾਰ ਦਿੱਤਾ ਜਾਂਦਾ, ਖਤਮ ਕਰ ਦਿੱਤਾ ਜਾਂਦਾ, ਧੱਕੇ ਨਾਲ ਜ਼ਬਰਦਸਤੀ ਜਨੇਊ ਉਤਾਰੇ ਜਾ ਰਹੇ ਨੇ। ਹੁਣ ਹਿੰਦੂ ਜਨੇਊ ਪਾਉਂਦੇ ਨੇ, ਸਿੱਖਾਂ ਵਾਸਤੇ ਗਾਤਰਾ। ਇੱਕ ਕਹਿੰਦਾ ਜੀ ਗਾਤਰਾ ਵੀ ਤੇ ਜਨੇਊ ਹੀ ਹੋਇਆ, ਵੀ ਜਨੇਊ ਨਹੀਂ ਲਾਹਣਾ ਤੇ ਗਾਤਰਾ ਨਹੀਂ ਲਾਹਣਾ। ਗੁਰੂ ਨਾਨਕ ਨੇ ਤੇ ਕਿਹਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ, ਸੰਤੋਖ ਦਾ ਸੂਤ ਜਤ ਦੀਆਂ ਗੰਢਾਂ ਸੱਤ ਦੇ ਚਾੜ ਵੱਟ, ਇਦਾਂ ਦਾ ਜਨੇਊ ਪਾ ਜੇ ਪਾਣਾ ਹੀ। ਮਹਾਰਾਜ ਗੁਰੂ ਨਾਨਕ ਸਾਹਿਬ ਨੇ ਜਨੇਊ ਨਹੀਂ ਸੀ ਪਾਇਆ, ਇਹ ਵੀ ਤੇ ਜਨੇਊ ਹੀ ਹੈ। ਉਹ ਤੇ ਕਹਿੰਦੇ ਸੀ ਟੁੱਟਦਾ ਹੀ ਨਹੀਂ, ਜਿਹੜਾ ਨਾ ਟੁੱਟੇ ਨਾ ਜਿਹਨੂੰ ਮਲ ਲੱਗੇ ਉਹ ਜਨੇਊ ਪਾਉਣਾ ਚਾਹੀਦਾ। ਇਹ ਤੇ ਸ੍ਰੀ ਸਾਹਿਬ ਹੈ, ਇਹ ਵੀ ਤੇ ਜਨੇਊ ਹੀ ਹੈ, ਸਿੱਖਾਂ ਦੇ ਗਲ ਚ ਪਾ ਦਿੱਤਾ। ਗੁਰੂ ਨਾਨਕ ਦੀ ਫਿਲਾਸਫੀ ਇਹ ਨਹੀਂ ਕਹਿੰਦੀ, ਮੈਨੂੰ ਕਿਸੇ ਨੇ ਕਿਹਾ, ਮੈਂ ਕਿਹਾ ਗੁਰਮੁਖਾ ਜਨੇਊ ਤੇ ਸ੍ਰੀ ਸਾਹਿਬ ਚ ਫਰਕ ਬੜਾ ਹੈ। ਜਨੇਊ ਤਿੰਨ ਤਰ੍ਹਾਂ ਦਾ ਹੈ, ਇੱਕ ਸਿੰਗਲ ਧਾਗੇ ਵਾਲਾ, ਇੱਕ ਡਬਲ, ਇੱਕ ਟ੍ਰਿਪਲ, ਤਿੰਨ ਧਾਗ ਤਿੰਨ ਲੜੀਆਂ ਵਾਲਾ, ਤਿੰਨ ਤਰ੍ਹਾਂ ਦਾ ਜਨੇਊ ਹੁੰਦਾ ਹੈ। ਜੇ ਇੱਕ ਲੜੀ ਵਾਲਾ ਹੈ, ਇੱਕ ਲੜੀ ਵਾਲਾ ਹੈ ਤੇ ਇਹ ਵੈਸ ਹੋਏਗਾ, ਜੇ ਦੋ ਲੜੀਆਂ ਵਾਲਾ ਜਨੇਊ ਹੈ ਤੇ ਖੱਤਰੀ ਹੋਏਗਾ, ਜੇ ਤਿੰਨ ਲੜੀਆਂ ਵਾਲਾ ਪਾਇਆ ਹੈ ਤੇ ਬ੍ਰਾਹਮਣ ਹੋਏਗਾ। ਇਹ ਜਨੇਊ ਤਿੰਨ ਤਰ੍ਹਾਂ ਦਾ ਹੁੰਦਾ ਹੈ, ਅਸਲ ਵਿੱਚ ਤੇ ਫੱਟੀ ਗੱਲ ਚ ਪਾਈ ਹੈ ਵੀ ਮੈਂ ਕਿਹੜੀ ਜਾਤ ਦਾ, ਪਰ ਇੱਥੇ ਇਹ ਨਹੀਂ ਕਿਹਾ ਜਾਂਦਾ ਵੀ ਸਿੱਖ ਜੱਟ ਜਿਹੜਾ ਉਹ ਐਡੀ ਸ੍ਰੀ ਸਾਹਿਬ ਪਾਏਗਾ, ਜਿਹੜਾ ਸ਼ੂਦਰ ਹੈ ਉਹ ਐਡੀ ਸ੍ਰੀ ਸਾਹਿਬ ਪਾਏਗਾ ਤੇ ਫਲਾਣਾ ਇਸ ਰੰਗ ਦਾ ਗਾਤਰਾ ਪਾਏਗਾ। ਇੱਥੇ ਕੋਈ ਮਰਿਆਦਾ ਨਹੀਂ, ਜਨੇਊ ਨਾਲ ਤੁਸੀਂ ਸ੍ਰੀ ਸਾਹਿਬ ਨੂੰ ਨਹੀਂ ਰਲਾ ਸਕਦੇ। ਮਹਾਰਾਜ ਨੇ ਸ੍ਰੀ ਸਾਹਿਬ ਪਵਾਈ, ਕਿਸੇ ਉੱਤੇ ਧੱਕਾ ਹੋ ਰਿਹਾ ਹੋਵੇ ਤੇਰੀ ਪਾਈ ਹੋਈ ਸ੍ਰੀ ਸਾਹਿਬ ਉਸ ਵੇਲੇ ਤਲਵਾਰ ਦਾ ਕੰਮ ਕਰੇ ਤੇ ਤੇਰੇ ਤੇ ਜ਼ੁਲਮ ਹੋਣ ਲੱਗੇ ਢਾਲ ਦਾ ਕੰਮ ਕਰੇ। ਆ ਨਿਸ਼ਾਨ ਦੀ ਰਾਖੀ ਲਈ ਮਹਾਰਾਜ ਨੇ ਸਾਨੂੰ ਕਕਾਰ ਪਵਾਏ ਨੇ। ਨਿੱਕੀ ਜੀ ਸ੍ਰੀ ਸਾਹਿਬ ਕਈ ਗੱਲ ਚ ਲਟਕਾਈ ਫਿਰਦੇ ਨੇ, ਬਸ ਟੋਰ ਖਰਾਬ ਨਾ ਹੋਵੇ। ਕਿਵੇਂ ਪਾਈਏ ਜੀ? ਚਲੋ ਇਹ ਤੇ ਠੀਕ ਹੈ, ਚੋਲਾ ਬਾਬਿਆਂ ਦਾ ਕੰਮ ਹੀ ਹੈ ਵੀ ਅਸੀਂ ਹੁਣ ਪੈਂਟ ਕੋਟ ਪਾਉਣ ਵਾਲੇ ਬੰਦੇ, ਅਸੀਂ ਆ ਕਿੱਥੋਂ ਪਾਈਏ ਐਡੀ ਸ੍ਰੀ ਸਾਹਿਬ? ਇਹ ਕਿਹੜਾ ਭਾਵ ਹੈ? ਇਹਦਾ ਨਹੀਂ ਫਾਇਦਾ ਕੋਈ ਨਹੀਂ ਭਾਈ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਦਾ ਹੁਕਮ ਮੰਨਣਾ, ਕਿਉਂ ਪਾਣੀ ਹੈ, ਕਾਹਦੇ ਲਈ ਪਾਣੀ ਹੈ, ਇਹ ਨਹੀਂ। ਸਿੱਖ ਦਾ ਮਤਲਬ ਨਹੀਂ ਕਿੰਤੂ ਪਰੰਤੂ ਕਰੇ, ਹੁਕਮ ਮੰਨੇ, ਸਤਿਗੁਰੂ ਦਾ ਹੁਕਮ ਮੰਨੇ। ਸ੍ਰੀ ਸਾਹਿਬ ਪਾ ਕੇ ਰੱਖੋ, ਉੱਪਰ ਦੀ ਪਾ ਕੇ ਰੱਖੋ, ਲੁਕੋ ਕੇ ਕਿਉਂ ਰੱਖੀਏ? ਉਹ ਤੇ ਉਹ ਰੱਖਦੇ ਨੇ, ਦੱਸੀ ਨਾ ਕਿਸੇ ਨੂੰ, ਪਾਪ ਚੜ ਜਾਏਗਾ, ਇਨਾਮ ਤੈਨੂੰ ਮਿਲ ਗਿਆ, ਕਿਉਂ ਲੁਕੋਵੋ? ਜਪੋ, ਹੋਰਾਂ ਨੂੰ ਜਪਾਓ, ਇਹ ਕੋਈ ਚੋਰੀ ਦਾ ਮਾਲ ਹੈ ਜਿਹੜਾ ਲੁਕੋ ਕੇ ਰੱਖੋ? ਚੋਰੀ ਵਾਲਿਆਂ ਨੂੰ ਲੁਕੋ ਕੇ ਰੱਖਣਾ ਪੈਂਦਾ, ਕਿਉਂਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਚੋਂ ਹੀ ਚੋਰੀ ਕੀਤਾ। ਆਖੋ ਸਤਨਾਮ,
ਉਹ ਪਿਆਰਿਓ ਗੱਲ ਸੁਣੋ, ਇਹ ਕਿਉਂ ਨਹੀਂ ਦੱਸਦੇ? ਕਿਉਂ ਨਹੀਂ ਦੱਸਦੇ ਕਿਸੇ ਨੂੰ ਗੱਜ ਵੱਜ ਕੇ ਵੀ ਆਹ ਨਾਮ ਹੈ ਸਾਡਾ? ਜੇ ਦੱਸ ਦੇਣਗੇ ਉੱਥੇ ਅੱਪੜਨਾ ਹੀ ਨਹੀਂ ਕਿਸੇ ਨੇ ਇਹਨਾਂ ਦੇ ਗੁਰੂ ਕੋਲ। ਜੇ ਨਾਮ ਇੱਥੇ ਮਿਲ ਜਾਏਗਾ ਉੱਥੇ ਕਿਹੜਾ ਜਾਏਗਾ? ਇਹਦੇ ਵਿੱਚ ਵੀ ਭੇਦ ਹੈ ਰਮਨ ਜੈ। ਇਸੇ ਕਰਕੇ ਕਹਿਣਗੇ ਦੱਸੀ ਨਾ। ਦੱਸਣ ਦਾ ਮਤਲਬ ਵੀ ਤੈਨੂੰ ਦੱਸਦਾ ਹੈ, ਜਿਹੜਾ ਦੂਜਾ ਬੰਦਾ ਪੁੱਛਣ ਵਾਲਾ ਆਵੇ ਉਹ ਸਾਡੇ ਕੋਲ ਆਵੇ, ਇੱਥੇ ਚੱਲ ਕੇ ਆਵੇ, ਸਾਡਾ ਚੇਲਾ ਬਣੇ। ਇੱਥੇ ਚੱਲ ਕੇ ਜਦੋਂ ਆਏਗਾ ਤੇ ਫਿਰ ਉਹ ਸਾਨੂੰ ਗੁਰੂ ਕਹੇਗਾ। ਜੇ ਓਪਨ ਹੋ ਗਿਆ ਤੇ ਫਿਰ ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ ਸਾਡੇ ਕੋਲ ਆਉਣਾ ਹੀ ਨਹੀਂ। ਉਤਸੁਕਤਾ ਵੱਧਦੀ ਹੈ ਜਦੋਂ ਅਸੀਂ ਸੁਣੀਏ ਵੀ ਆਹ ਗੱਲ। ਉਹ ਫਿਰ ਇੱਦਾਂ ਹੁੰਦਾ ਵੀ ਕੀ ਹੈ, ਜੇ ਹੁਣ ਇੱਥੇ ਮੈਂ ਕੋਈ ਗੱਲ ਕਹਿ ਦਿਆਂ ਵੀ ਇੱਕ ਗੱਲ ਹੈ ਅਭਿਆਸੀਆਂ ਵਾਸਤੇ, ਪਰ ਮੈਂ ਪਰਮੇਸ਼ਰ ਦੁਆਰ ਦੱਸਾਂਗਾ, ਉੱਥੇ ਦੱਸਾਂਗਾ, ਇੱਥੇ ਨਹੀਂ ਦੱਸਣੀ। ਤੇ ਕਈ ਇੱਛੁਕ ਹੋ ਜਾਣਗੇ ਵੀ ਉੱਥੇ ਸੁਣ ਕੇ ਆਈਏ ਜਿਹੜੀ ਗੱਲ ਦੱਸਣੀ। ਏਦਾਂ ਇਹਨਾਂ ਨੇ ਤਕਨੀਕ ਹੈ ਇਹਨਾਂ ਦੀ, ਏਦਾਂ ਕਹਿੰਦੇ ਆ ਵੀ ਦੱਸਣਾ ਨਹੀਂ ਕਿਸੇ ਨੂੰ। ਉਹਦਾ ਕਾਰਨ ਇਹ ਆ ਵੀ ਅਗਲਾ ਫਿਰ ਉੱਥੇ ਤੱਕ ਜਾਂਦਾ ਹੈ ਕੀ, ਪਤਾ ਤੇ ਕਰੋ ਹੈ ਕੀ। ਫਿਰ ਉੱਥੇ ਸਿਸਟਮ ਏਦਾਂ ਦਾ ਹੁੰਦਾ ਹੈ, ਇਹ ਮੈਂ ਅਰਜ ਕਰ ਗਿਆ ਸਭ ਪਿੱਛੇ ਦੀਵਾਨ ਵਿੱਚ, ਕੁਆਲਿਟੀ ਨਹੀਂ ਕੁਆਂਟਿਟੀ ਜ਼ਰੂਰ ਹੈ, ਦਿਖਾਵਾ ਜ਼ਰੂਰ ਹੈ। ਲੋਕਾਂ ਨੂੰ ਭਰਮ ਜਾਲ ਵਿੱਚ ਫਸਾਉਣ ਦੇ ਤਰੀਕੇ ਬੜੇ ਆ, ਸਾਡੇ ਕੋਲ ਸੌਦਾ ਬੜਾ, ਸਾਨੂੰ ਵੇਚਣਾ ਨਹੀਂ ਆਉਂਦਾ। ਉੱਥੇ ਦਿਖਾਵਾ ਬੜਾ ਹੈ, ਬੋਰਡ ਬੜੇ ਲੱਗੇ ਨੇ, ਪਰ ਵਿੱਚ ਕੁਛ ਨਹੀਂ। ਰੂਹਾਨੀਅਤ ਦੀ ਗੱਲ ਨਹੀਂ, ਉਹ ਸਿਰਫ ਇੱਕ ਲੋਕਾਂ ਨੂੰ ਭਰਮ ਦੇ ਜਾਲ ਵਿੱਚ ਫਸਾਉਣ ਦਾ ਢੰਗ ਹੈ, ਢੰਗ ਹੈ ਬੜਾ। ਫਿਰ ਕਈ ਸਾਡੇ ਸਿੱਖ ਕਹਿਣਗੇ ਉਹ ਵੀ ਤੇ ਬਾਣੀ ਦੀਆਂ ਗੱਲਾਂ ਕਰਦੇ ਨੇ, ਜੇ ਬਾਣੀ ਦੀਆਂ ਗੱਲਾਂ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਉਂ ਨਹੀਂ ਕਰਦੇ? ਨਿਸ਼ਾਨ ਸਾਹਿਬ ਕਿਉਂ ਨਹੀਂ ਲਾਉਂਦੇ ਆਪਣੇ ਡੇਰਿਆਂ 'ਚ? ਨਿਸ਼ਾਨ ਸਾਹਿਬ ਲਾਓ, ਪ੍ਰਕਾਸ਼ ਕਰ ਲਓ। ਨਹੀਂ, ਜੇ ਪ੍ਰਕਾਸ਼ ਕਰਨਗੇ ਤੇ ਗੁਰਦੁਆਰਾ ਗੁਰੂ ਦਾ ਬਣ ਜਾਏਗਾ, ਫਿਰ ਉਹਨਾਂ ਨੂੰ ਗੁਰੂ ਕਿਹਨੇ ਕਹਿਣਾ? ਗੱਲਾਂ ਜ਼ਰੂਰ ਗੁਰੂ ਗ੍ਰੰਥ ਸਾਹਿਬ ਦੀਆਂ ਕਰਨਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਰਨਗੇ, ਕਿਉਂਕਿ ਜੇ ਗੁਰੂ ਦੀ ਗੱਲ ਬਾਣੀ ਦੀ ਨਾ ਕਰਨਗੇ ਤੇ ਸਿੱਖ ਭੁੱਲੜਾ ਨੇ ਪਿੱਛੇ ਲੱਗਣਾ ਨਹੀਂ, ਤਾਂ ਹੀ ਲੱਗਣਗੇ, ਭੁੱਲ ਗਏ ਜਿਹੜੇ। ਪਰ ਨਹੀਂ ਗੁਰਮੁਖੋ, ਭੁੱਲਣਾ ਨਹੀਂ, ਗੁਰ ਕੀ ਮਤ ਤੂੰ ਲਿਹੇ ਆਨੇ, ਗੁਰੂ ਦੀ ਮਤ ਲਓ। ਭਗਤ ਬਿਨਾਂ ਬਹੁ ਡੂਬੇ ਸਿਆਣੇ, ਸਤਿਗੁਰੂ ਦੇ ਦਰ ਦੇ ਸੇਵਕ ਬਣੋ। ਸੱਚੇ ਪਾਤਸ਼ਾਹ ਸੂਲੀ ਉੱਤੇ ਟੰਗ ਦੇ ਭਾਵੇਂ, ਸੂਲੀ ਉੱਤੇ ਟੰਗ ਦੇ ਮੈਨੂੰ, ਭਾਵੇਂ ਪੁੱਠੀ ਖੱਲ ਲੁਹਾ ਦੇ, ਦੇਗਾਂ ਵਿੱਚ ਉਬਾਲੇ ਦੇ ਦੇ, ਪੈਰਾਂ ਹੇਠਾਂ ਅੱਗ ਵਿਛਾ ਦੇ, ਪੁੱਠਾ ਕਰਕੇ ਭਾਵੇਂ ਸਾਈਆਂ ਤੂੰ ਲਮਕਾ ਦੇ ਖੂਹੇ ਅੰਦਰ, ਜਿਉਂ ਭਾਵੇਂ ਤਿਉਂ ਰੱਖੀ, ਐ ਪਰ ਰੱਖੀ ਆਪਣੇ ਬੂਹੇ ਅੰਦਰ, ਤੇਰੀ ਮਰਜ਼ੀ ਹੈ ਜਿਵੇਂ ਮਰਜ਼ੀ ਰੱਖ, ਪੁੱਠਾ ਲਟਕਾ ਖੂਹ 'ਚ ਲਟਕਾ, ਅੱਗ ਤੇ ਤੋੜ ਦੇਗ 'ਚ ਉਬਾਲ ਦੇ, ਪਰ ਮੈਨੂੰ ਸਭ ਕੁਝ ਪ੍ਰਵਾਨ ਹੈ, ਬੂਹਾ ਤੇਰਾ ਹੋਣਾ ਚਾਹੀਦਾ। ਤੇਰੇ ਦਰਵਾਜ਼ੇ ਅੱਗੇ ਪੁੱਠਾ ਲਟਕਣ ਨੂੰ ਤਿਆਰ, ਤੇਰੇ ਦਰਵਾਜ਼ੇ ਅੱਗੇ ਅੱਗ ਤੇ ਤੁਰਨ ਨੂੰ ਤਿਆਰ, ਤੇਰੇ ਬੂਹੇ 'ਚ ਸੜਨ ਨੂੰ ਤਿਆਰ, ਪਰ ਪਰਾਏ ਬੂਹੇ ਤੇ ਨਾ ਪੀ ਭੇਜੀ ਫਰੀਦਾ, ਬਾਹਰ ਪਰਾਇਆ ਬੈਸਣਾ ਸਾਈ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖੀ ਤਾਂ ਜੀਓ ਸਰੀਰੋਂ ਹੱਲੇ, ਪਰਾਏ ਬੂਹੇ ਤੇ ਨਾ ਭੇਜ, ਮਾਰ ਦੇ ਭਾਵੇਂ ਤੇ ਕੀ ਖਿਮਾ ਕਰਨਾ। ਗੁਰਮੁਖੋ, ਐਡਾ ਦਰ, ਐਡਾ ਘਰ, ਐਡੀਆਂ ਕੁਰਬਾਨੀਆਂ ਭਰਿਆ ਇਤਿਹਾਸ ਛੱਡ ਕੇ ਅਸੀਂ ਆਪ ਹੀ ਤੁਰੇ ਫਿਰਨੇ ਆ, ਕੀ ਕੀਤਾ ਜਾਵੇ? ਅਸੀਂ ਆਪ ਹੀ ਭੁੱਲ ਗਏ ਕਿ ਕਲਗੀਧਰ ਨੇ ਕਿੰਨੇ ਪਰ ਉਪਕਾਰ ਕੀਤੇ ਸਾਡੇ ਲਈ, ਅਸੀਂ ਆਪ ਹੀ ਕਹਿੰਦੇ ਹਾਂ ਕਿ ਸਾਨੂੰ ਇਹ ਰਾਹ ਪਸੰਦ ਨਹੀਂ। ਗੁਰਮੁਖੋ, ਨਵਾਂ ਰਾਹ ਬਣਾਉਣਾ ਸੌਖੀ ਬਾਤ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ ਨੇ ਇੱਕ ਰਾਹ ਬਣਾਇਆ ਜਿਹਨੂੰ ਅਸੀਂ ਕਹਿੰਦੇ ਹਾਂ ਪੰਥ। ਪੰਥ ਦਾ ਅਰਥ ਹੁੰਦਾ ਰਸਤਾ, ਤੇ ਨਿਰਮਲ ਦਾ ਅਰਥ ਹੁੰਦਾ ਉੱਜਲ। ਮਾਰਿਆ ਸਿੱਕਾ ਜਗਤ ਵਿੱਚ ਨਾਨਕ, ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਨੇ ਨਿਰਮਲ ਪੰਥ, ਉੱਜਲ ਪੰਥ ਇੱਕ ਚਲਾਇਆ ਤੇ ਉਹਨੂੰ ਪੱਕਿਆਂ ਕੀਤਾ ਹੈ, ਉਹਨੂੰ ਮਜ਼ਬੂਤ ਕਲਗੀਧਰ ਜੀ ਨੇ ਕੀਤਾ ਹੈ। ਗੁਰਮੁਖੋ, ਜਿਵੇਂ ਕੋਈ ਠੇਕੇਦਾਰ ਰੋਡ ਬਣਾਉਂਦਾ ਨਾ, ਇੱਥੋਂ ਜੰਮੂ ਜਾਣ ਲਈ, ਇੱਥੋਂ ਕਸ਼ਮੀਰ ਜਾਣ ਲਈ, ਇੱਥੋਂ ਸ਼੍ਰੀਨਗਰ ਜਾਣ ਲਈ ਰਾਹ ਬਣੇ ਨੇ, ਰੋਡ ਬਣਿਆ ਹੈ, ਪਹਿਲਾਂ ਕੱਚਾ ਰਸਤਾ ਬਣਦਾ ਫਿਰ ਪੱਕਾ ਬਣਾਇਆ ਜਾਂਦਾ ਹੈ। ਗੁਰੂ ਨਾਨਕ ਨੇ ਸੱਚਖੰਡ ਜਾਣ ਵਾਲਾ ਰਾਹ ਬਣਾ ਦਿੱਤਾ ਸੀ, ਪਰ ਪੱਕਿਆਂ ਨੂੰ ਗੁਰੂ ਗੋਬਿੰਦ ਸਿੰਘ ਨੇ ਕੀਤਾ। ਔਰ ਜਿਵੇਂ ਇੱਥੇ ਇੱਟਾਂ ਪੈਂਦੀਆਂ ਨੇ, ਰੋੜੇ ਪੈਂਦੇ ਨੇ, ਲੁੱਕ ਪੈਂਦੀ ਹੈ, ਬਜਰੀ ਪੈਂਦੀ ਹੈ, ਕਲਗੀਧਰ ਨੇ ਇਸ ਰਾਹ ਨੂੰ ਮਜ਼ਬੂਤ ਕਰਨ ਲਈ ਰੋੜਿਆਂ ਦੀ ਥਾਂ ਆਪਣੀਆਂ ਲਾਲਾਂ ਦੀਆਂ ਹੱਡੀਆਂ ਪਾਈਆਂ ਨੇ, ਤੇ ਲੁੱਕ ਦੀ ਥਾਂ ਆਪਣੇ ਸਾਹਿਬਜ਼ਾਦਿਆਂ ਦਾ ਖੂਨ ਪਾਇਆ ਹੈ, ਫਿਰ ਇਹ ਰਾਹ ਬਣਿਆ। ਐਵੇਂ ਨਹੀਂ ਬਣਿਆ, ਜਿਹਨੂੰ ਅਸੀਂ ਕਹਿੰਦੇ ਹਾਂ ਖਾਲਸਾ ਪੰਥ। ਖਾਲਸਾ ਪੰਥ, ਖਾਲਸ
ਜਿਹਦੇ ਚ ਮਿਲਾਵਟ ਕੋਈ ਨਹੀਂ। ਇਹ ਰਾਹ ਕਲਗੀ ਤਰ ਬਣਾ ਕੇ ਗਏ ਆ, ਇਹ ਸੱਚਖੰਡ ਜਾਣ ਵਾਲਾ ਰਾਹ ਸੀ। ਪਰ ਦੁੱਖ ਇਸ ਗੱਲ ਦਾ ਹੈ, ਅਸੀਂ ਕਹਿੰਦੇ ਬਾਜਾਂ ਵਾਲਿਆ ਤੂੰ ਠੀਕ ਏ ਬਣਾਇਆ ਹੋਣਾ ਰਾਹ, ਸਭ ਜਾਦੇ ਸ਼ਹੀਦ ਕਰਾਏ ਹੋਣਗੇ, ਪਿਤਾ ਵਾਰਿਆ ਹੋਣਾ ਹੈ, ਮਾਂ ਵਾਰੀ ਹੋਣੀ ਹੈ, ਪਰ ਅਸੀਂ ਤੇ ਝਾੜੀਆਂ ਚ ਹੀ ਫਸਣਾ ਹੈ। ਸਾਨੂੰ ਇਹ ਰਾਹ ਪਸੰਦ ਨਹੀਂ, ਅਸੀਂ ਇਸ ਰਾਹ ਤੇ ਨਹੀਂ ਤੁਰਨਾ। ਪਰ ਗੁਰਮੁਖੋ ਰਾਹ ਛੱਡ ਕੇ ਨਾ ਭਟਕੀਏ, ਆਪਾਂ ਪੜ੍ਹਨੇ ਸੁਣਨੇ ਆਏ ਆ, ਪੜ੍ਹਦੇ ਆਏ ਆ, ਹੁਣ ਤੱਕ ਸੁਣਦੇ ਆਏ ਆ। ਸੀਤਾ ਲੀਕ ਨਾ ਟੱਪਦੀ, ਰਾਵਣ ਕਿਉਂ ਚੁੱਕ ਲਜਾਂਦਾ। ਸੀਤਾ ਲੀਕ ਨਾ ਟੱਪਦੀ, ਰਾਵਣ ਕਿਉਂ ਚੁੱਕ ਲਜਾਂਦਾ, ਰਸਤਾ ਛੋੜ ਕੁਰਸਤੇ ਤੁਰਦਾ, ਸੋਈ ਤੱਕੇ ਖਾਂਦਾ। ਰਾਹ ਛੱਡ ਕੇ ਕੁਰਾਹੇ ਪਏਗਾ, ਜਿਹੜਾ ਉਹਨੂੰ ਧੱਕੇ ਖਾਣੇ ਪੈਣਗੇ। ਰਾਹ ਛੱਡ ਕੇ ਕੁਰਸਤੇ ਨਾ ਪਾਓ, ਲੱਖ ਯਤਨ ਕੋਈ ਕਰੇ ਆ ਜਾ ਤੈਨੂੰ ਫਲਾਣੇ ਥਾਂ ਤੇ ਲੈ ਕੇ ਚੱਲਣਾ, ਨਹੀਂ ਗੁਰਮੁਖੋ ਕਲਗੀ ਧਰ ਤੋਂ ਵੱਡਾ ਕੋਈ ਨਹੀਂ। ਬਰਾਬਰ ਬਰਾਬਰ ਫੋਟੋਆਂ ਲਾਣ ਨਾਲ ਕੋਈ ਬਰਾਬਰ ਨਹੀਂ ਹੋ ਜਾਂਦਾ। ਕੁਰਬਾਨੀਆਂ ਵੀ ਵੇਖੋ, ਕਮਾਈਆਂ ਵੀ ਵੇਖੋ, ਕਲਗੀ ਧਰ ਦਾ ਜੀਵਨ ਜਿਹੜੇ ਪਾਸਿਓਂ ਵੇਖੋਗੇ ਹਰ ਪਾਸਿਓਂ ਸਾਡੇ ਸਤਿਗੁਰੂ ਪੂਰੇ ਹੀ ਪੂਰੇ ਸਨ। ਕਿਸੇ ਨੇ ਬੜਾ ਸੋਹਣਾ ਲਿਖਿਆ, ਜਿਸ ਗੜੀ ਮਹਾਂ ਸਿੰਘ ਤੇਰੇ ਪਹਿਲੂ ਮੇ ਲੇਟਾ ਥਾ, ਜੋ ਤੂਨੇ ਉਸਕੇ ਸਾਥ ਕੀ, ਮੈਂ ਉਸ ਗੁਫਤਾਰ ਕੇ ਸਦਕੇ। ਮਹਾਂ ਸਿੰਘ ਕਲਗੀਧਰ ਜੀ ਜਦੋਂ ਤੁਹਾਡੀ ਗੋਦ ਚ ਲੇਟਿਆ ਸੀ, ਜਿਹੜੀ ਤੁਸੀਂ ਮਹਾਂ ਸਿੰਘ ਨਾਲ ਗੁਫ਼ਤਗੂ ਕੀਤੀ, ਮੈਂ ਉਹਦੇ ਤੋਂ ਸਦਕੇ ਜਾਣਾ, ਮੈਂ ਉਹਦੇ ਤੋਂ ਕੁਰਬਾਨ ਜਾਣਾ। ਜਿਸ ਗੜੀ ਮਹਾਂ ਸਿੰਘ ਤੇਰੇ ਪਹਿਲੂ ਮੇ ਲੇਟਾ ਥਾ, ਜੋ ਤੂਨੇ ਉਸਕੇ ਸਾਥ ਕੀ, ਮੈਂ ਉਸ ਗੁਫਤਾਰ ਕੇ ਸਦਕੇ। ਬਖਸ਼ੇ ਕਰਮ ਤੇਰਾ ਨਾ ਬਖਸ਼ੇ ਸ਼ਿਕਾਇਤ ਕਿਆ। ਜੇ ਮਾਲਕਾ ਤੂੰ ਬਖਸ਼ ਦੇਵੇ, ਤੂੰ ਮੈਨੂੰ ਕਵੇਂ ਵੀ ਮੈਂ ਤੈਨੂੰ ਬਖਸ਼ਿਆ ਤੇ ਤੇਰੀ ਕਿਰਪਾ ਹੈ, ਤੇ ਜੇ ਤੂੰ ਮੈਨੂੰ ਕਹੇ ਵੀ ਮੈਂ ਨੀ ਤੈਨੂੰ ਬਖਸ਼ਣਾ, ਤੂੰ ਪਾਪੀ ਹੈ, ਤੂੰ ਗਲਤ ਹੈ, ਤਾਂ ਵੀ ਮੈਨੂੰ ਕੋਈ ਦੁੱਖ ਨਹੀਂ, ਕੋਈ ਦੁੱਖ ਨਹੀਂ। ਬਖਸ਼ੇ ਕਰਮ ਤੇਰਾ ਨਾ ਬਖਸ਼ੇ ਸ਼ਿਕਾਇਤ ਕਿਆ, ਤੇਰੇ ਇਕਰਾਰ ਕੇ ਸਦਕੇ, ਤੇਰੇ ਇਨਕਾਰ ਕੇ ਸਦਕੇ, ਤੇਰੀ ਹਾਂ ਤੋਂ ਵੀ ਕੁਰਬਾਨ, ਤੇਰੀ ਨਾ ਤੋਂ ਵੀ ਕੁਰਬਾਨ। ਤੂੰ ਏਡਾ ਵੱਡਾ ਹੈ, ਤੇਰੇ ਤੇ ਗਿਲਾ ਹੋ ਹੀ ਨਹੀਂ ਸਕਦਾ, ਤੂੰ ਏਡਾ ਵੱਡਾ, ਨਾ ਵੀ ਕਰਦੇ ਤੈਨੂੰ ਵੀ ਮੈਂ ਨੀ ਬਖਸ਼ਣਾ। ਸੱਚੇ ਪਾਤਸ਼ਾਹ ਕਲਗੀਆਂ ਵਾਲਿਆ, ਤਾਂ ਵੀ ਮੈਂ ਤੇਰੇ ਨਾਲ ਰੁੱਸ ਨਹੀਂ ਸਕਦਾ, ਮੈਂ ਇਹ ਨਹੀਂ ਵੀ ਤੇਰੇ ਵਰਗਾ ਦੂਜਾ ਲੱਭ ਲਾਂਗਾ, ਮੈਂ ਕੋਈ ਹੈ ਹੀ ਨੀ ਕੋਈ। ਜਾਈਏ ਤੇ ਜਾਈਏ ਕਿੱਥੇ, ਲੱਭੀਏ ਤੇ ਲੱਭੀਏ ਕਿਹੜਾ, ਉਹ ਥਾਂ ਹੀ ਕੋਈ ਨਹੀਂ, ਕਿੱਥੇ ਜਾਵਾਂ ਤੈਨੂੰ ਛੱਡ ਕੇ। ਇਸ ਕਰਕੇ ਮੈਂ ਅਰਜ਼ ਕਰਾਂਗਾ, ਕਿਸੇ ਦੀ ਸੁਣ ਕੇ ਪਿੱਛੇ ਨਾ ਲੱਗੋ ਵੀ ਫਲਾਣਾ ਗਿਆ ਤੇ ਅਸੀਂ ਵੀ ਚੱਲੀਏ, ਫਲਾਣਾ ਜਾਂਦਾ ਤੇ ਅਸੀਂ ਵੀ ਜਾਈਏ, ਨਾ ਭਾਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਚਰਨਾਂ ਨਾਲ ਜੁੜਨਾ ਹੈ ਤੇ ਛਕਣਾ ਖੰਡੇ ਬਾਟੇ ਦਾ ਅੰਮ੍ਰਿਤ ਹੀ, ਭਾਵੇਂ ਠਹਿਰ ਕੇ ਛਕ ਲਿਓ ਪਰ ਛਕਿਓ ਅੰਮ੍ਰਿਤ। ਲੜ ਲੱਗਣਾ ਗੁਰੂ ਗੋਬਿੰਦ ਸਿੰਘ ਦੇ ਹੀ ਆ, ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਬਖਸ਼ੀ। ਤੇ ਆ ਮਹਾਰਾਜ ਸੱਚੇ ਪਾਤਸ਼ਾਹ ਪੌਣੇ 9 ਸਾਲ ਦੇ ਸਨ ਜਦੋਂ ਕਸ਼ਮੀਰੀਏ ਆਏ ਨੇ, ਪੰਡਿਤ ਮੱਥਾ ਟੇਕਿਆ, ਮਹਾਰਾਜ ਸਾਡਾ ਡੁੱਬਦਾ ਬੇੜਾ ਪਾਰ ਕਰੋ, ਜਨੇਊ ਲਾ ਦੇਣ ਲੱਗਾ ਸਾਰੇ। ਮਹਾਰਾਜ ਆਖਣ ਲੱਗੇ, 5 ਕੁ ਮਿੰਟ ਚੁੱਪ ਕਰ ਗਏ, ਚੁੱਪ ਕਰ ਗਏ, ਨੇਤਰ ਬੰਦ ਨੇ, ਗਹਿਰੀ ਸੋਚ ਵਿੱਚ। ਇਹ ਨਹੀਂ ਚਿੰਤਾ ਹੈ, ਪਰ ਸ਼ਾਇਦ ਅੰਦਰ ਉਡੀਕ ਰਹੇ ਸਨ ਵੀ ਗੋਬਿੰਦ ਰਾਏ ਆਵੇਗਾ, ਅੰਦਰ ਉਡੀਕ ਰਹੇ ਸਨ। ਗੋਬਿੰਦ ਰਾਏ ਜੀ ਆ ਗਏ ਖੇਡਦੇ ਖੇਡਦੇ 9.5 ਸਾਲ ਦੀ ਉਮਰ। ਮੈਂ ਕਹਿੰਦਾ ਬਾਜਾਂ ਵਾਲੇ ਦੀਆਂ ਖੇਡਾਂ ਵੀ ਅਜੀਬ ਸਨ, ਤੀਰਾਂ ਵਾਲਿਆ ਕਰਾਂ ਕਿ ਸਿਫਤ ਤੇਰੀ, ਤੈਨੂੰ ਯਾਦ ਨੇ ਬਚਪਨ ਦੇ ਤੀਰ ਤੇਰੇ, ਤੇਰੇ ਤੀਰ ਉਹ ਤੀਰਾਂ ਨੂੰ ਵਿੰਨਦੇ ਸਨ, ਤੀਰ ਤੀਰਾਂ ਨੂੰ ਜਾਂਦੇ ਸਨ ਚੀਰ ਤੇਰੇ, ਘੜੇ ਭੰਨ ਕੇ ਲੱਖ ਪਨਿਹਾਰ ਨਾਂ ਦੇ ਤੀਰ ਨੈਣਾਂ ਚੋਂ ਕੱਢਦੇ ਸਨ ਨੀਰ ਤੇਰੇ, ਤੇਰੇ ਨੈਣਾਂ ਕੀ ਨਜ਼ਰਾਂ ਦੇ ਤੀਰ ਮਾਰੇ, ਬਣ ਗਏ ਚਾਟੜੇ ਲੱਖ ਰਾਹਗੀਰ ਤੇਰੇ, ਗਿਣਤੀ ਤੇਰੇ ਮਰੀਦਾਂ ਦੀ ਰੱਬ ਜਾਣੇ, ਪੈਰੀ ਪੀਰ ਪੈ ਪੀਰਾਂ ਦੇ ਪੀਰ ਤੇਰੇ, ਤੇਰੀਆਂ ਤੇ ਖੇਡਾਂ ਵੀ ਅਜੀਬ ਸਨ, ਉਸ ਵੇਲੇ ਵੀ ਨੈਣਾਂ ਦੇ ਤੀਰ ਮਾਰਦੇ ਸੋ ਤੇ ਲੱਖਾਂ ਫਕੀਰ ਤੁਹਾਡੇ ਦਰ ਦੇ ਚਾਟੜੇ ਬਣ ਜਾਂਦੇ ਸਨ। ਈਖਣ ਸ਼ਾਹ ਵਰਗੇ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨ ਪਟਨੇ ਦੀ ਧਰਤੀ ਤੇ ਗਏ ਤੇ 9.5 ਸਾਲ ਦੀ ਉਮਰ ਹੈ ਉਸ ਵਕਤ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਦੋਂ ਪੰਡਿਤ ਆ ਕੇ ਫਰਿਆਦ ਪੈ ਕਰਦੇ ਆ ਤੇ ਬਾਹਰੋਂ ਆ ਗਏ ਖੇਡਦੇ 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 ਆ ਗਏ, ਗੋਦ ਵਿੱਚ ਆ ਕੇ ਬਹਿ ਗਏ। ਮਹਾਰਾਜ ਆ ਕੌਣ ਨੇ ਧੋਤੀਆਂ ਬੋਦੀਆਂ ਵਾਲੇ, ਵੱਖਰੇ ਦੇ ਪਹਿਰਾਵੇ ਵਾਲੇ ਨੇ,
ਕਲਗੀਧਰ ਆਖਣ ਲੱਗੇ ਹਿੰਦੂ ਪੰਡਿਤ ਆਏ ਆ, ਸੱਚੇ ਪਾਤਸ਼ਾਹ ਆਖਣ ਲੱਗੇ ਗੋਬਿੰਦ ਰਾਏ ਜੀ ਮਹਾਰਾਜ ਇਹ ਕਿਉਂ ਆਏ ਨੇ, ਇਹਨਾਂ ਦਾ ਧਰਮ ਖਤਰੇ ਚ ਹੈ ਲਾਲ ਜੀ। ਅੱਛਾ ਜੀ ਮਹਾਰਾਜ ਕਿਵੇਂ ਬਚ ਸਕਦਾ ਹੈ, ਇਹਨਾਂ ਦਾ ਧਰਮ ਜਨੇਊ ਲਾ ਰਿਹਾ ਔਰੰਗਜ਼ੇਬ ਬਾਦਸ਼ਾਹ, ਇਹਨਾਂ ਦਾ ਧਰਮ ਬਚਣ ਦਾ ਕੋਈ ਤਰੀਕਾ ਹੋਣਾ ਹੈ, ਕੋਈ ਢੰਗ ਹੋਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਆਖਣ ਲੱਗੇ ਲਾਲ ਜੀ ਕੋਈ ਔਲੀਆ ਅਵਤਾਰ ਹੋਵੇ, ਸਿਰੇ ਦਾ ਪੈਗੰਬਰ ਹੋਵੇ, ਉਹ ਆਪਣੇ ਆਪ ਦਾ ਬਲੀਦਾਨ ਦੇਵੇ, ਫਿਰ ਇਹਨਾਂ ਦਾ ਧਰਮ ਬਚ ਸਕਦਾ। ਗੋਬਿੰਦ ਰਾਏ ਜੀ ਆਖਣ ਲੱਗੇ ਫਿਰ ਮਹਾਰਾਜ ਸੋਚਣ ਵਾਲੀ ਤੇ ਗੱਲ ਹੀ ਕੋਈ ਨਹੀਂ। ਆਖੇ ਕਿਉਂ ਗੋਬਿੰਦ ਰਾਏ, ਤੁਹਾਡੇ ਤੋਂ ਵੱਡਾ ਔਲੀਆ ਅਵਤਾਰ ਹੋਰ ਹੋ ਨਹੀਂ ਸਕਦਾ। ਤਵੱਜੋ ਦਿਓ ਗੁਰਮੁਖੋ। ਗੁਰੂ ਤੇਗ ਬਹਾਦਰ ਸਾਹਿਬ ਆਖਣ ਲੱਗੇ ਲਾਲ ਜੀ ਮੈਂ ਇਹ ਨਹੀਂ ਸੋਚਦਾ, ਮੈਨੂੰ ਮੌਤ ਦਾ ਡਰ ਨਹੀਂ ਵੀ ਜਾਣਾ ਸ਼ਹਾਦਤ ਦੇਣੀ ਹੈ, ਮੈਂ ਸੋਚਣਾ ਤੇਰਾ ਕੀ ਬਣੇਗਾ। ਇਹ ਪਰਖਣ ਵਾਸਤੇ ਸੀ, ਪਤਾ ਸਾਰਾ ਸਿਰਫ ਸਾਡੇ ਲਈ ਪੂਰਨੇ। ਗੋਬਿੰਦ ਰਾਏ ਮੈਂ ਸੋਚਦਾ ਤੇਰਾ ਕੀ ਬਣੇਗਾ, ਨਿੱਕਾ ਜਿਹਾ ਅਜੇ ਮੋਢਿਆਂ ਤੇ ਜ਼ਿੰਮੇਵਾਰੀ ਵੱਡੀ ਆ ਜਾਣੀ, ਪੌਣੇ 9 ਸਾਲਾਂ ਦੀ ਉਮਰ ਹੈ, ਤੇਰੀ ਮਾਂ ਵਿਧਵਾ ਹੋ ਜਾਏਗੀ। ਹੱਥ ਜੋੜ ਕੇ ਖਲੋ ਗਏ, ਸਾਰੀ ਸੰਗਤ ਸੁਣਦੀ ਸੀ, ਭਰਿਆ ਦਰਬਾਰ ਸੀ, ਜਿਨ੍ਹਾਂ ਪਿੱਛੇ ਲੱਗੇ ਫਿਰਦੇ ਹੋ ਇਹਨਾਂ ਦਾ ਇਤਿਹਾਸ ਵੀ ਵੇਖੋ ਕੋਈ ਹੈ ਨਹੀਂ ਕੁਛ ਵੀ। ਗੋਬਿੰਦ ਰਾਏ ਜੀ ਉਸ ਵੇਲੇ ਆਖਣ ਲੱਗੇ ਹੇ ਸੱਚੇ ਪਾਤਸ਼ਾਹ, ਹੇ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀਓ, ਜੇ ਲੱਖਾਂ ਹਿੰਦੂਆਂ ਦੇ ਬੱਚੇ ਅਨਾਥ ਹੋਣੋਂ ਬਚਦੇ ਨੇ ਤੇ ਕੋਈ ਗੱਲ ਨਹੀਂ, ਮੈਨੂੰ ਅਨਾਥ ਹੋ ਜਾਣ ਦਿਓ, ਲੱਖਾਂ ਹਿੰਦੂ ਬੀਬੀਆਂ ਬੱਚਿਆਂ ਦੀਆਂ ਮਾਵਾਂ ਵਿਧਵਾ ਹੋਣੋਂ ਬਚਦੀਆਂ ਨੇ, ਕੋਈ ਗੱਲ ਨਹੀਂ ਸੱਚੇ ਪਾਤਸ਼ਾਹ, ਹਿੰਦੂ ਬੀਬੀਆਂ ਵਿਧਵਾ ਨਾ ਹੋਣ, ਮੇਰੀ ਮਾਂ ਨੂੰ ਵਿਧਵਾ ਹੋ ਜਾਣ, ਕੋਈ ਗੱਲ। ਕਲਗੀਧਰ ਦਾ ਜਿਗਰਾ ਵੇਖੋ ਪਿਆਰਿਓ, ਐਡਾ ਵੱਡਾ ਦਿਨ ਕਿਹਦਾ ਹੋਣਾ ਹੈ। ਇੱਕ ਵਾਰੀ ਕਿਸੇ ਨੇ ਆਖਿਆ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਤੇ ਕਲਗੀਧਰ ਜੀ ਆਖਣ ਲੱਗੇ ਉਹ ਸਿੰਘਾ ਅੱਜ ਸ਼ਹਿਨਸ਼ਾਹ ਆਖਿਆ ਹੀ ਮੁੜ ਕੇ ਨਾ ਆਖੇ, ਕਹਿੰਦਾ ਮਹਾਰਾਜ ਐਡੀਆਂ ਕੁਰਬਾਨੀਆਂ ਪਿਤਾ ਵਾਰਿਆ ਤੁਹਾਨੂੰ ਸ਼ਹਿਨਸ਼ਾਹ ਨਾ ਆਖਾਂ ਤੇ ਕੀ ਆਖਾਂ, ਮਾਂ ਕੁਰਬਾਨ ਕੀਤੀ ਤੁਹਾਨੂੰ ਸ਼ਹਿਨਸ਼ਾਹ ਨਾ ਆਖਾਂ ਤੇ ਕੀ ਆਖਾਂ, ਹੇਮਕੁੰਡ ਸਾਹਿਬ ਦੀ ਧਰਤੀ ਤੇ ਤਪ ਕੀਤਾ, ਸੱਚੇ ਪਾਤਸ਼ਾਹ ਅੰਮ੍ਰਿਤ ਦੀ ਦਾਤ ਦਿੱਤੀ, ਖਾਲਸਾ ਸਜਾਇਆ ਤੁਹਾਨੂੰ ਸ਼ਹਿਨਸ਼ਾਹ ਨਾ ਆਖਾਂ ਤੇ ਕੀ ਆਖਾਂ, ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾਏ, 7 ਤੇ 9 ਸਾਲ ਦੇ ਨੀਹਾਂ 'ਚ ਚਣਵਾਏ, ਸ਼ਹਿਨਸ਼ਾਹ ਨਾ ਆਖਾਂ ਤੇ ਕੀ ਆਖਾਂ। ਮਹਾਰਾਜ ਕਹਿੰਦੇ ਮੁੜ ਕੇ ਨਾ ਆਖੀ, ਚੁੱਪ ਕਰ ਜਾ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆਖਣ ਲੱਗੇ ਡੁੱਬਦੇ ਧਰਮ ਦਾ ਜਦੋਂ ਸਹਾਰਾ ਨਹੀਂ ਸੀ ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ, ਉਦੋਂ ਸਮਾਂ ਸੀ ਪਿਤਾ ਵਾਰਨਾ ਪਿਆ, ਡੁੱਬਦੇ ਧਰਮ ਦਾ ਜਦੋਂ ਸਹਾਰਾ ਨਹੀਂ ਸੀ ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਸੱਚੇ ਪਾਤਸ਼ਾਹ ਕਹਿਣ ਲੱਗੇ ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ, 4 ਪੁੱਤਰ ਸਨ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ, ਓਏ ਮੈਨੂੰ ਮਤ ਸ਼ਹਿਨਸ਼ਾਹ ਤੁਸੀਂ ਕਹੋ ਸਿੰਘੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ, ਮੈਂ ਸ਼ਹਿਨਸ਼ਾਹ ਨਹੀਂ, ਮੈਨੂੰ ਸ਼ਹਿਨਸ਼ਾਹ ਨਾ ਆਖੋ, ਮੈਂ ਤੇ ਕਰਜ਼ਾ ਲੈਣ ਆਇਆ ਸਾਂ। ਕਲਗੀਧਰ ਕਹਿੰਦੇ ਨੇ ਮੈਂ ਤੇ ਕਿਸ਼ਤਾਂ 'ਚ ਕਰਜ਼ਾ ਲਾਇਆ, ਮੈਂ ਸ਼ਹਿਨਸ਼ਾਹ ਨਹੀਂ। ਤੁਹਾਨੂੰ ਗੁਰੂ ਗੋਬਿੰਦ ਸਿੰਘ ਬਾਹਰ ਵਰਗਾ ਜਿਗਰਾ ਕਿੱਥੋਂ ਲੈ ਆਵਾਂਗੇ, ਦੇਖੇ ਬੜੇ ਦਿਲਾਵਰ ਮੈਂ ਦਿਲਾਂ ਵਾਲੇ, ਡਿੱਠਾ ਪਰਖ ਕੇ ਕੁੱਲ ਸੰਸਾਰ ਦਾ ਦਿਲ, ਦੇਖੇ ਦਿਲ ਕਈ ਸੰਤ ਮਹਾਤਮਾ ਦੇ, ਬਲੀ ਗੌਸ ਤੇ ਪੀਰ ਅਵਤਾਰ ਦਾ ਦਿਲ, ਦੇਖੇ ਦਿਲ ਕਈ ਸੰਤ ਮਹਾਤਮਾ ਦੇ, ਮਹਾਰਥੀ ਤੇ ਬਲੀ ਬਲਕਾਰ ਦਾ ਦਿਲ, ਐ ਪਰ ਦਿਲਾਂ ਚੋਂ ਦਿਲ ਕਹਾਉਣ ਵਾਲਾ ਦੇਖਿਆ ਕਲਗੀਧਰ ਅਵਤਾਰ ਦਾ ਦਿਲ, ਐਡਾ ਦਿਲ ਕਿੱਥੋਂ ਆ ਜਾਏਗਾ। ਐਡਾ ਜਿਗਰਾ, ਐਡਾ ਦਿਲ ਕਿੱਥੋਂ ਆ ਜਾਏਗਾ। ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਨ। ਮੈਂ ਅਰਜ ਕਰਦਾ ਰਹਿੰਦਾ ਹੈ, ਅੰਤ ਨਹੀਂ ਪਾ ਸਕਦੇ ਮੱਥੇ ਤੇ ਕੀ, ਇਹੀ ਬੜੀ ਵੱਡੀ ਗੱਲ ਹੈ। ਸਾਨੂੰ ਆਪਣੇ ਆਪ ਤੇ ਮਾਣ ਨਾ ਹੋਵੇ, ਅਸੀਂ ਸਿੰਘ, ਆਪਣੇ ਆਪ ਤੇ ਕਦੇ ਮਾਣ ਨਾ ਕਰੀਏ ਵੀ ਅਸੀਂ ਬੜਾ ਨਾਮ ਜਪਨੇ ਆ, ਅਸੀਂ ਬੜੀ ਸੇਵਾ ਕਰਨੇ ਆ, ਅਸੀਂ ਬੜਾ ਕੀਰਤਨ ਕਰਨੇ ਆ, ਪਰ ਇਸ ਗੱਲ ਦਾ ਬੜਾ ਮਾਣ ਹੈ ਵੀ ਸਾਡੇ ਬਾਪੂ ਵਰਗਾ ਬਾਪੂ ਨਹੀਂ ਕਿਸੇ।
ਸਾਡੇ ਪਿਤਾ ਵਰਗਾ ਪਿਤਾ ਨਹੀਂ ਕਿਸੇ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਰੀਸ ਨਹੀਂ ਕਰ ਸਕਦਾ ਕੋਈ। ਅੱਗੇ ਆਇਆ ਸਭ ਪੜੀ ਸੀ ਧਾਰਨਾ, ਪਿਓ ਮਿਲ ਜਾ ਕਲਗੀ ਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜਾਏ ਉਹਨੇ ਲੈਣਾ ਕੀ ਹੈ ਹੋਰ, ਜਿਹੜਾ ਆਨੰਦਪੁਰ ਦਾ ਵਾਸੀ ਬਣ ਜਾ ਉਹਨੂੰ ਹੋਰ ਕੀ ਚਾਹੀਦਾ। ਤੇ ਮਹਾਰਾਜ ਆਖਣ ਲੱਗੇ ਗੋਬਿੰਦ ਰਾਏ ਜੀ ਪੌਣੇ 9 ਸਾਲ ਦੀ ਉਮਰ ਵਿੱਚ ਪਿਤਾ ਜੀ ਜਾਓ, ਤੁਹਾਡੇ ਬਿਨਾਂ ਕੋਈ ਨਹੀਂ ਇਸ ਡੁੱਬਦੇ ਧਰਮ ਨੂੰ ਬਚਾ ਸਕਦਾ। ਫਿਰ ਪੌਣੇ 9 ਸਾਲ ਦੀ ਉਮਰ ਵਿੱਚ ਛੱਡ ਕੇ ਪਰਿਵਾਰ ਨੂੰ ਗੋ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਤਿਗੁਰ ਕਰ ਅਰਦਾਸਾ ਤੁਰ ਪੈ ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾ ਤੁਰ ਪੈ ਡੁੱਬਦਾ ਧਰਮ ਬਚਾਵਣ ਲਈ। ਆਪਣੇ ਆਪ ਨੂੰ ਫਿਰ ਉੱਥੇ ਸਾਧ ਸੰਗਤ ਆਪਣੇ ਆਪ ਨੂੰ ਖੁਦ ਆਪ ਗ੍ਰਿਫਤਾਰ ਕਰਵਾਇਆ। ਉੱਥੇ ਰਹਿਣ ਵਾਲਾ ਇੱਕ ਬੜਾ ਗਰੀਬ ਆਜੜੀ ਸੀ ਆਗਰੇ, ਜਿਹੜਾ ਕਹਿੰਦਾ ਸੀ ਨਾਮ ਬੜਾ ਰੱਖਿਆ ਗੁਰੂ ਤੇਗ ਬਹਾਦਰ ਸਾਹਿਬ ਤੇ, ਜੇ ਮੈਨੂੰ ਮਿਲ ਪੈਣ ਤੇ ਮੇਰੀ ਤੇ 7 ਕੁਲਾਂ ਤਰ ਜਾਣਗੀਆਂ, ਇੰਨੀ ਮਾਇਆ ਮਿਲ ਜਾਏਗੀ ਇਨਾਮ ਦੀ। ਬਹਾਨਾ ਬਣਾ ਕੇ ਉਹਨੂੰ ਤਾਰਨਾ ਸੀ ਮਹਾਰਾਜ ਨੇ, ਬਹਾਨੇ ਨਾਲ ਸੱਚੇ ਪਾਤਸ਼ਾਹ ਆਗਰੇ ਗਏ, ਉਹਨੂੰ ਨਾਮ ਵੀ ਦਵਾਇਆ, ਗੱਲ ਮੁਕਾਓ ਦਿੱਲੀ ਪਹੁੰਚ ਗਏ ਬਾਦਸ਼ਾਹ ਔਰੰਗਜ਼ੇਬ ਦੀ ਕਚਹਿਰੀ। ਬਾਦਸ਼ਾਹ ਦੀ ਕਚਹਿਰੀ ਲੱਗੀ, ਬਰਾਬਰ ਬਹਾ ਲਿਆ ਮਹਾਰਾਜ ਨੂੰ, ਸਤਿਕਾਰ ਦਿੱਤਾ ਪਹਿਲੀ ਵਾਰੀ। ਕਹਿੰਦਾ ਜੀ ਮੈਂ ਚਾਹੁੰਦਾ ਕਿ ਲੋਕ ਸਿੱਖ ਤੁਹਾਨੂੰ ਮੰਨਦੇ ਨੇ, ਹਿੰਦੂ ਵੀ ਤੁਹਾਡੇ ਕਈ ਸੇਵਕ ਬਣ ਗਏ ਨੇ, ਤੇ ਮੈਂ ਚਾਹੁੰਦਾ ਕਿ ਤੁਸੀਂ ਇਸਲਾਮ ਧਰਮ ਵਿੱਚ ਵੀ ਤੁਹਾਡੀ ਪੂਜਾ ਕੀਤੀ ਜਾਏ, ਤੁਹਾਨੂੰ ਪੂਜਿਆ ਜਾਏ। ਪਰ ਪੂਜਾਂਗੇ ਤਾਂ ਜੇ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ।
तन गुरु तेग बहादुर साहब कह लगे तू दो तो एक करना चाहना भी मैं हिंदू रहन नहीं देना बच्चा हिंदू का रहन नहीं देना शरा बचा जो काफरो नारा सी ओदा काफरो छड़ दियो हिंदू धर्म इस्लाम धर्म च आ जाओ ते महाराज आखन लगे तू दो तो एक करना चाहना है समा थोड़ा रह गया दो तो तीन होणगे आखो सतनाम क्योंकि खालसा पंथ उदों साजिया नहीं सी अजे सिख धर्म पैदा हो गया सी पर खालसा पंथ की सिरजना अजे होनी सी तू दो तो एक करने ने दो तो तीन बन गए गुरु तेग बहादुर साहब कह लगे कहिंदा जी तुसी इस्लाम कबूल कर लो जो मंगोगे मिलेगा पर कहिंदे ने जाना ते एक दिन पैना ही है दुनिया ते छड़ी पैनी दुनिया मुकामे फानी एक दिन फना हो जान वाली दुनिया नू छड़ना ही छड़ना है क्यों फिर असी अपने धर्म तो मुड़कर होइए ये नहीं हो सकता सच्चे पातशाह गुरु तेग बहादुर साहब नू कहिंदा तुहानू बहुत सख्त सजावां दित्तियां जाणगियां कहिंदे कर लै जो करना है आ ठीकरा तेरे सिर पर नंग ठीकर फोर दिलीस सिर प्रभपुर कियो प्यार महाराज ने ठीकरा औरंगजेब दे सिर ते भन्निया है ताई औरंगे दा खात्मा होया ताई मुगल राज दियां जड़ां पट्टियां गईयां ने महाराज जदों नहीं मनदे फिर एक पिंजरे च बंद कीता ना उठिया जाए ना बैठा जाए लम्मे पैणा ते दूर दी गल सिख नाल ने मती दास सती दास दयाले वर्गे गुरसिख मती दास कहिंदा महाराज एक वारी हुक्म करो मैनूं दिल्ली दी इट नाल इट खड़का देंगा गुरु तेग बहादुर साहब कहिंदे आ इन्नी शक्ति तेरे च कित्थों आ गई मती दास कहिंदा जी तुहाडे दर दी सेवा करके महाराज कहिंदे जे दर दी सेवा करके इन्नी शक्ति आ गई इत्थे कमी कोई नहीं आपां करामात नहीं विखाउणी भाणे विच रहिणा मती दास चुप कर गया एक पिछे खलोते सिख ने सुनिया जा दसिया औरंगजेब नूं वाहिगुरु सिपाही ने सुनिया औरंगजेब नूं दसिया कहिंदे मती दास कहिंदा सी मैं दिल्ली दी इट नाल इट खड़का सकना इन्नी करामात है उहदे च उस वेले औरंगजेब ने मती दास नूं सदिया मती दासा तू आ गल कही है भी मैं दिल्ली दी इट नाल इट खड़का सकना मती दास कहिंदा जी कही है गुरु का हुक्म नहीं नहीं ते खड़क जांदी नहीं ते दिल्ली दी इट नाल इट खड़क जानी सी पर मैनू हुक्म नहीं गुरु तेग बहादुर साहब ने रोकिया औरंगजेब आखन लगा तू इस्लाम कबूल कर लै बाकी गल्लां छड मैं अपनी लड़की का रिश्ता कर देंगा तेरे तेनू जे तोड़ लवा मैं गुरु नालों मती दास आखन लगा मरनी मर जांगा मैं गुरु तेग बहादुर साहब नू छड नहीं सकदा सिखी साडी जान है सिद्धांत बदलिया जा सकता है धर्म एक सिद्धांत है सिद्धांत चेंज हो सकता है बदलिया जा सकता है पर सिखी सिखां दी जान है जान नहीं बदली जा सकती जान चेंज नहीं हो सकती मती दास आखन लगा ओए औरंगिया मरनी मर जांगा सिखी नहीं छड़नी कहिंदे फिर बड़ी भयानक मौत मारांगे कहिंदे कर लो जो करना है आरे नाल चीरो दो फाड़ कर दिओ इहदे दो फाड़ कर दिओ आरे नाल चीर दिओ कोई गल नहीं मती दस कहिंदा चिंता ही कोई नहीं आरे नाल चीर दे आरा ता प्यारा लगदा है आरे नाल चीर दे आरा ता प्यारा लगदा है आरे नाल चीर दे आरा ता प्यारा लगदा है आरे नाल चीर दे आरा ता प्यारा लगदा है आरे नाल चीर दे आरा ता प्यारा ਆਰੇ
ਤੋਂ ਧੋਇਆ ਵੀ ਨਹੀਂ ਜਾਣਾ ਤੇਰਾ ਹੱਸਣਾ ਤੇ ਵਕਤ ਇਹ ਤੋਂ ਰੋਇਆ ਵੀ ਨਹੀਂ ਜਾਣਾ ਤੇਰਾ ਮੇਰਾ ਨਾਮ ਤੇ ਤੋਂ ਧੋਇਆ ਵੀ ਨਹੀਂ ਜਾਣਾ ਤੇਰਾ ਹੱਸਣਾ ਤੇ ਵਕਤ ਦਾਗ ਨਹੀਂ ਲੱਗਣ ਦੇਣਾ ਮਤੀ ਦਾਸ ਕਹਿੰਦਾ ਤੂੰ ਹਾਰਾ ਲਿਆ ਕਰ ਲਓ ਜੋ ਕਰਨਾ ਹੈ ਫਿਰ ਗੁਰਮੁਖੋ ਸਮਾਪਤੀ ਤੇ ਚੱਲੀਏ ਮਤੀ ਦਾਸ ਨੂੰ ਹਾਰੇ ਨਾਲ ਚੀਰਨ ਲੱਗੇ ਅੰਤਮ ਇੱਛਾ ਕੀ ਹੈ ਤੇਰੀ ਮੇਰਾ ਸਤਿਗੁਰ ਦੇ ਪਿੰਜਰੇ ਵੱਲ ਮੂੰਹ ਕਰ ਦਿਓ ਜਿਹੜੇ ਪਿੰਜਰੇ ਵਿੱਚ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਬੰਦ ਨੇ ਉਹਦੇ ਵੱਲ ਮੇਰਾ ਮੂੰਹ ਕਰ ਦਿਓ ਮੈਂ ਉਹਨਾਂ ਦੇ ਦਰਸ਼ਨ ਕਰਦੇ ਕਰਦੇ ਸਰੀਰ ਛੱਡਣਾ ਹੈ ਪ੍ਰਾਣ ਪੰਖੇਰੂ ਨਿਕਲਣ ਮੈਂ ਮਹਾਰਾਜ ਦੇ ਦਰਸ਼ਨ ਕਰਦਾ ਹੋਵਾਂ ਗੁਰੂ ਸਾਹਿਬ ਜਿਸ ਪਿੰਜਰੇ ਵਿੱਚ ਸਨ ਉਧਰ ਨੂੰ ਮੂੰਹ ਕਰਕੇ ਜਦੋਂ ਲੱਗੇ ਨਾ ਚੀਰਨ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦਾ ਮਹਾਰਾਜ ਅੰਦਰ ਮਨ ਹੀ ਮਨ ਹਰ ਵਾਰੀ ਆਗਿਆ ਲੈ ਕੇ ਜਾਂਦੇ ਸਾਂ ਜਿੱਥੇ ਜਾਂਦੇ ਸਾਂ ਅੱਜ ਦੁਨੀਆਂ ਛੱਡਣ ਲੱਗੇ ਹਾਂ ਅੱਜ ਕੋਈ ਹੁਕਮ ਨਹੀਂ ਕਰਨਾ ਜਾਂਦੀ ਵਾਰੀ ਕੋਈ ਉਪਦੇਸ਼ ਨਹੀਂ ਦੇਣਾ ਗੁਪਤ ਬੇਨਤੀ ਸੀ ਜਵਾਬ ਵੀ ਗੁਪਤ ਆਇਆ ਬੇਸਮਝ ਜਮਾਨਾ ਕੀ ਜਾਣੇ ਫਕਰਾਂ ਦੀਆਂ ਗੁੱਝੀਆਂ ਰਮ ਜਾਣੇ ਕੌਣ ਸਮਝੇ ਉਸ ਰਮਜ ਨੂੰ ਹੁਣ ਮਹਾਰਾਜ ਸਾਹਿਬ ਨੇ ਕੇਸਾਂ ਚੋਂ ਕੰਘਾ ਕੱਢਿਆ ਕੰਘਾ ਕੱਢ ਕੇ ਦੰਦਿਆਂ ਤੇ ਉਂਗਲ ਫੇਰੀ ਫਿਰ ਕੇਸਾਂ ਦੇ ਵਿੱਚ ਰੱਖ ਲਿਆ ਇੰਨੇ ਚ ਹੀ ਸਮਝਾ ਇਹਨੇ ਮੱਥਾ ਟੇਕਿਆ ਲਾਲੀਆਂ ਚੜ ਗਈਆਂ ਲੈ ਆਓ ਆਰਾ ਕੀ ਸਮਝਾਇਆ ਮਤੀ ਦਾਸਾ ਦੋ ਪੈਸੇ ਦੀ ਲੱਕੜੀ ਹੈ ਕੰਘਾ ਪਰ ਸਿਰ ਤੇ ਰੱਖੀ ਹੈ ਸਾਡੇ ਸਿਰ ਤੇ ਬੈਠਾ ਹੈ ਸਿਰ ਦੇ ਉੱਤੇ ਬੰਨੇ ਆ ਨੂੰ ਕਈ ਵਾਰੀ ਕਹਿੰਦੇ ਤੈਨੂੰ ਹੁਣ ਸਿਰ ਤੇ ਭਾਲਾ ਪਰ ਕੰਘਾ ਅਸੀਂ ਸਿਰ ਤੇ ਬੰਨੇ ਆ ਕਿਉਂ ਭਲਾ ਇਸ ਕਰਕੇ ਮਹਾਰਾਜ ਕਹਿੰਦੇ ਨੇ ਸਾਡੇ ਸਿਰ ਤੇ ਬੈਠਾ ਕੰਘਾ ਦੋ ਪੈਸੇ ਦੀ ਲੱਕੜੀ ਸੀ ਪਰ ਕੰਘਾ ਤਾਂ ਬਣੀ ਇਹਨੇ ਆਪਣੇ ਆਪ ਵਿੱਚ ਆਰੀ ਫਰਵਾਈ ਤਾਂ ਕੰਘਾ ਬਣਦਾ ਜੇ ਆਰੀ ਫਿਰੇ ਜੇ ਆਰੀ ਨਾ ਫਿਰੇ ਤੇ ਫਿਰ ਨੀ ਕਦਰ ਪੈਂਦੀ ਫਿਰ ਲੱਕੜ ਉਹ ਲੱਕੜ ਕਿਸ ਕੰਮ ਹੈ ਤੇ ਮਹਾਰਾਜ ਆਖਣ ਲੱਗੇ ਆਰੀ ਫਰਵਾਈ ਸਾਡੇ ਸਿਰ ਤੇ ਬੈਠੀ ਹੈ ਇਹ ਲੱਕੜੀ ਇਹਦਾ ਸਤਿਕਾਰ ਹੋਇਆ ਹੈ ਅੱਜ ਡਰਨਾ ਆਰੀ ਫਰਵਾ ਲਾ ਆਪਣੇ ਆਪ ਵਿੱਚ ਤੈਨੂੰ ਪੰਥ ਵਿੱਚ ਸਪੰਥ ਸਿਰ ਤੇ ਵਾ ਲਏਗਾ ਇਹ ਕੌਮ ਤੈਨੂੰ ਸਿਰ ਤੇ ਵਾ ਲੈਗੀ ਉਹ ਸ਼੍ਰੋਮਣੀ ਸ਼ਹੀਦਾਂ ਵਿੱਚ ਗਿਣਿਆ ਜਾਏਗਾ ਪਰਵਾਹ ਨਾ ਕਰ ਤਿਆਰ ਹੋ ਜਾ ਤੇ ਮਤੀ ਦਾਸ ਉਸ ਵੇਲੇ ਜਦੋਂ ਮਹਾਰਾਜ ਦਾ ਫਰਮਾਨ ਸਮਝ ਗਿਆ ਸਿਰ ਝੁਕਾ ਦਿੱਤਾ ਤਾਨੂੰ ਸੱਚੇ ਪਾਤਸ਼ਾਹ ਨਮਸਕਾਰ ਕੀਤੀ ਕੇਸ ਦੇ ਕੇ ਕਿਹਾ ਦਸ਼ਮੇਸ਼ ਜੀ ਨੇ ਤੈਨੂੰ ਬਖਸ਼ੀਆਂ ਅੱਜ ਸਰਦਾਰੀਆਂ ਕੰਘਾ ਫੇਰਦੇ ਸਦਾ ਹੀ ਯਾਦ ਰੱਖਣਾ ਕਦੇ ਚੱਲਣੀਆਂ ਸਿਰਾਂ ਤੇ ਆ ਰਹੀਆਂ ਕੱਛ ਕਹੇ ਜਤ ਸੱਤ ਵਿੱਚ ਰਹੀ ਪੂਰਾ ਕੜਾ ਨਹੀਂ ਇਹ ਕੜੀਆਂ ਮਾਰੀਆਂ ਇਹ ਹੱਥ ਕੜੀ ਹੈ ਕੜਾ ਯਾਦ ਰੱਖੀ ਇਹ ਗੁਰੂ ਕੀ ਨਿਸ਼ਾਨੀ ਹੈ ਕੜਾ ਇਹਨੂੰ ਪਾ ਕੇ ਰੱਖਣਾ ਹੈ ਸੱਚੇ ਪਾਤਸ਼ਾਹ ਨੇ ਸਾਨੂੰ ਮਾੜੇ ਕੰਮਾਂ ਤੋਂ ਰੋਕਿਆ ਹੈ ਇਹ ਹੱਥ ਕੜੀ ਸਮਝ ਵੀ ਕਣਕੀ ਧਰਦਾ ਜੇ ਕੜਾ ਪਾਇਆ ਇਹਨਾਂ ਹੱਥਾਂ ਨਾਲ ਗਲਤੀ ਨਾ ਕਰਾਂ ਮੈਂ ਜਦ ਸੱਤ ਦੀ ਨਿਸ਼ਾਨੀ ਕਿਸ਼ਹਿਰ ਹੈ ਸਰਦਾਰੀ ਹੈ ਸਿਰ ਦੇ ਉੱਤੇ ਕੇਸ ਨੇ ਮੈਂ ਜੰਮੂ ਵਾਲਿਆਂ ਨੂੰ ਤੁਹਾਡੇ ਇਲਾਕੇ ਵਾਲਿਆਂ ਨੂੰ ਅਰਜ਼ ਕਰਾਂਗਾ ਇਹਨਾਂ ਨੂੰ ਸੰਭਾਲ ਕੇ ਰੱਖੋ ਮੈਂ ਕੱਲ੍ਹ ਦਾ ਜਦੋਂ ਤੋਂ ਆਇਆ ਮੈਂ ਕਈ ਵਾਰੀ ਇਹ ਗੱਲ ਸਿੰਘਾਂ ਨਾਲ ਸਾਂਝੀ ਕੀਤੀ ਕੱਲ੍ਹ ਦੀ ਇਹਨਾਂ ਦੀਆਂ ਦਾੜੀਆਂ ਇਹਨਾਂ ਦੇ ਕੇਸਾਂ ਨੂੰ ਕਿਸੇ ਨਿਭਾਗੇ ਦੀ ਨਜ਼ਰ ਨਾ ਲੱਗੇ ਕਦੀ ਵੀ
ਇਹਨਾਂ ਦੀਆਂ ਦਾੜੀਆਂ ਇਦਾਂ ਹੀ ਰਹਿਣ, ਇਹਨਾਂ ਦੇ ਕੇਸ ਇਦਾਂ ਹੀ ਰਹਿਣ। ਵੇਖੋ ਪੰਜਾਬ ਦੀ ਧਰਤੀ ਤੇ ਇੰਨੀਆਂ ਦਾੜੀਆਂ ਕੇਸ ਨਹੀਂ ਲੱਭਦੇ, ਇੱਥੇ ਆ ਕੇ ਇੰਨੀ ਖੁਸ਼ੀ ਹੁੰਦੀ ਹੈ। ਹੁਣ ਵੇਖੋ ਯਤਨ ਅਸੀਂ ਕਰਨੇ ਆ ਜ਼ਰੂਰ, ਬਹੁਤ ਕੋਸ਼ਿਸ਼ ਕਰੀਦੀ ਹੈ ਵੀ ਅੰਮ੍ਰਿਤ ਸੰਚਾਰ ਵੀ ਜਦੋਂ ਤੋਂ 10 ਸਾਲ ਹੋ ਗਏ ਆ, ਪਰ ਐਡੇ ਪੰਡਾਲ 'ਚ ਜੇ ਇੱਕ ਲਾਈਟ ਇੱਥੇ ਲਾ ਦਿਓ ਤੇ ਚਾਨਣ ਨਹੀਂ ਹੋਣ ਲੱਗਾ। ਕਿੰਨੀਆਂ ਲਾਈਟਾਂ ਲੱਗੀਆਂ ਨੇ ਤਾਂ ਚਾਨਣ ਹੋਇਆ, ਇੱਕ ਨਾਲ ਨਹੀਂ ਗੱਲ ਬਣੇਗੀ। ਬੁਝੇ ਹੋਏ ਦੀਵਿਆਂ ਨੂੰ ਸਭ ਨੂੰ ਜਗਣਾ ਪੈਣਾ ਹੈ, ਫਿਰ ਭਲਾ ਹੋ ਸਕਦਾ ਹੈ। ਪਤਤਪੁਣਾ ਜ਼ਿਆਦਾ ਫੈਲ ਰਿਹਾ, ਪਤਤਪੁਣਾ ਜ਼ਿਆਦਾ ਫੈਲ ਰਿਹਾ, ਉਹਦਾ ਕਾਰਨ ਹੀ ਇਹ ਹੈ ਕਿ ਜਿੱਦਾਂ ਦਾ ਅੱਜ ਲੋਕ ਟੀਵੀਆਂ ਵਿੱਚ ਵੇਖਦੇ ਨੇ, ਪਹਿਰਾਵਾ ਵੇਖਦੇ ਨੇ, ਉਦਾਂ ਦੇ ਪਾ ਰਹੇ ਨੇ। ਬਹੁਤ ਚੜ੍ਹਦੀ ਕਲਾ ਵਾਲੇ ਨੌਜਵਾਨ ਇੱਥੇ ਵੇਖਣ ਨੂੰ ਮਿਲੇ ਆ, ਦਾੜੀਆਂ ਰੱਖੀਆਂ ਨੇ, ਕੇਸ ਰੱਖੇ ਨੇ। ਮੈਂ ਖਾਸ ਕਰਕੇ ਵੀਰਾਂ ਭਰਾਵਾਂ ਬਜ਼ੁਰਗਾਂ ਨੂੰ ਬੇਨਤੀ ਕਰਾਂਗਾ, ਪੂਰੇ ਡਟ ਕੇ ਇਸ ਗੱਲ ਤੇ ਪਹਿਰਾ ਦਿਓ ਕਿ ਇੱਕ ਵੀ ਬੱਚਾ ਜੇ ਦਾੜੀ ਕੇਸ ਕਟਾਉਂਦਾ, ਸਾਰਾ ਪਿੰਡ ਉਹਦੇ ਘਰ ਬਹਿ ਜਾ ਕਰੋ ਜਾ ਕੇ, ਵੀ ਜਿੰਨਾ ਚਿਰ ਦੁਆਰਾ ਨਹੀਂ ਰੱਖਦਾ ਸਾਂਝ ਖਤਮ ਕਰ ਦਿਆਂਗੇ ਤੇਰੇ ਨਾਲ। ਫਿਰ ਹੌਲੀ ਹੌਲੀ ਕਿਰਪਾ ਹੋਣੀ ਹੈ। ਬਸ ਇਹ ਇੱਕ ਵਾਰੀ ਜੇ ਬਿਮਾਰੀ ਪੈ ਗਈ, ਇਹ ਬਿਮਾਰੀ ਫਿਰ ਖਤਮ ਨਹੀਂ ਹੋਣੀ। ਇੱਕ ਵਾਰੀ ਜੇ ਸ਼ੁਰੂ ਹੋ ਗਈ, ਇਹੋ ਜਿਹੀ ਬਿਮਾਰੀ ਹੈ। ਇਸ ਕਰਕੇ ਭਾਈ ਇਹ ਬੱਚੇ ਰਹਿਣਾ ਤੇ ਨਜ਼ਰ ਨਾ ਲੱਗੇ ਇਹਨਾਂ ਦਾੜੀਆਂ ਕੇਸਾਂ ਨੂੰ। ਕਦੇ ਸਮਾਂ ਆਵੇ ਪੰਜਾਬ ਵਿੱਚ ਵੀ ਅਸੀਂ ਇੱਦਾਂ ਵੇਖੀਏ। ਸਾਡੇ ਉੱਥੇ ਸੰਗਰਾਂਦ ਦਾ ਦੀਵਾਨ ਹੁੰਦਾ ਹੈ, ਗੁਰਦੁਆਰਾ ਪਰਮੇਸ਼ਰ ਦੁਆਰ, ਉਹਦੇ ਵਿੱਚ ਤੇ ਜ਼ਰੂਰ ਅਸੀਂ ਇੱਦਾਂ ਵੇਖਨੇ ਆ ਵੀ ਜਿੰਨੀ ਸੰਗਤ ਬੈਠੀ ਹੁੰਦੀ ਹੈ, ਦਾੜੀਆਂ ਕੇਸਾਂ ਵਾਲੇ ਹੀ ਨਹੀਂ, ਉਹ ਸਾਰੇ ਅੰਮ੍ਰਿਤਧਾਰੀ ਹੁੰਦੇ ਨੇ। ਐਤਕੀ 14 ਨਵੰਬਰ ਨੂੰ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਦਾ ਉਦਘਾਟਨ ਕੀਤਾ, ਨਵੇਂ ਬਣੇ ਦਰਬਾਰ ਸਾਹਿਬ ਦਾ। 1 ਲੱਖ ਤੋਂ ਜ਼ਿਆਦਾ ਸੰਗਤ ਦਾ ਇਕੱਠ ਸੀ, ਕਈ ਸੱਜਣ ਇੱਥੋਂ ਗਏ ਸਨ। 1 ਲੱਖ ਤੋਂ ਜ਼ਿਆਦਾ ਇਕੱਠ ਸੀ, ਉਹਨਾਂ ਦੇ ਵਿੱਚ ਮਸਾਂ ਹੀ 1 ਲੱਖ ਚੋਂ ਮਸਾਂ ਹੀ ਲੱਭਣੇ ਹੋਣ ਤੇ 500-400 ਹੋਣਗੇ ਜਿਹੜੇ ਨਗੂਰੇ ਹੋਣਗੇ। ਜਿੰਨੀ ਸੰਗਤ ਸੀ ਸਾਰੇ ਅੰਮ੍ਰਿਤਧਾਰੀ, ਸਾਰੇ ਦਾੜੀਆਂ ਵਾਲੇ, ਸਾਰੇ ਕੇਸਾਂ ਵਾਲੇ। ਤੇ ਸਾਧ ਸੰਗਤ ਜਿੱਥੇ ਦਾੜੀਆਂ ਕੇਸ ਤੁਸੀਂ ਰੱਖੇ ਆ, ਉੱਥੇ ਜਿਹੜੇ ਨਗੂਰੇ ਆ, ਉਹ ਵੀ ਨਗੂਰੇ ਪੁਣੇ ਦੀ ਜੂਠ ਨੂੰ ਲਾਓ। ਬਿਨਾਂ ਮੁਰਸ਼ਦੋਂ ਰਾਹ ਨਾ ਹੱਥ ਆਉਂਦੇ, ਬਿਨਾਂ ਦੁੱਧ ਨਾ ਰਿੱਝਦੀ ਖੀਰ ਨਹੀਂ। ਮੁਰਸ਼ਦ ਤੋਂ ਬਿਨਾਂ ਰਾਹ ਹੱਥ ਨਹੀਂ ਆ ਸਕਦੇ। ਗੁਰੂ ਵਾਲੇ ਬਣਨਾ ਲਾਜ਼ਮੀ ਹੈ। ਦਾੜੀਆਂ ਕੇਸਾਂ ਨੂੰ ਨਜ਼ਰ ਨਾ ਲੱਗੇ ਕਿਸੇ ਦੀ, ਚੜ੍ਹਦੀ ਕਲਾ ਵਿੱਚ ਰਵੋ, ਕਿਉਂਕਿ ਬੜੇ ਤਰ੍ਹਾਂ ਦੀ ਭਿਆਨਕ ਬਿਮਾਰੀ ਅੱਜ ਫੈਲ ਰਹੀ ਹੈ। ਅੱਜ ਅਸੀਂ ਵੇਖਨੇ, ਅੱਜ ਧਰਮ ਦਾ ਪ੍ਰਚਾਰ ਕਰਨ ਵਾਸਤੇ ਤੁਰੀਦਾ ਸੌਖਾ ਨਹੀਂ, ਡਟ ਕੇ ਗੱਲ ਕਹਿਣੀ। ਅੱਜ ਦੇ ਸਮੇਂ 'ਚ ਵੇਖੀਦਾ ਕਈ ਸਾਡੇ ਬੰਦੇ ਸਾਡੇ ਨਾਲ ਦੇ ਸਿੱਖ ਹੀ ਸਿੱਖਾਂ ਦੀ ਵਿਰੋਧਤਾ ਕਰੀ ਜਾਂਦੇ ਆ। ਕਈ ਸਿੱਖ ਹੀ ਅੰਮ੍ਰਿਤਧਾਰੀ ਨੇ, ਕਈ ਏਦਾਂ ਦੇ ਲੋਕ ਵੀ ਨੇ, ਉਹ ਵੀ ਨਹੀਂ ਇਸ ਗੱਲ ਨੂੰ ਚੰਗਾ ਸਮਝਦੇ ਵੀ ਅੰਮ੍ਰਿਤ ਸੰਚਾਰ ਹੋਵੇ, ਲੋਕ ਗੁਰੂ ਵਾਲੇ ਬਣਨ, ਲੋਕ ਸਿੰਘ ਬਣਨ। ਅੱਜ ਦੇ ਸਮੇਂ ਵਿੱਚ ਸਿੱਖੀ ਦੇ ਪ੍ਰਚਾਰ ਵਾਸਤੇ ਜਿੰਨੀਆਂ ਔਕੜਾਂ ਆਉਂਦੀਆਂ ਨੇ, ਇਹ ਸਾਨੂੰ ਕਦੇ ਇਕੱਲੇ ਬਹਿ ਕੇ ਪੁੱਛ ਕੇ ਵੇਖੋ, ਫਿਰ ਮੈਂ ਦੱਸ ਸਕਣਾ। ਸੌਖੀ ਬਾਤ ਨਹੀਂ ਅੰਮ੍ਰਿਤ ਦੀ ਗੱਲ ਕਰਨੀ, ਅੱਜ ਦੇ ਸਮੇਂ 'ਚ ਸੌਖੀ ਨਹੀਂ। ਜਦੋਂ ਜਦੋਂ ਜਿਨ੍ਹਾਂ ਨੇ ਅੰਮ੍ਰਿਤ ਦੀ ਗੱਲ ਕੀਤੀ ਹੈ, ਲੱਖਾਂ ਲੋਕ ਨੇ ਉਹਨਾਂ ਦੀ ਵਿਰੋਧਤਾ ਵਾਸਤੇ ਵੀ ਤੁਰ ਪੈਂਦੇ ਨੇ ਨਾਲ ਨਾਲ। ਇਹ ਫਿਰ ਪਤਾ ਲੱਗਦਾ ਜਦੋਂ ਇਸ ਰਾਹ ਤੇ ਤੁਰੀਏ, ਨਾਲ ਇਕੱਠੇ ਹੋ ਕੇ ਜੇ ਤੁਰੀਏ ਤੇ ਪ੍ਰਚਾਰ ਹੋਵੇਗਾ ਹੀ ਫਿਰ। ਪਰ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬੜੇ ਆ, ਬੜੇ ਪੰਥਕ ਕਹਾਉਣ ਵਾਲੇ ਆ, ਬੜੇ ਨੇ ਜਿਹੜੇ ਧਰਮ ਦੇ ਪ੍ਰਚਾਰ ਦੀ ਗੱਲ ਕਰਦੇ ਆ, ਪਰ ਉਹਨਾਂ ਨੂੰ ਦਰਦ ਨਹੀਂ ਸਿੱਖੀ ਨਾਲ, ਪੰਥ ਦਾ ਦਰਦ ਨਹੀਂ। ਨਹੀਂ ਤੇ ਚਲੋ ਜੇ ਕਰਨ ਨਹੀਂ ਕੁਝ ਜੋਗੇ, ਘੱਟ ਤੋਂ ਘੱਟ ਇੰਨਾ ਤੇ ਕਹਿ ਸਕਦੇ ਆ, ਸ਼ਾਬਾਸ਼ ਚੰਗਾ ਕਰੀ ਚੱਲੋ, ਇੰਨਾ ਹੀ ਬੜਾ ਹੁੰਦਾ। ਸ਼ਾਬਾਸ਼ ਜਿਵੇਂ ਡਟੇ ਹੋ ਡਟੇ ਰਹੋ, ਪ੍ਰਚਾਰ ਹੋਵੇ, ਅੰਮ੍ਰਿਤਧਾਰੀ ਹੋਣ ਸੰਗਤਾਂ, ਸਿੰਘ ਸੱਜਣ। ਆ ਦਾੜੀਆਂ ਕੇਸ ਵੇਖਨੇ ਆ, ਇੰਨਾ ਮਨ ਖੁਸ਼ ਹੁੰਦਾ ਹੈ। ਪਰ ਇਹੀ ਅਰਦਾਸ ਹੈ ਵੀ ਇਹਨਾਂ ਨੂੰ ਸੰਭਾਲ ਕੇ ਰੱਖਿਓ, ਇਸੇ ਤਰ੍ਹਾਂ ਰੱਖਿਓ, ਚੜ੍ਹਦੀ ਕਲਾ ਵਿੱਚ ਰਵੋ। ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਪੰਜਾਬ ਦੀ ਧਰਤੀ ਤੇ ਬਹੁਤ ਥੋੜੇ ਨੌਜਵਾਨ ਕੇਸਾਂ ਧਾਰੀ ਲੱਭਦੇ ਨੇ, ਪੱਗਾਂ ਵਾਲੇ ਲੱਭਦੇ ਨੇ, ਪਰ ਤੁਸੀਂ ਇਹਨਾਂ ਦਸਤਾਰਾਂ ਨੂੰ ਸੰਭਾਲ ਕੇ ਰੱਖਿਆ। ਅਸਲ ਵਿੱਚ ਦਸਤਾਰ ਨਹੀਂ ਸਿਰ ਤੇ ਰੱਖੀ, ਇਹ ਕਲਗੀਧਰ ਦਾ ਹੱਥ ਤੁਸੀਂ ਸਿਰ ਤੇ ਰੱਖਿਆ ਹੋਇਆ, ਇਹ ਗੁਰੂ ਗੋਬਿੰਦ ਸਿੰਘ ਦਾ ਹੱਥ ਹੈ ਜਿਹੜਾ ਤੁਸੀਂ ਆਪਣੇ ਸਿਰ ਤੇ ਟਿਕਾਇਆ ਹੋਇਆ। ਇਹਨਾਂ ਦਸਤਾਰਾਂ ਨੂੰ ਸੰਭਾਲ ਕੇ ਰੱਖੋ, ਸੌਖਾ ਨਹੀਂ। ਮਤੀ ਦਾਸ ਸੱਚ ਕਹਿੰਦਾ ਸੀ, ਕਹਿਣ ਲੱਗੇ ਆਰੇ ਨਾਲ ਚੀਰਿਆ ਜਾਏਗਾ, ਸਿਰ ਤੇ ਰੱਖ ਲਿਆ ਆਰਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਵੱਲ ਵੇਖ ਰਿਹਾ, ਕਹਿੰਦਾ ਜਲਾਦੋ ਹੌਲੀ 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 ਆਰਾ ਚਲਾਇਓ। ਕਹਿੰਦੇ ਕੀ ਗੱਲ, ਦਰਦ ਹੁੰਦਾ ਹੈ? ਕਹਿੰਦਾ ਨਹੀਂ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਮੇਰਾ ਜਪਜੀ ਸਾਹਿਬ ਦਾ ਪਾਠ ਪੂਰਾ ਹੋ ਜਾਵੇ। ਹੌਲੀ ਹੌਲੀ ਆਰਾ ਚਲਾਇਓ। ਜਲਾਦ ਆਰਾ ਚਲਾਉਂਦੇ ਗਏ, ਭਾਈ ਮਤੀ ਦਾਸ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ। ਕਹਿੰਦੇ ਨੇ ਦੋ ਫਾੜ ਹੋ ਗਏ,
एक सज्जे डिग पिया एक खब्बे डिग पिया दो शरीर दे फाड़ हो गए दोवां विचों आवाज आउंदी रही जिन्नी नाम ते आया गए मसकत काल नानक ते मुख उजले केती छुट्टी साध संगत भाई मती दास शहीद हो गया भाई सती दास नूं रूह च लपेट के साड़िया गया भाई दयाला जी नूं देग विच उबालिया गया गुरु तेग बहादुर साहब किवें ना किवें मन जाणगे जदों सामने मौत वेखणगे ते डर जाणगे पर मर साहब कहिंदे ने कबीर ऐसी होए परी मन को भावत कीन मरने ते क्या डरपना जब हाथ संदौरा लीन मोहे मरने का चाओ है मरो तो हर के द्वार मत हर पूछे कौन है परा हमारे बार गुरु तेग बहादुर साहब कहिंदे आ साडे पहले पातशाह गुरु नानक देव जी शुरुआती सिखी दी इत्थों करके गए आ जे आउणा ही इस घर विच जो तो प्रेम खेलन का चाओ सिर धर तली गली मुरी आओ इत मार्ग पैर तरीजै सिर दीजै कान न कीजै सिर धर के तली ते आवी लगना ते प्रेम दी गली धर के तली ते आवी लगना ते प्रेम दी गली लंगना जे प्रेम दी गली भज के तलवार नूं वेख के वड्डे वड्डे लोग मन जांदे सन डर जांदे सन उन्हें आके बड़े पैंतरे खेडे निहंग सिंह जिवें गतका खेडदे आ कदे सज्जे नूं कदे खब्बे नूं तलवार घमाउंदा लंघदा है मैं गुरु तेग बहादुर साहब नूं डरा देंगा ईन मन जाणगे गुरु तेग बहादुर साहब सारी जिंदगी च नहीं हसे इक्को वारी हसे ने उह जलाद नूं भुड़कदे नूं वेख के इक्को वारी हसे ने सारी जिंदगी वेखो गुरमुखो मुस्कुराउणा होर चीज है हसना होर चीज
गुरु तेग बहादुर साहब जी साहब जी की जिनी भी जीवनी है बाणी है गुरु ग्रंथ साहब च दर्ज है जेडी वो सारी वैरागमई नवें पातशाह दे श्लोक आपां भोग वेले सरवण करने आ वो सारे वैरागमई ने बड़े वैराग में आके गुरु तेग बहादुर साहब ने बाणी रची बहुत वैराग च रहिंदे सन हर वेले इको वारी जिंदगी च हसे ते हसे उदों जदों मौत सामने सी लोग हसदे ने रोंदे उदों ने जदों मौत सामने होवे पर सतगुरु हसे उदों जदों जलाद कदे सज्जे नूं जांदा कदे खब्बे नूं जांदा है मर कहिंदे क्यों एवें तू भुड़कदा फिरना है असीं इस्लाम नहीं कबूल करना जलाद नूं महाराज साहब कहिंदे जलाद कहिंदा मैं खानदानी जलाद हां मेरा दादा जलाद मेरा परदादा जलाद मेरे दादे दा दादा जलाद असी खानदानी जलाद है मैं मना लेना है मर कहिंदे तू खानदानी जलाद है ते मैं खानदानी शहीद ਤਾਂ ਤੁਹਾਡਾ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਤੇਰੀ ਤੇਗ ਤੋਂ ਡਰਦੇ ਨਹੀਂ ਅਸੀਂ ਕਰ ਲੈ ਜੋ ਕਰਨਾ ਹੈ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਸ਼ਹੀਦ ਕਰਨ ਦਾ ਸਮਾਂ ਆਇਆ ਮਰ ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰਾਂਗੇ ਜਦੋਂ ਸੀਸ ਨੀਵਾਂ ਕਰਾਂਗੇ ਤੇ ਵਾਰ ਕਰੀ ਫਿਰ ਗੁਰਮੁਖੋ ਗੁਰੂ ਤੇਗ ਬਹਾਦਰ ਸਾਹਿਬ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ ਤੇ ਭਾਈ ਜੈਤੇ ਨੂੰ ਮਹਾਰਾਜ ਸਾਹਿਬ ਨੇ ਪਹਿਲਾਂ ਕਿਹਾ ਸੀ ਸਾਡਾ ਸੀਸ ਸੰਭਾਲ ਲਈ ਮਹਾਰਾਜ ਨੇ ਕਿਹਾ ਸੀ ਜੈਤਾ ਬਾਅਦ ਵਿੱਚ ਅੰਮ੍ਰਿਤ ਛੱਕ ਕੇ ਜੀਵਨ ਸਿੰਘ ਬਣਿਆ ਪਹਿਲਾਂ ਨਾਂ ਉਹਦਾ ਭਾਈ ਜੈਤਾ ਹੀ ਸੀ ਜਲਾਦ ਨੇ ਕੀਤਾ ਵਾਰ ਜਦੋਂ ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਸਿਰ ਨੀਵਾਂ ਕੀਤਾ ਸੀਸ ਧੜ ਤੋਂ ਜੁਦਾ ਹੋ ਗਿਆ ਡਰੇ ਨਹੀਂ ਚਾਂਦਨੀ ਚੌਂਕ ਦੇ ਵਿੱਚ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਹਿੰਦੂਆਂ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਆਪ ਦਾ ਬਲੀਦਾਨ ਦੇ ਗਏ ਮਹਾਰਾਜ ਕਹਿੰਦੇ ਨੇ ਇਹਦੇ ਪਾਪਾਂ ਦਾ ਘੜਾ ਭਰਨਾ ਹੀ ਨਹੀਂ ਜਿੰਨਾ ਚਿਰ ਇਹ ਸਾਨੂੰ ਸ਼ਹੀਦ ਨਹੀਂ ਕਰੇਗਾ ਜਦੋਂ ਪਾਪਾਂ ਦਾ ਘੜਾ ਭਰੇਗਾ ਫਿਰ ਇਹ ਮੁਗਲ ਰਾਜ ਦੀ ਜੜ ਪੁੱਟੀ ਜਾਏਗੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਤਾਂ ਔਰੰਗੇ ਦੇ ਪਾਪਾਂ ਦਾ ਘੜਾ ਭਰਿਆ ਤੇ ਧਿਆਨ ਦੇਣਾ ਗੁਰਮੁਖੋ ਭਾਈ ਜੈਤੇ ਨੂੰ ਮਹਾਰਾਜ ਨੇ ਆਖਿਆ ਸੀ ਸੀਸ ਸੰਭਾਲੀ ਤੇ ਭਾਈ ਜੈਤਾ ਇਤਿਹਾਸਕਾਰਾਂ ਨੇ ਇੱਥੇ ਕਈਆਂ ਨੇ ਲਿਖਿਆ ਵੀ ਉੱਡ ਕੇ ਸੀਸ ਭਾਈ ਜੈਤੇ ਦੀ ਗੋਦ 'ਚ ਆ ਗਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਤੇ ਕਰਾਮਾਤ ਦੇ ਵਿਰੁੱਧ ਸਾਰਾ ਇਤਿਹਾਸ ਇੱਥੇ ਇਹ ਹੈ ਵੀ ਕਰਾਮਾਤ ਨਹੀਂ ਮਹਾਰਾਜ ਨੇ ਵਿਖਾਈ ਉੱਡ ਕੇ ਸੀਸ ਚਲਿਆ ਗਿਆ ਤੇ ਫਿਰ ਕਰਾਮਾਤ ਹੋ ਗਈ ਕਰਾਮਾਤ ਕਹਿੰਦਾ ਸੀ ਔਰੰਗਜ਼ੇਬ ਵਿਖਾਓ ਮਹਾਰਾਜ ਨੇ ਕਰਾਮਾਤ ਨਹੀਂ ਵਿਖਾਈ ਜੈਤੇ ਨੂੰ ਕਿਹਾ ਸੀਸ ਸੰਭਾਲੀ ਭਾਈ ਜੈਤਾ ਵੇਖਦਾ ਹੈ ਛਪਾਈ ਪਹਿਰੇ ਤੇ ਖਲੋਤੇ ਨੇ ਸੀਸ ਵੀ ਪਿਆ ਧੜ ਵੀ ਪਿਆ ਹਵਾ ਬੜੀ ਤੇਜ਼ ਚੱਲ ਪਈ ਬਹੁਤ ਤੇਜ਼ ਹਵਾ ਵਗਦੀ ਹੈ ਤੇ ਉਸ ਵੇਲੇ ਹਨੇਰੀ ਬੜੀ ਹੋਣ ਕਰਕੇ ਦੋ ਪਹਿਰੇਦਾਰ ਕੋਲ ਖਲੋਤੇ ਨੇ ਮੂੰਹ ਤੇ ਉਹਨਾਂ ਨੇ ਕੱਪੜਾ ਲਿਆ ਰੇਤ ਉੱਡਦੀ ਹੈ ਪਾਸੇ ਕਰਦੇ ਨੇ ਕੱਪੜਾ ਥੋੜੇ ਚਿਰ ਬਾਅਦ ਵੇਖ ਲੈਂਦੇ ਨੇ ਵੀ ਸੀਸ ਵੀ ਪਿਆ ਧੜ ਵੀ ਪਿਆ ਜੈਤਾ ਬੜਾ ਚਿੰਤਾ ਵਿੱਚ ਹੈ ਉੱਥੇ ਇਹਦਾ ਘਰ ਸੀ ਇਹਦਾ ਪਿਤਾ ਆਖਣ ਲੱਗਾ ਗਿਆ ਰਾਮ ਬੇਟਾ ਚਿੰਤਾ ਤੋਂ ਰਹਿ ਚਿੰਤਾ ਕਿਉਂ ਤੈਨੂੰ ਇੰਨੀ ਇੱਧਰ ਨੂੰ ਕਦੇ ਇੱਧਰ ਨੂੰ ਜਾਣਾ ਗੱਲ ਕੀ ਹੈ ਕਹਿੰਦਾ ਜੈਤਾ ਮਾਰ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਤੋਂ ਜੁਦਾ ਕਰ ਦਿੱਤਾ ਗਿਆ ਤੇ ਮੈਂ ਸੀਸ ਲੈ ਕੇ ਜਾਣਾ ਆਨੰਦਪੁਰ ਸਾਹਿਬ ਕਹਿੰਦੇ ਲੈ ਜਾ ਕਹਿੰਦਾ ਮੈਂ ਮੁਸ਼ਕਲ ਇਹ ਬਣ ਗਈ ਹੈ ਵੀ ਸੀਸ ਕੋਲ ਪਹਿਰੇਦਾਰ ਨੇ ਕੱਪੜਾ ਉੱਤੇ ਸੀਸ ਤੇ ਪਾਇਆ ਹੈ ਜੇ ਮੈਂ ਸੀਸ ਚੁੱਕ ਕੇ ਲੈ ਗਿਆ ਉਹਨਾਂ ਨੂੰ ਪਤਾ ਲੱਗ ਜਾਏਗਾ ਮੈਨੂੰ ਫੜ ਲੈਣਗੇ ਮੈਨੂੰ ਮਾਰ ਦੇਣ ਕੋਈ ਗੱਲ ਨਹੀਂ ਸੀਸ ਦੀ ਬੇਅਦਬੀ ਕਰ ਹੋ ਜਾਏਗੀ ਫਿਰ ਚਾਹੁੰਦਾ ਕੀ ਹੈ ਮੈਂ ਚਾਹੁੰਦਾ ਉਹ ਸੀਸ ਚੁੱਕਾਂ ਤੇ ਸੀਸ ਦੀ ਥਾਂ ਤੇ ਸੀਸ ਰੱਖ ਦਿਆਂ ਸੀਸ ਚੁੱਕਾਂ ਸੀਸ ਦੀ ਥਾਂ ਤੇ ਸੀਸ ਰੱਖ ਦਿਆਂ ਉਸ ਵੇਲੇ ਗੁਰਮੁਖੋ ਭਾਈ ਜੈਤੇ ਦੀ ਗੱਲ ਸੁਣ ਕੇ ਆ ਗਿਆ ਰਾਮ ਕਹਿੰਦਾ ਹੈ ਸੀਸ ਤੇ ਹੁਣ ਲੱਭਣਾ ਨਹੀਂ ਸੀਸ ਕਿੱਥੋਂ ਆਵੇ ਕਹਿੰਦਾ ਮੈਂ ਬਥੇਰਾ ਖਾ ਹੰਢਾ ਲਿਆ ਹੈ ਬਥੇਰਾ ਖਾ ਹੰਢਾ ਲਿਆ ਹੈ ਪੁੱਤਰਾ ਸਿਰ ਧੜ ਤੋਂ ਜੁਦਾ ਕਰਦੇ ਲੱਕੜੀ ਨਾਲ ਲੱਗ ਕੇ ਲੋਹਾ ਵੀ ਤਰ ਜਾਏਗਾ ਮੇਰਾ ਵੀ ਪਾਪੀ ਦਾ ਭਲਾ ਹੋ ਜਾਏਗਾ ਤੇ ਭਾਈ ਜੈਤਾ ਆਖਣ ਲੱਗਾ ਪਿਤਾ ਜੀ ਬੱਚੇ ਮਾਂ ਪਿਓ ਦੀ ਸੇਵਾ ਕਰਦੇ ਨੇ ਸਿਰ ਨਹੀਂ ਵੱਢਦੇ ਕਹਿੰਦੇ ਨਹੀਂ ਵੱਢਦੇ ਸਿਰ ਪਰ ਸਿੱਖੀ ਕਮਾਉਣ ਲਈ ਜੇ ਸੰਮਣ ਆਪਣੇ ਪੁੱਤ ਮੂਸਣ ਦਾ ਸਿਰ ਵੱਢ ਸਕਦਾ ਹੈ ਪਿਓ ਪੁੱਤਰ ਦਾ ਸਿਰ ਵੱਢ ਸਕਦਾ ਹੈ ਤੇ ਅੱਜ ਸਿੱਖੀ ਕਮਾਉਣ ਲਈ ਪੁੱਤਰ ਪਿਓ ਦਾ ਸਿਰ ਕਿਉਂ ਨਹੀਂ ਵੱਢ ਸਕਦਾ ਮੇਰਾ ਭਲਾ ਹੋ ਜਾਏਗਾ ਤੂੰ ਸਿਰ ਮਹਾਰਾਜ ਦਾ ਸੀਸ ਲੈ ਜਾ ਮੇਰਾ ਸੀਸ ਰੱਖ ਦੇ ਉਹਨੇ ਆਪਣੇ ਪਿਤਾ ਦਾ ਸੀਸ ਵੱਢਿਆ
ਰੱਖਿਆ ਤੁਰਿਆ ਜਾਂਦਾ ਸੀ ਜਾਂਦੇ ਜਾਂਦੇ ਜਦੋਂ ਸਿਪਾਹੀ ਵੇਖ ਕੇ ਪਰਾਂ ਨੂੰ ਮੂੰਹ ਕੀਤਾ ਹਵਾ ਬੜੀ ਤੇਜ਼ ਸੀ ਇਹਨੇ ਬੜੀ ਫੁਰਤੀ ਨਾਲ ਆਪਣੇ ਪਿਤਾ ਦਾ ਸੀਸ ਰੱਖ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੁੱਕ ਲਿਆ ਇਹ ਗੱਲ ਸਪਸ਼ਟ ਕਦੋਂ ਹੁੰਦੀ ਹੈ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਗੋਬਿੰਦ ਰਾਏ ਜੀ ਕੋਲ ਜੈਤਾ ਪਹੁੰਚਦਾ ਕਲਗੀਧਰ ਜੀ ਪੁੱਛਦੇ ਨੇ ਸਾਰੀ ਸੰਗਤ ਵਿੱਚ ਜੈਤਿਆ ਸੀਸ ਲੈ ਕੇ ਕਿਵੇਂ ਆਇਆ ਹੈ ਭਾਈ ਜੈਤਾ ਕਹਿੰਦਾ ਮਹਾਰਾਜ ਤੁਸੀਂ ਸਭ ਜਾਣਦੇ ਹੋ ਸਤਿਗੁਰੂ ਕਹਿੰਦੇ ਨਹੀਂ ਜੈਤਿਆ ਸਾਰੀ ਸੰਗਤ ਨੂੰ ਦੱਸ ਭਾਈ ਜੈਤਾ ਕਹਿੰਦਾ ਮਹਾਰਾਜ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕ ਕੇ ਲਿਆਉਣ ਵਾਸਤੇ ਮੈਨੂੰ ਆਪਣੇ ਪਿਤਾ ਦਾ ਸਿਰ ਉੱਥੇ ਰੱਖਣਾ ਪਿਆ ਮੇਰਾ ਪਿਓ ਖੇੜੇ ਪੈ ਗਿਆ ਸੀ ਵੀ ਮੇਰਾ ਸਿਰ ਵੱਢ ਦੇ ਤੇ ਮੈਂ ਮਹਾਰਾਜ ਪਿਤਾ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੁੱਕ ਲਿਆਇਆ ਆਪਣੇ ਪਿਤਾ ਦਾ ਸਿਰ ਉੱਥੇ ਰੱਖ ਆਇਆ ਉੱਥੇ ਗੋਬਿੰਦ ਰਾਏ ਜੀ ਨੇ ਆਖਿਆ ਜੈਤਿਆ ਨਾ ਸਮਝੀ ਤੇਰੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ ਅਨਾਥ ਨਾ ਸਮਝੀ ਆਪਣੇ ਆਪ ਨੂੰ ਤੂੰ ਅੱਜ ਤੋਂ ਆਪਣੇ ਪਿਤਾ ਨੂੰ ਵਾਰ ਕੇ ਗੁਰੂ ਨੂੰ ਆਪਣਾ ਪਿਤਾ ਬਣਾ ਲਿਆ ਉਦੋਂ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ ਤੂੰ ਗੁਰੂ ਦਾ ਪੁੱਤਰ ਬਣ ਗਿਆ ਅੱਜ ਤੋਂ ਸੋ ਐਡੀਆਂ ਵੱਡੀਆਂ ਕੁਰਬਾਨੀਆਂ ਕਰਨ ਵਾਲੇ ਗੁਰਸਿੱਖ ਗੁਰੂ ਦੇ ਪਿਆਰ ਵਾਲੇ ਭਾਵੇਂ ਇਤਿਹਾਸ ਦੇ ਦੋ ਪੱਖ ਹੁੰਦੇ ਨੇ ਕਈ ਇਤਿਹਾਸਕਾਰਾਂ ਨੇ ਇਤਿਹਾਸ ਕਿਸੇ ਤਰੀਕੇ ਨਾਲ ਲਿਖਿਆ ਕਿਸੇ ਨੇ ਕਿਵੇਂ ਲਿਖਿਆ ਕਿਸੇ ਨੇ ਕਿਵੇਂ ਪੜ੍ਹਿਆ ਹੁੰਦਾ ਹੈ ਕਿਸੇ ਨੇ ਕਿਵੇਂ ਸੁਣਿਆ ਹੁੰਦਾ ਹੈ ਪਰ ਇਹ ਵੀ ਬਚਨ ਜਿਹੜਾ ਭਾਈ ਜੈਤੇ ਨੇ ਸੀਸ ਪਿਤਾ ਦਾ ਰੱਖਿਆ ਇਹ ਦਾਸ ਨੇ ਪੜ੍ਹਿਆ ਸੁਣਿਆ ਹੈ ਤੇ ਮੇਰਾ ਮਨ ਵੀ ਇਸ ਗੱਲ ਨੂੰ ਮੰਨਦਾ ਹੈ ਕਿ ਰੰਗਰੇਟੇ ਗੁਰੂ ਕੇ ਬੇਟੇ ਮਹਾਰਾਜ ਨੇ ਵਰ ਦਿੱਤਾ ਹੀ ਇਸੇ ਕਰਕੇ ਆ ਸਿੱਖ ਇਤਿਹਾਸ ਵਿੱਚ ਇਹ ਕੋਈ ਅਨੋਖੀ ਗੱਲ ਨਹੀਂ ਸੀ ਇੱਥੇ ਸਿੱਖੀ ਕਮਾਉਣ ਵਾਸਤੇ ਗੁਰੂ ਕੇ ਪਿਆਰੇ ਆਪਾਂ ਕੁਰਬਾਨ ਕਰਦੇ ਰਹੇ ਨੇ ਆਪਣਾ ਸਰਬੰਸ ਲਟਾਉਂਦੇ ਰਹੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਾ ਸਦਕਾ ਹੀ ਹੈ ਅੱਜ ਮੰਦਰਾਂ 'ਚ ਟੱਲੀਆਂ ਵੱਜਦੀਆਂ ਨੇ ਮੰਦਰਾਂ 'ਚ ਦੀਵੇ ਜਗਦੇ ਨੇ ਤਿਲਕ ਜੰਜੂ ਦੀ ਰਾਖੀ ਕਰਨ ਲਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਆਪ ਦਾ ਬਲੀਦਾਨ ਦਿੱਤਾ ਤੇ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਮੈਂ ਤਾਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਕਰਨ ਲਈ ਇਹ ਜ਼ਿਕਰ ਆਪ ਜੀ ਨਾਲ ਸਾਂਝਾ ਕੀਤਾ ਹੈ ਤੇ ਬੋਲਦਿਆਂ ਬੜੀਆਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਅਣਜਾਣ ਬੱਚੇ ਅਣਜਾਣ ਸੇਵਕ ਅਣਜਾਣ ਮਤ ਸਮਝ ਕੇ ਖਿਮਾ ਕਰ ਦੇਣਾ ਸਾਧ ਸੰਗਤ ਜੀ ਕੱਲ ਦਾ ਇੱਕ ਦੀਵਾਨ ਇਸ ਪੰਡਾਲ ਦਾ ਬਾਕੀ ਰਹਿੰਦਾ ਇੰਨੀ ਸਰਦੀ ਇੰਨੀ ਠੰਡ ਵਿੱਚ ਕਿੰਨੇ ਪਿਆਰ ਵਿੱਚ ਸੰਗਤ ਨੇ ਮਰ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਭਾਵੇਂ ਸਰਦੀ ਬੜੀ ਹੈ ਫਿਰ ਵੀ ਇੰਨੀ ਦੂਰੋਂ ਦੂਰੋਂ ਮੈਂ ਰਾਤ ਵਹਿੰਦਾ ਸਾਂ 90 ਸਾਲਾਂ ਦੇ ਬਜ਼ੁਰਗ ਕਈ ਨੰਗੇ ਪੈਰੀ ਬਜ਼ੁਰਗ ਮਾਤਾ ਹੱਥ 'ਚ ਡੰਗੋਰੀ ਫੜੀ ਹੋਈ ਸੀ 90 ਸਾਲ ਦੀ ਉਮਰ ਹੋਣੀ ਹੈ ਐਨਕਾਂ ਲੱਗੀਆਂ ਤੁਰਿਆ ਮਸਾਂ ਜਾਂਦਾ ਸੀ ਸਮਾਪਤੀ ਵੇਲੇ ਮਾਤਾ ਤੁਰੀ ਜਾਏ ਬੱਚੇ ਨਿੱਕੇ ਨਿੱਕੇ ਸਾਲ 2-2 ਸਾਲ ਦੇ ਬੱਚੇ ਬੀਬੀਆਂ ਕੋਲ ਨੇ ਕਈ ਨਿੱਕੇ ਨਿੱਕੇ ਬੱਚੇ ਮੈਂ ਵੇਖੇ ਨੇ 3-3 ਸਾਲ ਦੇ ਪੂਰੇ ਦੀਵਾਨ ਵਿੱਚ ਬੈਠ ਕੇ ਦੀਵਾਨ ਸੁਣਦੇ ਨੇ ਪਰਵਾਹ ਹੀ ਨਹੀਂ ਕਰਦੇ ਨਹੀਂ ਤੇ ਨਿੱਕੇ ਨਿੱਕੇ ਬੱਚੇ ਘਰਾੜੇ ਮਾਰਦੇ ਨੇ ਇੰਨੀ ਉਮਰ ਦੇ ਵਿੱਚ ਨੀਂਦ ਆਉਂਦੀ ਹੈ ਪਰ ਸਾਰਾ ਦੀਵਾਨ ਪਿਆਰ ਨਾਲ ਬਹਿ ਕੇ ਸੁਣਦੇ ਨੇ ਬਜ਼ੁਰਗ ਵੀ ਬੱਚੇ ਵੀ ਨੌਜਵਾਨ ਵੀ ਬੜੇ ਸਾਡਾ ਹਾਣ ਪ੍ਰਵਾਨ ਕਈ ਜਿਹੜੇ ਬੱਚੇ ਨੇ ਬਹੁਤ ਪਿਆਰ ਵਾਲੇ ਨੌਜਵਾਨ ਜਿਹੜੇ ਹਨ ਉਹ ਵੀ ਬੜੇ ਪਿਆਰ ਨਾਲ ਦੀਵਾਨ ਸੁਣਦੇ ਨੇ ਬਜ਼ੁਰਗ ਵੀ ਹਾਜ਼ਰੀ ਭਰਦੇ ਨੇ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਇੰਨਾ ਪਿਆਰ ਬਖਸ਼ਦੇ ਅੰਮ੍ਰਿਤ ਸੰਚਾਰ ਲਈ ਕਾਫੀ ਨਾਮ ਆ ਗਏ ਤੇ ਮੇਰੀ ਅਰਜ਼ ਹੈ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਚੌਂਕ ਵਾਲੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਦੀ ਨਵੀਂ ਬਿਲਡਿੰਗ ਵਿੱਚ ਕੱਲ੍ਹ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਏਗਾ ਚੌਂਕ ਵਾਲੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਦੀ ਨਵੀਂ ਬਿਲਡਿੰਗ ਵਿੱਚ ਅੰਮ੍ਰਿਤ ਦਾ ਬਾਟਾ ਤਿਆਰ ਹੋਏਗਾ ਕਾਫੀ ਪ੍ਰਾਣੀਆਂ ਦੇ ਨਾਮ ਅੱਗੇ ਆ ਚੁੱਕੇ ਨੇ ਤੇ ਹੁਣ ਵੱਧ ਚੜ੍ਹ ਕੇ ਨਾਮ ਦਰਜ ਕਰਾਓ ਨਾਮ ਨਹੀਂ ਵੀ ਦਰਜ ਹੋਣਗੇ ਤਾਂ ਵੀ ਪਹੁੰਚ ਜਾਣਾ ਹੈ 700-800 ਕਕਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਏ 700-800 ਦੇ ਇਹਨਾਂ ਨੇ ਹੋਰ ਵੀ ਪ੍ਰਬੰਧ ਕੀਤਾ ਹੋਇਆ ਕਕਾਰ ਵੀ ਪ੍ਰਾਪਤ ਹੋ ਜਾਣਗੇ ਜਿਨ੍ਹਾਂ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਜ਼ਰੂਰ ਤਿਆਰੀ ਕਰੋ ਸਿੰਘ ਸਜੋ ਗੁਰੂ ਵਾਲੇ ਬਣੋ ਦਾੜੀਆਂ ਕੇਸ 'ਤੇ ਰੱਖੇ ਹੀ ਹੋਏ ਨੇ ਸਿੱਖੀ ਵੀ ਸਾਂਭ ਕੇ ਰੱਖੋ ਕੱਲ੍ਹ ਦੇ ਦੀਵਾਨ ਵਿੱਚ ਬੇਨਤੀਆਂ ਬਹੁਤ ਕਰਨ ਵਾਲੀਆਂ ਹਨ ਕੱਲ੍ਹ ਦੇ ਦੀਵਾਨ 'ਚ ਕਰਾਂਗੇ ਹੋਈਆਂ ਭੁੱਲਾਂ ਦੀ ਖੇਮਾ ਕਈ ਗੱਲ ਕਈ ਬਚਨ ਕਈ ਗੱਲ ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਕਈਆਂ ਦੇ ਫਿੱਟ ਨਹੀਂ ਬਹਿੰਦੀਆਂ ਮੇਰੀ ਅਰਜ਼ ਹੈ ਜੇ ਤੇ ਗੁਰਮਤ ਤੋਂ ਕੋਈ ਬਾਹਰੀ ਗੱਲ ਮੈਂ ਆਖੀ ਉਹਦਾ ਮੈਂ ਖਿਮਾ ਦਾ ਜਾਚਕ ਹਾਂ ਸਦਾ ਹੀ ਤੇ ਜੇ ਗੁਰਮਤ ਦੇ ਦਾਇਰੇ 'ਚ ਰਹਿ ਕੇ ਬੋਲਿਆ ਫਿਰ ਗੁਰਮੁਖੋ ਕਿਸੇ ਦੇ ਗਿੱਟੇ ਲੱਗੇ ਗੋਡੇ ਲੱਗੇ ਫਿਰ ਕੋਈ ਪਰਵਾਹ ਨਹੀਂ
जे बाहर निकल गया मैं ओदी मैं जरूर माफी मांगना, पर जे गुरु दा वचन है ते चौकीदार दा फर्ज बनदा होका देंदा रवे। जे सतगुरु कहिंदे ने ते फिर कोई गल नहीं। सच्चे पातशाह धन गुरु गोबिंद सिंह महाराज मुलक दात अमर दी दात दे गए। तैयारी करो सिंह सजो, आ धारना अगे भी पढ़ी सी अज भी पढ़ो, कल नूं अमृत संचार होना है। 10 साल तो असी कीर्तन करना शुरू किया, उदों तो ही हर थान ते पढ़ने हैं। दस पिता दशमेश दिया खुशियां ले लैणियां, जन्म गुराम दा पटना साहब दा नंदपुर डेरा। पिता गुराम दे तेग बहादुर, माता गुजरी जी, आ गल कदी ना भुलीए। अजीत ते जुझार दोवें जंग विच वार, ते दो सरहंद वाली नी सारा सरबंस गुरा साडे सजना। दूजा उन्हां लई जिहड़े तैयारी कर रहे, सोच रहे ने छक लईए कि ना छकीए।